ਹੈਲੋ ਐਵਰੀਵਨ, ਵੈਲਕਮ ਟੂ ਬ੍ਰਾਈਟ ਪੰਜਾਬ। ਜਿੰਨੇ ਵੀ ਦੋਸਤ ਪੰਜਾਬੀ ਵਿਆਕਰਨ ਦੇ ਵੀਡੀਓਜ਼ ਕਰਨਾ ਚਾਹ ਰਹੇ ਨੇ ਜਾਂ ਪੰਜਾਬੀ ਵਿਆਕਰਨ ਦੇ ਵੀਡੀਓਜ਼ ਖੋਜ ਰਹੇ ਨੇ, ਉਹ ਸਹੀ ਵੀਡੀਓ 'ਤੇ ਪਹੁੰਚੇ ਨੇ, ਕਿਉਂਕਿ ਇੱਥੇ ਆਪਾਂ ਅੱਜ ਜਿਹੜਾ ਵੀਡੀਓ ਕਰਨ ਜਾ ਰਹੇ ਹਾਂ ਉਹ ਥਿਊਰੀ ਹੋਏਗੀ ਪੰਜਾਬੀ ਵਿਆਕਰਨ ਦੀ। ਜਿੰਨੇ ਵੀ ਪੰਜਾਬ ਦੇ ਪੇਪਰ ਹੋਣਗੇ ਉਹਨਾਂ ਨੂੰ ਮੁੱਖ ਰੱਖ ਕੇ ਬਣਾਈ ਗਈ ਵੀਡੀਓ ਇਹ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਦੋਸਤਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈੱਲ ਆਈਕਨ ਘੰਟੀ ਵਜਾ ਦਿਓ ਤਾਂ ਕਿ ਤੁਹਾਡੇ ਤੱਕ ਆਉਣ ਵਾਲੇ ਵੀਡੀਓਜ਼ ਸਭ ਤੋਂ ਪਹਿਲਾਂ ਪਹੁੰਚ ਸਕਣ। ਅੱਜ ਦੀ ਕਲਾਸ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ ਕਿਉਂਕਿ ਇਹਦੇ ਵਿੱਚ ਲਗਭਗ ਬਹੁਤ ਸਾਰਾ ਪੰਜਾਬੀ ਦਾ ਵਿਆਕਰਨ ਦਾ ਭਾਗ ਕੰਪਲੀਟ ਕੀਤਾ ਗਿਆ ਹੈ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਏ ਪੇਪਰ ਦੇ ਵਿੱਚ। ਜੋ ਕੋਈ ਵੀ ਐਗਜ਼ਾਮ ਦਾ ਕੁਸ਼ਚਨ ਬਣਦਾ ਹੈ ਵਿਆਕਰਨ ਦਾ ਤਾਂ ਤੁਸੀਂ ਆਸਾਨੀ ਨਾਲ ਉਸ ਨੂੰ ਸੋਲਵ ਕਰ ਸਕੋ। ਤੁਸੀਂ ਇਹ ਵੀਡੀਓ ਸਾਰੀ ਕੰਪਲੀਟ ਦੇਖਣੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ। ਜੇਕਰ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਲਾਈਕ ਕਰ ਦਿਓ, ਜੇ ਨਾ ਆਏ ਪਸੰਦ ਤਾਂ ਵੀਡੀਓ ਨੂੰ ਅਨਲਾਈਕ ਵੀ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ, ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ। ਪਹਿਲਾਂ ਆਪਾਂ ਕਰਦੇ ਹਾਂ ਵਿਆਕਰਨ। ਵਿਆਕਰਨ ਕਿਸ ਨੂੰ ਕਹਿੰਦੇ ਨੇ? ਜਦੋਂ ਕੋਈ ਭਾਸ਼ਾ ਜਾਂ ਬੋਲੀ ਦਾ ਸ਼ੁੱਧ ਰੂਪ ਨੂੰ ਉਹਨੂੰ ਲਿਖਣ ਵਾਸਤੇ ਜਾਂ ਬੋਲਣ ਦੇ ਵਾਸਤੇ ਕੁਝ ਨਿਯਮ ਬਣਾਏ ਜਾਂਦੇ ਨੇ, ਜਿਹੜੇ ਨਿਯਮ ਬਣਾਏ ਜਾਂਦੇ ਨਾ ਜਾਂ ਵਰਤੋਂ ਕੀਤੀ ਜਾਂਦੀ ਉਹਨਾਂ ਨਿਯਮਾਂ ਦੀ, ਤਾਂ ਉਸ ਨੂੰ ਵਿਆਕਰਨ ਕਿਹਾ ਜਾਂਦਾ ਹੈ। ਕਿਸੇ ਭਾਸ਼ਾ ਦੇ ਇਹਨਾਂ ਨਿਯਮਾਂ ਨੇ ਦੂਸਰੀ ਭਾਸ਼ਾ ਉੱਤੇ ਇਨ ਬਿਨ ਲਾਗੂ ਨਹੀਂ ਹੁੰਦੇ। ਜਿਹੜੇ ਇੱਕ ਨਿਯਮ ਭਾਸ਼ਾ ਦੇ ਬਣਾਏ ਜਾਂਦੇ ਨਾ, ਇੱਕ ਭਾਸ਼ਾ ਦੇ ਕੁਝ ਨਿਯਮ ਹੋ ਗਏ ਤਾਂ ਦੂਜੀ ਭਾਸ਼ਾ ਵਿੱਚ ਸੇਮ ਨਹੀਂ ਇੱਦਾਂ ਵਿਆਕਰਨ ਦੇ ਨਿਯਮ ਹੁੰਦੇ। ਸਾਰੀ ਭਾਸ਼ਾਵਾਂ ਦੇ ਵੱਖ ਵੱਖ ਨਿਯਮ ਹੋ ਸਕਦੇ ਨੇ। ਵਿਆਕਰਨ ਦੇ ਮੁੱਖ ਭਾਗ ਕਿੰਨੇ ਹੁੰਦੇ ਨੇ? ਚਾਰ ਭਾਗ ਹੁੰਦੇ ਨੇ। ਕਿਹੜੇ ਕਿਹੜੇ? ਧੁਨੀ ਬੋਧ, ਅੱਖਰ ਬੋਧ। ਧੁਨੀ ਬੋਧ ਨੂੰ ਕੀ ਕਹਿ ਦਿੱਤਾ ਜਾਂਦਾ ਹੈ? ਅੱਖਰ ਬੋਧ ਵੀ ਕਹਿ ਦਿੱਤਾ ਜਾਂਦਾ, ਵਰਣ ਬੋਧ ਵੀ ਕਹਿ ਦਿੱਤਾ ਜਾਂਦਾ। ਧੁਨੀ ਬੋਧ, ਵਾਕ ਬੋਧ, ਸ਼ਬਦ ਬੋਧ ਅਤੇ ਅਰਥ ਬੋਧ, ਇਹ ਚਾਰ ਭਾਗ ਹੁੰਦੇ ਨੇ ਇਹਦੇ ਵਿਆਕਰਨ ਦੇ। ਕਿੰਨੇ ਭਾਗ ਹੁੰਦੇ ਨੇ? ਪਹਿਲਾ ਪ੍ਰਸ਼ਨ ਤਾਂ ਇੱਥੋਂ ਹੀ ਬਣ ਜਾਏਗਾ ਕਿ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਨੇ? ਚਾਰ। ਕਿਹੜੇ ਕਿਹੜੇ? ਅੱਗੇ ਉਹ ਆਪਾਂ ਡਿਸਕਸ਼ਨ ਕਰਾਂਗੇ। ਪਹਿਲਾਂ ਆਪਾਂ ਕਰਦੇ ਹਾਂ ਪੁਆਇੰਟ ਨੰਬਰ ਇੱਕ 'ਤੇ। ਪੁਆਇੰਟ ਨੰਬਰ ਇੱਕ 'ਤੇ ਕਿਹੜਾ ਹੈ? ਧੁਨੀ ਬੋਧ ਜਾਂ ਅੱਖਰ ਬੋਧ, ਵਰਣ ਬੋਧ, ਇਹਨਾਂ ਤਿੰਨਾਂ ਦੇ ਵਿੱਚੋਂ ਕੁਝ ਇੱਕ ਵੀ ਲਿਖਿਆ ਆ ਸਕਦਾ ਹੈ ਐਗਜ਼ਾਮ ਦੇ ਵਿੱਚ ਕਿ ਧੁਨੀ ਬੋਧ ਕੀ ਹੁੰਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ, ਇੱਥੇ ਇਕਾਈ ਆਉਣਾ ਚਾਹੀਦਾ ਸੀ, ਇਕਾਈ ਧੁਨੀ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕੀ ਹੈ? ਧੁਨੀ ਹੈ। ਧੁਨੀ ਦਾ ਅਰਥ ਹੈ ਆਵਾਜ਼। ਬੋਲਣ ਵੇਲੇ ਮੂੰਹ, ਮਨੁੱਖ ਦੇ ਜਿਹੜੇ ਮੂੰਹ ਦੇ ਵਿੱਚੋਂ, ਆਪਣੇ ਜਿਹੜੇ ਮੂੰਹ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਨੇ ਨਾ, ਉਹਨਾਂ ਨੂੰ ਤਾਂ ਦੁਨੀਆ ਕਹਿ ਦਿੱਤਾ ਜਾਂਦਾ ਹੈ। ਦੁਨੀਆ ਦੇ ਮੇਲ ਤੋਂ ਭਾਸ਼ਾ ਬਣਦੀ ਹੈ। ਦੁਨੀਆ ਜਦੋਂ ਜ਼ਿਆਦਾ ਮਿਲਦੀਆਂ ਨੇ ਆਪਸ ਦੇ ਵਿੱਚ ਤਾਂ ਉਸ ਤੋਂ ਭਾਸ਼ਾ ਬਣਦੀ, ਸਾਰਥਕ ਭਾਸ਼ਾ ਬਣ ਜਾਂਦੀ ਹੈ। ਦੁਨੀਆ ਮਿਲਦੀਆਂ ਨੇ, ਜ਼ਰੂਰੀ ਨਹੀਂ ਕਿ ਸਾਰਥਕ ਹੀ ਭਾਸ਼ਾ ਬਣੇ, ਕਈ ਵਾਰ ਨਿਰਾਰਥਕ ਭਾਸ਼ਾ ਵੀ ਬਣ ਸਕਦੀ ਹੈ। ਨਿਰਾਰਥਕ ਭਾਸ਼ਾ ਨਹੀਂ, ਉਹ ਨਿਰਾਰਥਕ ਸ਼ਬਦ ਹੋ ਜਾਣਗੇ, ਠੀਕ ਹੈ। ਪੰਜਾਬੀ ਭਾਸ਼ਾ ਬੋਲਣ ਵੇਲੇ ਮੁੱਖ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਨੇ ਉਹ ਪੰਜਾਬੀ ਦੀਆਂ ਦੁਨੀਆ ਨੇ। ਪੰਜਾਬੀ ਭਾਸ਼ਾ ਬੋਲਣ ਵੇਲੇ ਜਿਹੜੀਆਂ ਮੂੰਹ ਦੇ ਵਿੱਚੋਂ ਨਿਕਲੀਆਂ ਆਵਾਜ਼ਾਂ ਉਹ ਪੰਜਾਬੀ ਦੀਆਂ ਨੇ। ਜੇਕਰ ਹੋਰ ਭਾਸ਼ਾ ਦੀ ਆਪਾਂ ਆਵਾਜ਼ਾਂ ਨਿਕਾਲਦੇ ਹਾਂ ਤਾਂ ਹੋਰ ਭਾਸ਼ਾ ਦੀ ਹੋ ਜਾਣਗੇ ਦੁਨੀਆ, ਠੀਕ ਹੈ। ਅੱਗੇ ਦੇਖਦੇ ਆਪਾਂ, ਪਹਿਲਾਂ ਆਪਾਂ ਕਰ ਲਿਆ ਧੁਨੀ ਬੋਧ, ਹੁਣ ਕਰਦੇ ਹਾਂ ਸ਼ਬਦ ਬੋਧ। ਵਰਨਾ ਜਾਂ ਦੁਨੀਆ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਦੁਨੀਆ ਜਾਂ ਵਰਨਾ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ ਹੈ। ਧੁਨੀ ਦਾ ਲਿਖਤੀ ਚਿੰਨ੍ਹ ਕੀ ਹੁੰਦਾ ਹੈ? ਅੱਖਰ ਹੁੰਦਾ ਹੈ। ਅੱਖਰ, ਅੱਖਰ ਕਿਹੜੇ? ਇਹ ਸਾਰੇ ਅੱਖਰ ਹੀ ਤਾਂ ਨੇ, ਅੱਖਰ ਨੇ ਨਾ ਸਾਰੇ, ਇਹ ਸਾਰੇ ਅੱਖਰ ਹੀ ਵੇਖ ਰਹੇ ਨੇ, ਜਿਵੇਂ ਊੜਾ ਹੋ ਗਿਆ, ਬੱਬਾ ਹੋ ਗਿਆ, ਦੱਦਾ ਹੋ ਗਿਆ, ਜੱਜਾ ਹੋ ਗਿਆ, ਇਹ ਸਾਰੇ ਅੱਖਰ ਨੇ ਨਾ, ਅਤੇ ਇਹਨਾਂ ਨੂੰ ਕਿਹਾ ਗਿਆ ਉਹਨਾਂ ਨੇ ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ ਹੈ। ਉਹ ਬੋਧ ਜਿਸ ਰਾਹੀਂ ਅੱਖਰਾਂ ਦਾ ਸਹੀ ਵਰਤੋਂ ਦਾ ਪਤਾ ਲੱਗੇ ਉਸ ਨੂੰ ਕੀ ਕਿਹਾ ਜਾਂਦਾ? ਸ਼ਬਦ। ਆ ਸ਼ਬਦ ਹੀ ਪਕੜ ਲਓ ਇੱਕ ਆਪਾਂ, ਇਹਨੂੰ ਕੀ ਕਿਹਾ ਜਾਂਦਾ? ਸ਼ਬਦ, ਸ਼ਬਦ ਬੋਧ ਕਿਹਾ ਜਾਂਦਾ।
ਜਿਹੜੇ ਅੱਖਰਾਂ ਦਾ ਸਹੀ ਵਰਤੋਂ ਦਾ ਪਤਾ ਲੱਗੇ, ਜਿਹੜੇ ਅੱਖਰਾਂ ਦੇ ਸਹੀ ਵਰਤੋਂ ਦੇ ਸਾਰਥਕ ਸ਼ਬਦ ਨਿਕਲੇ, ਜਿਹੜਾ ਅਰਥ ਨਿਕਲੇ, ਤਾਂ ਉਸ ਨੂੰ ਸ਼ਬਦ ਬੋਧ ਕਹਿ ਦਿੱਤਾ ਜਾਂਦਾ ਹੈ। ਅਰਥ ਬੋਧ ਕਿਹੜਾ ਹੁੰਦਾ ਫਿਰ? ਅਰਥ ਬੋਧ ਤੋਂ ਭਾਵ ਹੈ ਅਰਥਾਂ ਦੇ ਪੱਖ ਤੋਂ ਜਿਹੜਾ ਸ਼ਬਦ ਦੀ ਵਿਆਖਿਆ ਕਰੇ, ਜਿਹੜਾ ਸ਼ਬਦ ਦੀ ਵਿਆਖਿਆ ਕਰੇ ਉਸ ਨੂੰ ਅਰਥ ਬੋਧ ਕਹਿ ਦਿੱਤਾ ਜਾਂਦਾ ਹੈ। ਇਹਦੇ ਵਿੱਚ ਕੀ ਆ ਜਾਏਗਾ? ਅਰਥ ਬੋਧ ਦੇ ਵਿੱਚ, ਅਰਥ ਬੋਧ ਦੇ ਵਿੱਚ ਆ ਜਾਏਗਾ ਬਹੁ ਅਰਥਕ ਸ਼ਬਦ, ਸਮਾਨ ਅਰਥਕ ਸ਼ਬਦ। ਸਮਾਨ ਅਰਥਕ ਮਤਲਬ ਇਹਦੇ ਹੋ ਗਿਆ ਸਨੋਨੀਅਮਸ, ਇੰਗਲਿਸ਼ ਸਨੋਨੀਅਮ ਕਹਿ ਦਿੰਦੇ ਨੇ ਨਾ, ਅਤੇ ਬਹੁ ਅਰਥਕ ਜਿਹੜੇ ਮਲਟੀਪਲ ਜ਼ਿਆਦਾ ਹੋ ਗਏ, ਇੱਕੋ ਚੀਜ਼ ਹੋ ਗਈ ਨਾ, ਸਮਾਨ ਅਰਥਕ ਇੱਕੋ ਵਰਗੇ ਸ਼ਬਦ ਜਿਹੜੇ ਹੋ ਗਏ ਸਮਾਨ ਅਰਥਕ, ਅਤੇ ਬਹੁ ਅਰਥਕ ਹੋ ਗਏ ਸਨੋਨੀਅਮਸ, ਠੀਕ ਹੈ। ਬਹੁਤੇ ਸ਼ਬਦਾਂ ਦੀ ਥਾਂ 'ਤੇ ਇੱਕ ਸ਼ਬਦ, ਅਤੇ ਵਿਰੋਧਾਰਥਕ ਸ਼ਬਦ, ਇਹ ਸਾਰੇ ਇਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਹੈ ਅਰਥ ਬੋਧ ਦੇ ਵਿੱਚ। ਹੁਣ ਵਾਕ ਬੋਧ ਦੀ ਗੱਲ ਕਰਦੇ ਹਾਂ। ਜਿਹੜੇ ਭਾਗ ਦੇ ਵਿੱਚ ਰਚਨਾ ਦੇ ਨਿਯਮ, ਵਾਕ ਦੇ ਜਿਹੜੇ ਰਚਨਾ ਅਤੇ ਨਿਯਮ ਦੇ ਬਾਰੇ ਵਾਕਾਂ ਸੰਬੰਧੀ ਜਾਣਕਾਰੀ ਮਿਲਦੀ ਹੈ, ਉਸਨੂੰ ਵਾਕ ਬੋਧ ਕਹਿ ਦਿੱਤਾ ਜਾਂਦਾ ਹੈ। ਅੱਗੇ ਦੇਖਦੇ ਆਪਾਂ, ਭਾਸ਼ਾ ਜਾਂ ਬੋਲੀ ਕਿਸ ਨੂੰ ਕਹਿੰਦੇ ਨੇ? ਭਾਸ਼ਾ ਕੀ ਹੁੰਦੀ ਹੈ? ਭਾਸ਼ਾ ਜਾਂ ਬੋਲੀ ਕੋਈ ਅਜਿਹਾ ਸਾਧਨ ਹੈ ਜਿਸ ਦੇ ਵਿੱਚ ਮਨੁੱਖ ਆਪਣੇ ਵਿਚਾਰਾਂ ਅਤੇ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਨਾਲ ਸਾਂਝਾ ਕਰਦਾ ਹੈ। ਭਾਸ਼ਾ ਦੋ ਪ੍ਰਕਾਰ ਦੀ ਹੁੰਦੀ, ਕਿੰਨੇ ਪ੍ਰਕਾਰ ਦੀ? ਇੱਕ ਤਾਂ ਆਮ ਬੋਲਚਾਲ ਦੀ ਭਾਸ਼ਾ ਹੋ ਗਈ, ਅਤੇ ਇੱਕ ਸਾਹਿਤਿਕ ਜਾਂ ਟਕਸਾਲੀ ਭਾਸ਼ਾ ਹੋ ਗਈ, ਜਿਸ ਨੂੰ ਲਿਖਤੀ ਭਾਸ਼ਾ ਵੀ ਕਹਿ ਦਿੱਤਾ ਜਾਂਦਾ ਕਈ ਵਾਰ। ਜਿਹੜੀ ਬੋਲੀ ਭਾਸ਼ਾ ਦੀ ਵਰਤੋਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਮ ਗੱਲਬਾਤ ਕਰਨ ਸਮੇਂ ਆਪਾਂ ਕੀਤੀ ਜਾਂਦੀ ਹੈ, ਉਸਨੂੰ ਬੋਲਚਾਲ, ਆਮ ਬੋਲਚਾਲ ਦੀ ਭਾਸ਼ਾ ਕਿਹਾ ਜਾਂਦਾ ਹੈ। ਆਮ ਬੋਲਚਾਲ ਦੀ ਬੋਲੀ ਕੋਈ ਖੇਤਰ ਦੇ ਵੱਖ ਵੱਖ ਭਾਗਾਂ ਦੇ ਵਿੱਚ ਕੁਝ ਅੰਤਰ ਵਾਲੀ ਹੁੰਦੀ। ਜਿਵੇਂ ਭੂਗੋਲਿਕ ਖੇਤਰ ਦੇ ਤੌਰ 'ਤੇ ਵੱਖਰਾ ਭੂਗੋਲਿਕ ਖੇਤਰ ਹੋਏਗਾ, ਤਾਂ ਉੱਥੇ ਵੱਖਰੀ ਭਾਸ਼ਾ ਹੋਏਗੀ, ਵੱਖਰੀ ਉਪ ਭਾਸ਼ਾ ਯੂਜ ਹੋਏਗੀ। ਸਾਹਿਤਿਕ ਭਾਸ਼ਾ ਜਾਂ ਟਕਸਾਲੀ ਭਾਸ਼ਾ ਕਿਹੜੀ ਹੁੰਦੀ? ਜਿਹੜੀ ਬੋਲੀ ਜਾਂ ਭਾਸ਼ਾ ਦੀ ਵਰਤੋਂ ਲਿਖਣ ਸਮੇਂ ਕੀਤੀ ਜਾਂਦੀ ਹੈ, ਉਸ ਨੂੰ ਲਿਖਤੀ ਜਾਂ ਟਕਸਾਲੀ ਜਾਂ ਸਾਹਿਤਿਕ ਭਾਸ਼ਾ ਕਹਿ ਦਿੱਤਾ ਜਾਂਦਾ। ਇਹ ਵਿਆਕਰਣ ਦੇ ਨਿਯਮਾਂ ਅਨੁਸਾਰ ਹੀ, ਨਿਯਮਾਂ ਦੇ ਵਿੱਚ ਹੀ ਬੱਝੀ ਹੁੰਦੀ ਹੈ। ਇਸ ਭਾਸ਼ਾ ਰਾਹੀਂ ਸਾਹਿਤ ਦੀ ਰਚਨਾ ਹੁੰਦੀ। ਹੁਣ ਐਗਜ਼ਾਮ ਦੇ ਵਿੱਚ ਪ੍ਰਸ਼ਨ ਕੀ ਬਣੇਗਾ? ਪ੍ਰਸ਼ਨ ਇਹ ਬਣੇਗਾ ਕਿ ਜਿਹੜਾ ਆਪਣਾ ਸਾਹਿਤ ਰਚਦੇ ਹਾਂ ਉਹਨੂੰ ਕਿਹੜੀ ਭਾਸ਼ਾ ਦੇ ਵਿੱਚ ਰਚਦੇ ਹਾਂ, ਅਤੇ ਉੱਥੇ ਆਪਸ਼ਨ ਆ ਜਾਏਗਾ। ਆਪਸ਼ਨ ਕੋਈ ਵੀ ਆਪਣੇ ਕੋਲੋਂ ਲਿਖ ਸਕਦੇ ਨੇ, ਆਮ ਬੋਲਚਾਲ ਦੀ ਭਾਸ਼ਾ, ਲਿਖਤੀ ਭਾਸ਼ਾ, ਬੋਲੀ ਅਤੇ ਸਾਹਿਤਿਕ ਭਾਸ਼ਾ ਜਾਂ ਟਕਸਾਲੀ ਭਾਸ਼ਾ, ਅਤੇ ਇਹਦੇ ਵਿੱਚ ਕਰੈਕਟ ਆਂਸਰ ਹੋਏਗਾ ਟਕਸਾਲੀ ਭਾਸ਼ਾ ਜਾਂ ਸਾਹਿਤਿਕ ਭਾਸ਼ਾ, ਠੀਕ ਹੈ। ਇਹ ਇਹਦਾ ਕਰੈਕਟ ਆਂਸਰ ਹੋਏਗਾ। ਇੰਨਾ ਕੁ ਸਮਝ ਲੱਗ ਗਿਆ। ਹੁਣ ਆਪਾਂ ਪੜ੍ਹਦੇ ਹਾਂ ਲਿਪੀ ਦੇ ਬਾਰੇ। ਲਿਪੀ ਜਾਂ ਬੋਲੀ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਜਿਹੜੇ ਅੱਖਰਾਂ ਅਤੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਉਹਨਾਂ ਦੇ ਸਮੂਹ ਨੂੰ ਲਿਪੀ ਕਹਿੰਦੇ ਹਨ। ਹਰ ਪ੍ਰਮਾਣਿਕ ਭਾਸ਼ਾ ਦੀ ਆਪਣੀ ਲਿਪੀ ਹੁੰਦੀ। ਪੰਜਾਬੀ ਭਾਸ਼ਾ ਨੂੰ ਲਿਖਣ ਵਾਸਤੇ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹੜੀ ਕਿ ਇਸ ਭਾਸ਼ਾ ਵਾਸਤੇ ਢੁੱਕਵੀਂ ਹੈ, ਅਤੇ ਹਿੰਦੀ ਭਾਸ਼ਾ ਵਾਸਤੇ ਦੇਵਨਾਗਰੀ, ਅਤੇ ਅੰਗਰੇਜ਼ੀ ਵਿੱਚ ਅੰਗਰੇਜ਼ੀ ਵਾਸਤੇ ਰੋਮਨ ਲਿਪੀ ਦੀ ਵਰਤੋਂ ਕੀਤੀ ਜਾਂਦੀ। ਵਰਨਮਾਲਾ ਕੀ ਹੁੰਦੀ ਹੈ? ਗੁਰਮੁਖੀ ਅੱਖਰ ਜਦੋਂ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਤਾਂ ਉਸਨੂੰ ਵਰਨਮਾਲਾ ਕਿਹਾ ਜਾਂਦਾ। ਗੁਰਮੁਖੀ ਅੱਖਰ ਜਦੋਂ ਤਰਤੀਬ ਦੇ ਵਿੱਚ ਰੱਖੇ ਜਾਂਦੇ ਤਾਂ ਉਸਨੂੰ ਵਰਨਮਾਲਾ ਆਖਿਆ ਜਾਂਦਾ। ਅੱਖਰ ਦੇ ਪੈਰ ਵਿੱਚ ਬਿੰਦੀ ਲਾ ਕੇ ਲੱਲਾ ਪੈਰ ਬਿੰਦੀ ਅੱਖਰ ਬਣਾ ਲਿਆ ਜਾਂਦਾ। ਇਸ ਤਰ੍ਹਾਂ ਪੰਜਾਬੀ ਵਰਨਮਾਲਾ ਵਿੱਚ ਟੋਟਲ ਕਿੰਨੇ? 41 ਵਰਨਮਾਲਾ ਦੇ ਅੱਖਰ ਹਨ, 41 ਵਰਨਮਾਲਾ ਦੇ ਅੱਖਰ ਹਨ। 6 ਕਿਹੜੇ ਨੇ? ਫਾਰਸੀ ਭਾਸ਼ਾ ਦੇ ਸ਼ਬਦ, ਜਿਵੇਂ ਛੱਛੇ ਪਰ ਬਿੰਦੀ, ਖੱਖੇ ਪਰ ਬਿੰਦੀ, ਗੱਗੇ ਪਰ ਬਿੰਦੀ ਵਾਲੇ, ਇਹ ਬਾਅਦ 'ਚ ਲੈ ਗਏ ਨੇ। ਪਹਿਲਾਂ ਇਸ ਨੂੰ 35 ਅਖਰੀ ਦਾ ਨਾਮ ਵੀ ਦਿੱਤਾ ਜਾਂਦਾ ਸੀ, 35 ਅਖਰੀ ਅਜੇ ਵੀ ਕਹਿ ਦਿੱਤਾ ਜਾਂਦਾ 35 ਅਖਰੀ। ਸਵਰ ਉਹ ਧੁਨੀਆਂ ਹੁੰਦੀਆਂ ਨੂੰ
ਹੁਣ ਸਵਰ 'ਤੇ ਆਪਾਂ ਪੜ੍ਹ ਰਹੇ ਹਾਂ, ਦੇਖਦੇ ਹਾਂ ਇਹਨਾਂ ਨੂੰ। ਸਵਰ ਕੀ ਹੁੰਦਾ? ਸਵਰ ਜਿਹੜਾ ਹੁੰਦਾ ਹੈ ਨਾ, ਜਦੋਂ ਆਪਾਂ ਬੋਲਦੇ ਹਾਂ, ਬੋਲਣ ਸਮੇਂ ਉਚਾਰਨ ਅੰਗ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ, ਕੋਈ ਰੁਕਾਵਟ ਪੈਦਾ ਨਹੀਂ ਹੁੰਦੀ, ਆਵਾਜ਼ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦੀ ਹੈ। ਸਵਰ ਕਿੰਨੇ ਨੇ ਪੰਜਾਬੀ ਦੇ ਵਿੱਚ? ਊੜਾ, ਐੜਾ ਅਤੇ ਈੜੀ ਤਿੰਨ ਸਵਰ ਨੇ, ਸਵਰ ਅੱਖਰ ਨੇ। ਪਰ ਉਚਾਰਨ ਪੱਖੋਂ ਸਵਰ ਦੁਨੀਆ 10 ਨੇ। ਉਚਾਰਨ ਪੱਖੋਂ ਸਵਰ ਦੁਨੀਆ ਕਿੰਨੀਆਂ ਨੇ? 10 ਨੇ। 10 ਮਤਲਬ 10। ਸਵਰ ਦੁਨੀਆ ਜੇ ਪੁੱਛਣ ਤਾਂ 10 ਨੇ, ਸਵਰ ਅੱਖਰ ਪੁੱਛਣ ਤਾਂ 3। ਵਿਅੰਜਨ ਦੀ ਗੱਲ ਕਰਦੇ ਹਾਂ। ਵਿਅੰਜਨ ਉਹ ਦੁਨੀਆ ਹਨ ਜਿਨ੍ਹਾਂ ਨੂੰ ਬੋਲਣ ਸਮੇਂ ਉਚਾਰਨ ਅੰਗ ਥੋੜ੍ਹੀ ਬਹੁਤ ਰੁਕਾਵਟ ਪਾਉਂਦੇ ਨੇ। ਉਚਾਰਨ ਅੰਗ ਥੋੜ੍ਹੀ ਬਹੁਤ ਰੁਕਾਵਟ ਪਾਉਂਦੇ ਨੇ ਅਤੇ ਇਹਨਾਂ ਨੂੰ ਬੋਲਣ ਸਮੇਂ ਜੀਭ ਦੇ ਕਦੇ ਤਾਲੂ ਨਾਲ ਅਤੇ ਕਦੇ ਦੰਦਾਂ ਨਾਲ ਅੰਦਰਲੇ ਪਾਸੇ ਛੂੰਹਦੀ ਹੈ ਅਤੇ ਕਦੇ ਬੁੱਲ ਨਾਲ ਥੋੜ੍ਹੀ ਦੇਰ ਤੱਕ ਮਿਟੇ ਜਾਂਦੀ ਹੈ। ਪੰਜਾਬੀ ਵਰਨਮਾਲਾ ਵਿੱਚ ਸੱਸਾ ਤੋਂ ਲੱਲਾ ਤੱਕ 38 ਵਿਅੰਜਨ ਹਨ। ਕਿੰਨੇ? 38। 38 38 ਵਿਅੰਜਨ ਨੇ ਲੱਲਾ ਤੋਂ, ਸੱਸਾ ਤੋਂ ਲੈ ਕੇ ਲੱਲੇ ਪੈਰ ਬਿੰਦੀ ਵਿੱਚ। ਜਿਹੜਾ ਲੱਲਾ ਪੈਰ ਬਿੰਦੀ ਵਾਲਾ ਅੱਖਰ ਹੈ ਨਾ, ਇਹ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ ਨੂੰ ਖੋਜ ਕੀਤੀ। ਇਹ ਲੱਲਾ ਪੈਰ ਬਿੰਦੀ ਵਾਲਾ ਦਿੱਤਾ ਉਹਨਾਂ ਨੇ ਅੱਖਰ। ਬਾਕੀ 5 ਅਰਬੀ ਫਾਰਸੀ ਤੋਂ ਲੈ ਗਏ ਨੇ। ਅਨੁਨਾਸਕੀ ਵਿਅੰਜਨ ਕੀ ਹੁੰਦੇ ਨੇ? ਜਿਨ੍ਹਾਂ ਦੀ ਉਚਾਰਨ ਆਵਾਜ਼ ਨਾ, ਜਿਨ੍ਹਾਂ ਨੂੰ ਉਚਾਰਨ ਸਮੇਂ ਆਵਾਜ਼ ਨੱਕ ਦੇ ਵਿੱਚੋਂ ਨਿਕਲਦੀ ਹੈ। ਗੁਰਮੁਖੀ ਲਿਪੀ ਵਿੱਚ ਅਨੁਨਾਸਕੀ ਦੁਨੀਆ ਨੂੰ ਅੰਕਿਤ ਕਰਨ ਲਈ 5 ਅੱਖਰ ਹਨ। ਅੰਗੰਗਾ, ਅਨੰਨਾ, ਅਨਾਣਾ, ਨੰਨਾ ਅਤੇ ਮੰਮਾ, ਇਹ 5 ਨਾਸਕੀ ਜਾਂ ਅਨੁਨਾਸਕੀ ਵਿਅੰਜਨ ਨੇ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਉਹ ਅੱਖਰ ਜਿਹੜੇ ਦੋ ਅੱਖਰਾਂ ਦੇ ਮੇਲ ਤੋਂ ਬਣੇ ਹੁੰਦੇ ਹਨ, ਦੁੱਤ ਅੱਖਰ ਕਿਹਾ ਜਾਂਦਾ ਹੈ। ਕੋਈ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਲਿਖਿਆ ਜਾਂਦਾ ਤਾਂ ਦੋਵੇਂ ਮਿਲ ਕੇ ਕੋਈ ਆਵਾਜ਼ ਪੈਦਾ ਕਰਦੇ ਹਨ। ਗੁਰਮੁਖੀ ਦੇ ਵਿੱਚ ਕੇਵਲ 3 ਅੱਖਰਾਂ ਦੀ ਵਰਤੋਂ ਪੈਰ ਵਿੱਚ ਕੀਤੀ ਜਾਂਦੀ ਹੈ, ਹਾ ਹਾ ਰਾ ਰਾ ਅਤੇ ਵਾ ਵਾ। ਇਹ ਦੋ ਅੱਖਰ ਨੇ ਪੰਜਾਬੀ ਦੇ ਵਿੱਚ, ਪੰਜਾਬੀ ਗੁਰਮੁਖੀ ਵਿੱਚ। ਆਪਾਂ ਉਦਾਹਰਨ ਦੇਖਦੇ ਹਾਂ। ਹਾਹਾ ਦੀ ਵਰਤੋਂ ਦੇਖੋ ਪੜਾਈ, ਜੜ, ਜਿੰਨਾ। ਰਾਰਾ ਦੀ ਵਰਤੋਂ ਪ੍ਰਸ਼ਨ, ਪ੍ਰਸ਼ਨ, ਪ੍ਰਗਟ, ਪ੍ਰਾਰਥਨਾ, ਪ੍ਰੋਫੈਸਰ। ਵਾਵਾ ਦੀ ਵਰਤੋਂ ਸਵਰ, ਸਵੈ ਜੀਵਨੀ, ਸਵੈ ਮਾਨ, ਇਹ ਸ਼ਬਦ ਬਣਾਏ ਜਾ ਸਕਦੇ ਨੇ। ਅੱਗੇ ਦੇਖਦੇ ਆਪਾਂ ਲਗਾਂ। ਲਗਾਂ ਕੀ ਹੁੰਦੀਆਂ ਨੇ? ਲਗਾਂ ਸਵਰ ਦੁਨੀਆ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਸਵਰ ਦੁਨੀਆ ਕਿਹੜੀਆਂ ਦੁਨੀਆ ਨੂੰ? ਸਵਰ ਦੁਨੀਆ ਨੂੰ ਅੰਕਿਤ ਕਰਨ ਲਈ ਲਿਪੀ ਚਿੰਨ੍ਹ ਹਨ। ਪੰਜਾਬੀ ਦੁਨੀਆ ਤੋਂ ਬਣਦੇ ਸ਼ਬਦਾਂ ਨੂੰ ਅੰਕਿਤ ਕਰਨ ਲਈ ਗੁਰਮੁਖੀ ਅੱਖਰਾਂ ਨਾਲ ਕੁਝ ਲਗਾਂ ਲੱਗਦੀਆਂ ਹਨ। ਗੁਰਮੁਖੀ ਜਿਹੜੇ ਅੱਖਰ ਨੇ ਨਾ, ਉਹਨਾਂ ਨਾਲ ਕੁਝ ਲਗਾਂ ਲੱਗਦੀਆਂ ਨੇ। ਅੱਖਰਾਂ ਤੋਂ ਬਿਨਾਂ ਲਗਾਂ 'ਤੇ ਕੋਈ ਮਹੱਤਵ ਨਹੀਂ ਹੈ। ਅੱਖਰਾਂ ਤੋਂ ਬਿਨਾਂ ਇਕੱਲੀ ਲਗ ਨਹੀਂ ਲੱਗ ਸਕਦੀ। ਦੇਖੋ ਇਕੱਲੀ ਸਿਆਰੀ ਕੁਝ ਬਣੇਗਾ ਨਹੀਂ ਬਣਨਾ ਨਾ, ਇਕੱਲੀ ਪਿਆਰੀ ਦੇਖੋ ਕੁਝ ਨਹੀਂ ਬਣਨਾ, ਇਕੱਲੀ ਲਾਂ ਨਾਲ ਕੁਝ ਨਹੀਂ ਬਣਨਾ, ਇਕੱਲੀ ਦੁਲਾਂ ਨਾਲ ਕੁਝ ਨਹੀਂ ਬਣਨਾ, ਕੁਝ ਵੀ ਸੋਚ ਲਓ ਇਕੱਲੀ ਬਿੰਦੀ ਨਾਲ ਵੀ ਕੁਝ ਨਹੀਂ ਬਣਨਾ, ਠੀਕ ਹੈ। ਇਹ ਕਿਸੇ ਅੱਖਰਾਂ ਨਾਲ ਲੱਗ ਕੇ ਹੀ ਮਹੱਤਵ ਰੱਖਦੇ ਨੇ। ਗੁਰਮੁਖੀ ਲਿਪੀ ਵਿੱਚ ਦੀਆਂ ਜਿਹੜੀਆਂ ਨੇ 10 ਲਗਾਂ ਨੇ। ਕਿੰਨੀਆਂ ਨੇ? 10 ਲਗਾਂ ਨੇ ਅਤੇ 10 ਹੀ ਸਵਰ ਦੁਨੀਆ ਨੇ। ਆਪਾਂ ਹੁਣੇ ਪੜ੍ਹਿਆ ਸੀ ਨਾ ਗੁਰਮੁਖੀ ਲਿਪੀ ਵਿੱਚ ਕਿੰਨੀਆਂ ਦੁਨੀਆ ਨੇ, ਸਵਰ ਦੁਨੀਆ ਜਿਹੜੀਆਂ ਨੇ ਉਹ 10 ਹੀ ਸਵਰ ਦੁਨੀਆ ਨੇ ਅਤੇ 10 ਹੀ ਲਗਾਂ ਨੇ। ਇਹ ਵੀ ਯਾਦ ਰੱਖ ਸਕਦੇ ਹੋ, ਨਾਲ ਜੋੜ ਸਕਦੇ ਹੋ ਪੁਆਇੰਟ। ਅੱਗੇ ਦੇਖਦੇ ਹਾਂ ਲਗਾਖਰ। ਅੱਖਰ ਅਤੇ ਲਗ ਦੇ ਮੇਲ ਤੋਂ ਲਗਾਖਰ ਬਣਦਾ ਹੈ। ਲਗਾਖਰ ਉਹ ਚਿੰਨ੍ਹ ਹਨ ਜਿਨ੍ਹਾਂ ਜਿਹੜੇ ਲਗਾ ਦੇ ਨਾਲ ਵਰਤੇ ਜਾਂਦੇ ਹਨ। ਗੁਰਮੁਖੀ ਲਿਪੀ ਵਿੱਚ 3 ਲਗਾਖਰ ਹਨ, ਬਿੰਦੀ, ਟਿੱਪੀ ਅਤੇ ਅਧਕ। ਬਿੰਦੀ, ਟਿੱਪੀ ਅਤੇ ਅਧਕ, ਬਿੰਦੀ ਦਾ ਇਹ ਚਿੰਨ੍ਹ, ਟਿੱਪੀ ਦਾ ਇਹ ਚਿੰਨ੍ਹ ਅਤੇ ਅਧਕ ਦਾ ਇਹ ਚਿੰਨ੍ਹ, ਇਹ ਲਗਾਖਰ ਨੇ 3 ਆਪਣੇ ਪੰਜਾਬੀ ਗੁਰਮੁਖੀ ਲਿਪੀ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਨਾਵ ਦੀ।
ਨਾਵ ਜਿਹੜੇ ਕਿਸੇ ਵਿਅਕਤੀ ਵਸਤੂ ਸਥਾਨ ਹਾਲਤ ਗੁਣ ਭਾਵ ਆਦਿ ਦਾ ਬੋਧ ਕਰਵਾਉਣ ਉਸਨੂੰ ਨਾਵ ਕਿਹਾ ਜਾਂਦਾ ਹੈ। ਨਾਵ ਦੇ ਵਿੱਚ ਆਪਾਂ ਉਦਾਹਰਨ ਦੇਖਦੇ ਹਾਂ ਇਹਦੇ ਵਿੱਚ, ਦੇਖੋ ਗੀਤਾ, ਸੋਨਾ, ਲੁਧਿਆਣਾ, ਪਹਾੜ, ਖੁਸ਼ੀ, ਇਹ ਸਾਰੇ ਕੀ ਨੇ? ਨਾਵ ਨੇ ਨਾ। ਨਾਵ ਦੇ ਪ੍ਰਕਾਰ ਕਿੰਨੇ ਹੁੰਦੇ ਨੇ? ਪੰਜ ਪ੍ਰਕਾਰ ਦੇ ਹੁੰਦੇ ਨੇ ਨਾਵ। ਪੰਜਾਬੀ ਦੇ ਵਿੱਚ ਨਾਵ ਪੰਜ ਪ੍ਰਕਾਰ ਦੇ ਨੇ। ਆਮ ਨਾਵ, ਪਹਿਲਾ ਆਪਣਾ ਕਿਹੜਾ ਹੈ? ਆਮ ਜਾਂ ਸਧਾਰਨ ਨਾਮ, ਜਿਹਨੂੰ ਵਸਤੂ, ਕਿਸੇ ਵਸਤੂ, ਜੀਵ, ਸਥਾਨ ਦੀ ਪੂਰੀ ਤਰ੍ਹਾਂ ਪੂਰੀ ਜਾਤੀ ਸ਼੍ਰੇਣੀ ਦਾ ਬੋਧ ਕਰਵਾਉਣ ਉਸਨੂੰ ਆਮ ਨਾਵ ਕਿਹਾ ਜਾਂਦਾ ਹੈ। ਇਹਦੇ ਵਿੱਚ ਜਿਵੇਂ ਪੁਸਤਕ, ਮਨੁੱਖ, ਸ਼ਹਿਰ, ਇਹ ਆਮ ਨਾਵ ਦੀਆਂ ਉਦਾਹਰਨਾਂ ਨੇ। ਪੁਸਤਕ ਕੋਈ ਵੀ ਹੋ ਸਕਦੀ ਹੈ, ਮਨੁੱਖ ਕੋਈ ਵੀ ਹੋ ਸਕਦਾ, ਸ਼ਹਿਰ ਕੋਈ ਵੀ ਹੋ ਸਕਦਾ। ਅੱਗੇ ਦੇਖਦੇ ਹਾਂ ਖਾਸ ਨਾਵ। ਖਾਸ ਨਾਵ ਦੇ ਵਿੱਚ ਕਿਸੇ ਖਾਸ ਵਿਅਕਤੀ, ਸੱਚੇ ਪੈਰ 'ਚ ਬਿੰਦੀ ਨਹੀਂ ਆਏਗੀ, ਖਾਸ ਇਸ ਤਰ੍ਹਾਂ ਪਾਏਗਾ, ਖਾਸ ਵਿਅਕਤੀ, ਖਾਸ ਵਿਅਕਤੀ, ਜੀਵ, ਖਾਸ ਵਸਤੂ, ਖਾਸ ਸਥਾਨ ਨਾਂ ਦਾ ਬੋਧ ਕਰਵਾਉਣ ਉਸ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਵ ਕਿਹਾ ਜਾਂਦਾ। ਜਿਵੇਂ ਕਿ ਅਨੰਦਪੁਰ ਸਾਹਿਬ, ਸਤਲੁਜ, ਬਿਆਸ, ਰਾਵੀ, ਇਹ ਸਾਰੇ ਖਾਸ ਨਾਵ ਨੇ। ਜੇਕਰ ਇੱਥੇ ਸ਼ਹਿਰ ਵਰਤ ਲਿਆ ਜਾਂਦਾ ਤਾਂ ਉਹ ਆਮ ਨਾਵ ਵਿੱਚ ਆ ਜਾਣਾ ਸੀ। ਜੇਕਰ ਇੱਥੇ ਦਰਿਆ ਦਾ ਨਾਮ ਵਰਤ ਲਿਆ ਜਾਂਦਾ ਤਾਂ ਉਹ ਆਮ ਨਾਮ ਦੇ ਵਿੱਚ ਆ ਜਾਣਾ ਸੀ। ਜੇਕਰ ਇੱਥੇ ਹੁਣ ਡਾਇਰੈਕਟ ਉਹਨਾਂ ਨਾਮ ਦੇ ਦਿੱਤਾ ਨਾ, ਰਾਵੀ, ਬਿਆਸ, ਸਤਲੁਜ, ਅਤੇ ਇਹ ਖਾਸ ਬਣ ਗਏ। ਠੀਕ ਹੈ, ਕੰਪਲੀਟ। ਅੱਗੇ ਦੇਖਦੇ ਆਪਾਂ ਵਸਤੂ ਵਾਚਕ ਨਾਵ, ਜਿਹੜੇ ਸ਼ਬਦ ਤੋਂ ਤੋਲਣ, ਮਿਲਣ ਜਾਂ ਮਾਪੀਆਂ ਜਾ ਸਕਣ ਵਾਲੀਆਂ ਜਿਹੜੀਆਂ ਵਸਤੂਆਂ ਨੇ ਨਾ, ਉਹਨਾਂ ਦਾ ਬੋਧ ਕਰਵਾਉਣ, ਉਹਨਾਂ ਦਾ ਗਿਆਨ ਕਰਵਾਉਣ, ਉਹਨਾਂ ਨੂੰ ਵਸਤੂ ਵਾਚਕ ਨਾਵ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਸੋਨਾ, ਚਾਂਦੀ, ਤੇਲ, ਕੱਪੜਾ, ਇਹ ਅਜਿਹੀਆਂ ਵਸਤੂਆਂ ਨੇ ਜਿਨ੍ਹਾਂ ਨੂੰ ਤੋਲਿਆ ਜਾਂਦਾ ਜਾਂ ਮਿਣਿਆ ਜਾਂਦਾ ਜਾਂ ਮਾਪਿਆ ਜਾਂਦਾ ਹੈ, ਇਹਨਾਂ ਨੂੰ ਵਸਤੂ ਵਾਚਕ ਨਾਵ ਕਿਹਾ ਜਾਂਦਾ ਹੈ। ਅੱਗੇ ਦੇਖਦੇ ਹਾਂ ਆਪਾਂ ਇਕੱਠ ਵਾਚਕ ਨਾਵ। ਇਕੱਠ ਵਾਚਕ ਨਾਵ, ਜਿਹੜੇ ਸ਼ਬਦ ਵਿਅਕਤੀਆਂ ਜਾਂ ਜੀਵਾਂ ਦੀ ਗਿਣਤੀ, ਗਿਣੀਆਂ ਜਾਣ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਜਿਹੜੇ ਇੱਕ ਸਮੂਹ ਗਰੁੱਪ ਦਾ ਗਿਆਨ ਕਰਵਾਉਣ, ਉਹਨਾਂ ਨੂੰ ਇਕੱਠ ਵਾਚਕ ਨਾਵ ਕਹਿ ਦਿੱਤਾ ਜਾਂਦਾ ਹੈ। ਜਿਵੇਂ ਕਿ ਫੌਜ, ਇੱਜੜ, ਸ਼੍ਰੇਣੀ, ਸਭਾ ਆਦਿ, ਇਹ ਸਾਰੇ ਕਿਹੜੇ ਨੇ? ਇਕੱਠ ਵਾਚਕ ਦੇ ਨਾਵ ਦੇ ਉਦਾਹਰਨਾਂ ਨੇ। ਹੁਣ ਭਾਵਵਾਚਕ ਨਾਵ ਦੀ ਗੱਲ ਕਰਦੇ ਹਾਂ, ਜਿਹੜੇ ਭਾਵ, ਗੁਣ, ਹਾਲਤ ਆਦਿ ਦਾ ਗਿਆਨ ਕਰਵਾਉਣ, ਉਸਨੂੰ ਭਾਵਵਾਚਕ ਨਾਵ ਕਿਹਾ ਜਾਂਦਾ। ਜਿਵੇਂ ਖੁਸ਼ੀ, ਗਮੀ, ਸੱਚਾਈ, ਉਦਾਸੀ ਆਦਿ। ਹੁਣ ਆਪਾਂ ਪੜ੍ਹਦੇ ਹਾਂ ਪੜਨਾਵ ਕੀ ਹੁੰਦਾ ਹੈ। ਪੜਨਾਵ ਜਿਹੜਾ ਨਾਵ ਦੀ ਥਾਂ 'ਤੇ ਵਰਤਿਆ ਜਾਂਦਾ ਨਾ, ਜਿਵੇਂ ਰਮਨ ਸਕੂਲ ਗਿਆ, ਰਮਨ ਸਕੂਲ ਗਿਆ, ਸਕੂਲ ਗਿਆ, ਉਹ ਬਹੁਤ ਹੁਸ਼ਿਆਰ ਹੈ। ਹੁਣ ਇੱਥੇ ਨਾਮ ਨਹੀਂ ਵਰਤਿਆ ਨਾ ਆਪਾਂ, ਉਹ ਵਰਤ ਲਿਆ। ਉਹ ਕੀ ਹੈ? ਇੱਕ ਪੜਨਾਵ ਹੈ, ਉਹ ਪੜਨਾਵ ਹੈ। ਇਸ ਤਰ੍ਹਾਂ ਕਈ ਹੋਰ ਪੜਨਾਵ ਵੀ ਹੋ ਜਾਣਗੇ। ਜਿਹੜਾ ਕਿਸੇ ਨਾਵ ਦੀ ਥਾਂ 'ਤੇ ਵਰਤਿਆ ਜਾਵੇ ਉਸਨੂੰ ਪੜਨਾਵ ਕਿਹਾ ਜਾਂਦਾ। ਜਿਵੇਂ ਕਿ ਮੈਂ, ਅਸੀਂ, ਤੁਸੀਂ, ਉਹ। ਪੜਨਾਵ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 6 ਪ੍ਰਕਾਰ ਦੇ। ਅਤੇ ਨਾਵ ਕਿੰਨੇ ਪ੍ਰਕਾਰ ਦੇ ਸੀ? 5 ਪ੍ਰਕਾਰ ਦੇ। ਨਾਵ 5, ਪੜਨਾਵ 6। ਇਹਦੇ ਆਪਾਂ ਦੇਖਦੇ ਹਾਂ ਪੁਰਖ ਵਾਚਕ ਪੜਨਾਵ, ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ 'ਤੇ ਵਰਤਦੇ ਹਾਂ ਉਸ ਨੂੰ ਪੁਰਖ ਵਾਚਕ ਪੜਨਾਵ ਕਿਹਾ ਜਾਂਦਾ। ਜਿਵੇਂ ਮੈਂ, ਤੁਸੀਂ, ਉਹ। ਪੁਰਖ ਵਾਚਕ ਪੜਨਾਵ ਕਿੰਨੇ ਪ੍ਰਕਾਰ ਦਿੰਦੇ ਨੇ? 3 ਪ੍ਰਕਾਰ ਦੇ। ਉੱਤਮ ਪੁਰਖ, ਮੱਧਮ ਪੁਰਖ ਜਾਂ ਅਨਿਆ ਪੁਰਖ। ਉੱਤਮ ਪੁਰਖ ਕਿਹੜਾ ਹੁੰਦਾ ਹੈ? ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਕਿਹਾ ਜਾਂਦਾ। ਇਹਦੇ ਵਿੱਚ ਕਿਹੜੇ ਕਿਹੜੇ ਆ ਗਏ? ਮੈਂ, ਮੈਨੂੰ, ਅਸੀਂ, ਸਾਡਾ, ਜਿਹਦੇ ਵਿੱਚ ਆਪ ਦੀ ਗੱਲ ਹੁੰਦੀ ਪਈ ਹੋਵੇ। ਫਿਰ ਮੱਧਮ ਪੁਰਖ ਦੀ ਗੱਲ ਕਰਦੇ ਜਿਹਦੇ ਬਾਰੇ ਗੱਲ ਕੀਤੀ ਗਈ ਹੋਵੇ।
ਸੋਰੀ ਇਹਦੇ ਵਿੱਚ ਆਪਾਂ ਦੇਖਦੇ ਹਾਂ ਜਿਸ ਪੁਰਖ ਨਾਲ ਗੱਲ ਕੀਤੀ ਗਈ ਬਾਰੇ ਨਹੀਂ, ਜਿਸ ਨਾਲ ਗੱਲ ਕੀਤੀ ਗਈ ਉਸਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ, ਦੂਜਾ ਪੁਰਖ ਕਿਹਾ ਜਾਂਦਾ ਹੈ। ਇਹਦਾ ਮੱਧਮ ਪੁਰਖ ਦਾ ਇੱਕ ਹੋਰ ਨਾਮ ਹੈ ਦੂਜਾ ਪੁਰਖ, ਇਹ ਵੀ ਯਾਦ ਰੱਖੋਗੇ ਤੁਸੀਂ। ਦੇਖੋ ਦੂਜਾ ਪੁਰਖ ਹੀ ਮੱਧਮ ਪੁਰਖ ਹੈ, ਜਿਵੇਂ ਕਿ ਤੂੰ ਤੁਸੀਂ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਤੇਰਾ ਤੁਹਾਡਾ, ਇਹ ਸਾਰੇ ਦੂਜੇ ਪੁਰਖ 'ਚ ਆ ਜਾਣਗੇ। ਹੁਣ ਅੰਨਿਆ ਪੁਰਖ ਦੀ ਗੱਲ ਕਰਦੇ ਹਾਂ, ਅੰਨਿਆ ਜਾਂ ਤੀਜਾ ਪੁਰਖ ਜਿਸ ਦੇ ਬਾਰੇ ਗੱਲ ਕੀਤੀ ਗਈ ਹੋਵੇ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਗਈ ਹੋਵੇ ਅੰਨਿਆ ਪੁਰਖ ਕਹਾਉਂਦਾ ਹੈ। ਜਿਵੇਂ ਕਿ ਉਹ ਸਾਹਮਣੇ ਨਾ ਹੋਏ ਪਰ ਫਿਰ ਵੀ ਉਹਦੀ ਆਪਾਂ ਗੱਲ ਕਰ ਲੈਂਦੇ ਹਾਂ, ਕਈ ਵਾਰ ਇਹ ਤੀਜੇ ਪੁਰਖ ਦੇ ਵਿੱਚ ਆ ਜਾਏਗਾ। ਪੁਰਖ ਵਾਚਕ ਪੜਨਾਵ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਿੰਨ ਪ੍ਰਕਾਰ ਦੇ, ਉੱਤਮ ਪੁਰਖ, ਮੱਧਮ ਪੁਰਖ ਅਤੇ ਅੰਨਿਆ ਪੁਰਖ। ਅੱਗੇ ਦੇਖਦੇ ਆਪਾਂ ਨਿੱਜ ਵਾਚਕ ਪੜਨਾਵ, ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ 'ਤੇ ਵਰਤਿਆ ਜਾਵੇ ਉਸ ਨੂੰ ਨਿੱਜ ਵਾਚਕ ਪੜਨਾਵ ਕਿਹਾ ਜਾਂਦਾ ਹੈ। ਮੈਂ ਆਪ ਉਸ ਨੂੰ ਸਮਝਾਇਆ, ਮੁੰਡੇ ਆਪਸ ਵਿੱਚ ਲੜਦੇ ਹਨ, ਆਪ ਅਤੇ ਆਪਸ ਕੀ ਨੇ, ਨਿੱਜ, ਇਹ ਨਿੱਜ ਦਾ ਬੋਧ ਕਰਵਾਉਂਦੇ ਹਨ। ਹੁਣ ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ, ਇਹ ਵੀ ਨਿੱਜ ਵਾਚਕ ਹੈ। ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ, ਇਹਨਾਂ ਵਾਕਾਂ ਦੇ ਵਿੱਚ ਮੈਂ ਆਪਸ ਆਪ ਨਿੱਜ ਵਾਚਕ ਪੜਨਾਵ ਹਨ। ਹੁਣ ਨਿਸ਼ਚੈ ਵਾਚਕ ਪੜਨਾਵ ਦੀ ਗੱਲ ਕਰਦੇ ਹਨ, ਕਿਸੇ ਦੂਰ ਜਾਂ ਨੇੜੇ ਦੀ ਚੀਜ਼ ਜਿਹੜੀ ਵਸਤੂ ਹੈ ਉਹ ਚੀਜ਼ ਵੱਲ ਇਸ਼ਾਰਾ ਕਰਕੇ ਉਸ ਨਾਂ ਦੀ ਥਾਂ 'ਤੇ ਉੱਥੇ ਵਰਤੇ ਜਾਣ ਵਾਲੇ ਜਿਹੜੇ ਉਸ ਨੂੰ ਨਿਸ਼ਚੈ ਵਾਚਕ ਪੜਨਾਵ ਕਿਹਾ ਜਾਂਦਾ, ਜਿਹੜੇ ਸ਼ਬਦ ਵਰਤੇ ਜਾਂਦੇ ਨੇ ਉਹਨਾਂ ਨੂੰ ਨਿਸ਼ਚੈ ਵਾਚਕ ਕਿਹਾ ਜਾਂਦਾ। ਜਿਵੇਂ ਕਿ ਉਹ ਕੀ ਹੈ, ਉਹ ਕੀ ਹੈ, ਇਹ ਬੜਾ ਸੋਹਣਾ ਚਿੱਤਰ ਹੈ। ਇਹਨਾਂ ਵਾਕਾਂ ਦੇ ਵਿੱਚ ਉਹ ਅਤੇ ਇਹ ਨਿਸ਼ਚੈ ਵਾਚਕ ਪੜਨਾਵ ਨੇ। ਅਨਿਸ਼ਚੈ ਵਾਚਕ, ਇਹ ਦੂਰ ਤੋਂ ਵੇਖ ਰਹੀਆਂ ਚੀਜ਼ਾਂ ਨਾ ਉਹ ਨਿਸ਼ਚੈ ਵਾਚਕ ਹੋਣਗੀਆਂ, ਠੀਕ ਹੈ, ਦੂਰ ਤੋਂ ਜਾਂ ਨੇੜੇ ਤੋਂ ਜਿਹੜੀਆਂ ਸਾਹਮਣੇ ਪਈਆਂ ਚੀਜ਼ਾਂ ਵਸਤੂਆਂ। ਅਨਿਸ਼ਚੈ ਵਾਚਕ ਪੜਨਾਵ ਕਿਹੜਾ ਹੁੰਦਾ ਹੈ? ਜਿਹੜਾ ਪੜਨਾਵ ਸ਼ਬਦਾਂ ਤਾਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਉਹਨਾਂ ਨੂੰ ਸਪੱਸ਼ਟ ਜਾਂ ਨਿਸ਼ਚੈ ਪੂਰਵਕ ਗਿਆਨ ਨਾ ਹੋਵੇ ਉਹਨਾਂ ਨੂੰ ਅਨਿਸ਼ਚੈ ਵਾਚਕ ਪੜਨਾਵ ਕਿਹਾ ਜਾਂਦਾ ਹੈ। ਜਿਵੇਂ ਕਿ ਕੋਈ ਗੀਤ ਗਾ ਰਿਹਾ ਹੈ, ਕੋਈ ਮਤਲਬ ਕੋਈ ਪਤਾ ਤਾਂ ਨਹੀਂ ਨਾ ਇਹਦੇ ਵਿੱਚ ਕੌਣ ਹੈ, ਇੱਥੇ ਕਈ ਆਉਂਦੇ ਹਨ, ਕਈ ਅਤੇ ਕੋਈ, ਇਹ ਚੀਜ਼ ਅਨਿਸ਼ਚਿਤ ਹੈ, ਮਤਲਬ ਉਹਨਾਂ ਦਾ ਪੂਰਾ ਗਿਆਨ ਨਹੀਂ, ਬੋਧ ਨਹੀਂ ਕਰਵਾਉਂਦੇ, ਅਤੇ ਇਸ ਕਰਕੇ ਅਨਿਸ਼ਚੈ ਵਾਚਕ ਪੜਨਾਵ ਹੈ। ਉਪਰੋਕਤ ਵਾਕਾਂ ਦੇ ਵਿੱਚੋਂ ਕੋਈ ਅਤੇ ਕਈ ਅਨਿਸ਼ਚੈ ਵਾਚਕ ਪੜਨਾਵ ਨੇ। ਅੱਗੇ ਦੇਖਦੇ ਹਾਂ ਸੰਬੰਧ ਵਾਚਕ ਪੜਨਾਵ ਕਿਹੜਾ ਹੁੰਦਾ ਹੈ? ਜਿਹੜਾ ਸ਼ਬਦ ਨਾਵ ਸ਼ਬਦ ਦੀ ਥਾਂ 'ਤੇ ਵਰਤਿਆ ਜਾਵੇ ਅਤੇ ਯੋਜਕ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਇਹ ਯੋਜਕ ਦੇ ਵਾਂਗ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜ ਵੀ ਦਿੰਦਾ ਅਤੇ ਉਸ ਨੂੰ ਸੰਬੰਧ ਵਾਚਕ ਵਾਕ ਪੜਨਾਵ ਕਿਹਾ ਜਾਂਦਾ ਹੈ। ਉਹ ਲੋਕ ਜੋ ਦੂਜਿਆਂ ਲਈ ਟੋਵਾ ਪੁੱਟਦੇ ਹਨ ਆਪ ਉਸ ਵਿੱਚ ਡਿੱਗਦੇ ਹਨ। ਅਪਰਾਧੀ ਜਿਸ ਨੇ ਚੋਰੀ ਕੀਤੀ ਫੜਿਆ ਗਿਆ, ਜਿਸ ਨੇ, ਜੋ, ਜੋ ਅਤੇ ਜਿਸ ਨੇ ਸੰਬੰਧ ਵਾਚਕ ਪੜਨਾਵ ਨੇ, ਤੁਸੀਂ ਸਪੱਸ਼ਟ ਕਰ ਸਕਦੇ ਹੋ ਆਪਣੇ ਆਪ ਵੀ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰਸ਼ਨ ਵਾਚਕ ਪੜਨਾਵ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਕਿ ਕਿਹੜਾ ਹੁੰਦਾ ਹੈ। ਜਿਹੜਾ ਸ਼ਬਦ ਨਾ ਨਾਵ ਦੀ ਥਾਂ 'ਤੇ ਵਰਤਿਆ ਜਾਵੇ ਪਰ ਨਾਲ ਹੀ ਉਸ ਦੁਆਰਾ ਕੋਈ ਪੁੱਛ ਗਿੱਛ ਕੀਤੀ ਜਾਵੇ ਉਸ ਨੂੰ ਪ੍ਰਸ਼ਨ ਵਾਚਕ ਪੜਨਾਵ ਕਿਹਾ ਜਾਂਦਾ। ਜਿਵੇਂ ਕਿ ਕੌਣ ਬੋਲ ਰਿਹਾ ਹੈ, ਕਿਹੜਾ ਸ਼ੋਰ ਪਾ ਰਿਹਾ ਹੈ, ਕੌਣ ਅਤੇ ਕਿਹੜਾ ਸ਼ਬਦ ਪ੍ਰਸ਼ਨ ਵਾਚਕ ਪੜਨਾਵ ਨੇ। ਇਸ ਤਰ੍ਹਾਂ ਹੋਰ ਵੀ ਕਈ ਪੜਨਾਵ ਨੇ, ਕੀ ਹੋ ਗਿਆ, ਕਿਉਂ ਹੋ ਗਿਆ, ਇਹ ਸਾਰੇ ਪ੍ਰਸ਼ਨ ਵਾਚਕ ਦਾ ਬੋਧ ਕਰਵਾਉਂਦੇ ਨੇ। ਗੱਲ ਕਰਦੇ ਆਪਾਂ ਕਿਰਿਆ ਦੀ, ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ, ਕੰਮ ਦਾ ਹੋਣਾ ਜਾਂ ਕਾਲ ਸਮੇਤ ਪ੍ਰਗਟ ਕਰੇ, ਮਤਲਬ ਸਮੇਂ ਦੇ ਸਮੇਤ ਪ੍ਰਗਟ ਕਰੇ ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ, ਇਹ ਸਾਰੇ ਕਿਰਿਆ ਦੇ ਉਦਾਹਰਣ ਨੇ।
ਅੱਗੇ ਦੇਖਦੇ ਆਪਾਂ, ਜੋ ਕੰਮ ਕਰਦਾ ਹੈ ਕਰਤਾ ਅਖਵਾਉਂਦਾ ਹੈ। ਕੀ ਅਖਵਾਉਂਦਾ ਹੈ? ਕਰਤਾ ਅਖਵਾਉਂਦਾ ਹੈ। ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ ਉਹ ਕਰਮ ਹੁੰਦਾ ਹੈ। ਜੋ ਕੰਮ ਕਰਦਾ ਹੈ ਉਹ ਕਰਤਾ ਅਖਵਾਉਂਦਾ ਹੈ, ਕਰਤਾ ਮਤਲਬ ਕੰਮ ਕਰਨ ਵਾਲਾ। ਜਿਹਦੇ ਉੱਤੇ ਕਿਰਿਆ ਦਾ ਪ੍ਰਭਾਵ ਪੈਂਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਕਰਮ ਹੁੰਦਾ ਹੈ। ਜਿਹੜਾ ਕਰਮ ਕਰ ਰਹੇ ਹਾਂ ਉਹ ਕਿਰਿਆ ਦੇ ਉੱਤੇ ਜਿਹੜਾ ਪ੍ਰਭਾਵ ਪੈਂਦਾ ਨਾ, ਕਿਰਿਆ ਦਾ ਪ੍ਰਭਾਵ ਜਿਹੜਾ ਆਪਾਂ ਕੰਮ ਕਰਦੇ ਪਏ, ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਉਸਨੂੰ ਕਰਮ ਕਿਹਾ ਜਾਂਦਾ ਹੈ। ਕਰਮ ਹੁੰਦਾ ਨਾ, ਕੋਈ ਕਿਰਿਆ ਕਰਦੇ ਹਾਂ ਤਾਂ ਉਸ ਕਰਮ 'ਤੇ ਪ੍ਰਭਾਵ ਪਏਗਾ ਨਾ। ਕਰਮ ਕਰਕੇ ਕਿਰਿਆ ਤਿੰਨ ਪ੍ਰਕਾਰ ਦੀ ਹੁੰਦੀ ਹੈ। ਕਰਮ ਜਿਹੜਾ ਹੈ ਨਾ, ਕਰਮ ਦੇ ਵਿੱਚ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤਿੰਨ ਪ੍ਰਕਾਰ ਦੀ। ਕਰਮਕ ਕਿਰਿਆ, ਸਕਰਮਕ ਕਿਰਿਆ ਅਤੇ ਮੁੱਖ ਕਿਰਿਆ। ਅਕਰਮਕ ਹੋ ਸਕਦਾ, ਸੋਰੀ, ਸਕਰਮਕ, ਅਕਰਮਕ ਅਤੇ ਮੁੱਖ ਕਿਰਿਆ। ਹੁਣ ਦੇਖਦੇ ਹਾਂ ਅਕਰਮਕ ਕਿਰਿਆ। ਅਕਰਮਕ ਕਿਰਿਆ ਜਿਸ ਵਾਕ ਦੇ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਕਰਮ ਨਾ ਹੋਵੇ ਸਿਰਫ ਕਰਤਾ ਹੋਵੇ, ਕੰਮ ਤਾਂ ਹੋ ਹੀ ਨਾ ਰਿਹਾ ਹੋਵੇ ਉਹਦੇ ਵਿੱਚ, ਸਿਰਫ ਕਰਤਾ ਹੋਵੇ, ਕੰਮ ਕਰਨ ਵਾਲਾ ਹੋਵੇ ਅਤੇ ਪਰ ਕਰਮ ਨਾ ਹੋ ਰਿਹਾ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਉਦਾਹਰਨ ਦੇਖਦੇ ਹਾਂ, ਵਰਖਾ ਪੈ ਰਹੀ ਹੈ। ਹੁਣ ਕੋਈ ਕੰਮ ਕਰਨ ਵਾਲਾ ਤਾਂ ਨਹੀਂ ਨਾ ਇਹਦੇ ਵਿੱਚ, ਕੋਈ ਕਰਤਾ ਤਾਂ ਨਹੀਂ ਇਹਦੇ ਵਿੱਚ, ਕਰਮ ਤਾਂ ਨਹੀਂ ਹੋ ਰਿਹਾ ਨਾ, ਕਰਤਾ ਹੀ ਹੋ ਰਿਹਾ ਸਿਰਫ, ਵਰਖਾ ਪੈ ਹੀ ਰਹੀ ਹੈ, ਕੰਮ ਹੋ ਹੀ ਰਿਹਾ ਹੈ ਪਰ ਕਰਮ ਨਾ ਹੋਵੇ, ਕਰਤਾ ਹੀ ਹੋਵੇ ਪਰ ਕਰਮ ਨਾ ਹੋਵੇ। ਦੁਬਾਰਾ ਆਪਾਂ ਪੜ੍ਹਦੇ ਹਾਂ, ਕਰਤਾ ਹੋਵੇ, ਵਰਖਾ ਪੈ ਰਹੀ ਹੈ, ਕਰਤਾ ਹੋ ਰਿਹਾ ਕਿ ਨਾ ਕੁਝ, ਸੂਰਜ ਨਿਕਲ ਆਇਆ ਹੈ, ਸੂਰਜ ਨਿਕਲ ਆਇਆ ਹੈ, ਇਹ ਵੀ ਇੱਕ ਉਦਾਹਰਨ ਹੈ, ਇਹਦੇ ਵਿੱਚ ਕਰਮ ਨਹੀਂ ਹੈ, ਹੈ ਨਾ। ਕਰਤਾ ਤਾਂ ਹੈਗਾ ਹੈ, ਕਰਤਾ ਕੌਣ ਹੈ? ਸੂਰਜ ਹੈ। ਸੂਰਜ ਕੀ ਕਰ ਰਿਹਾ? ਰੋਸ਼ਨੀ ਦੇ ਰਿਹਾ, ਨਾਲੇ ਪ੍ਰਕਾਸ਼ ਦੇ ਰਿਹਾ, ਊਰਜਾ ਦੇ ਰਿਹਾ। ਮੁੰਡਾ ਹੱਸਦਾ ਹੈ, ਇਹ ਸਾਰੀਆਂ ਉਦਾਹਰਨਾਂ ਨੇ, ਕੁੜੀ ਗਾਉਂਦੀ ਹੈ। ਉਪਰੋਕਤ ਵਾਕਾਂ ਦੇ ਵਿੱਚ ਸੂਰਜ, ਮੁੰਡਾ, ਕੁੜੀ, ਕਰਤਾ ਹਨ। ਰਹੀ ਹੈ, ਨਿਕਲ ਆਇਆ ਹੈ, ਹੱਸਦਾ ਹੈ, ਗਾਉਂਦੀ ਹੈ, ਕਰਮਕ ਕਿਰਿਆਵਾਂ ਨੇ, ਕਰਮ ਹੋ ਰਿਹਾ ਇਹਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਸਕਰਮਕ ਕਿਰਿਆ। ਸਕਰਮਕ ਕਿਰਿਆ ਕਿਹੜੀ ਹੁੰਦੀ ਹੈ? ਜਿਹੜੇ ਵਾਕਾਂ ਦੇ ਵਿੱਚ ਕਰਤਾ ਦੇ ਕਰਮ ਦੋਵੇਂ ਹੋਣ, ਕਰਤਾ ਵੀ ਹੋਵੇ ਅਤੇ ਕਰਮ ਵੀ ਹੋਵੇ, ਉਹਨਾਂ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ। ਸਕਰਮਕ ਕਿਰਿਆ ਕਿਹਨਾਂ ਨੂੰ ਕਿਹਾ ਜਾਂਦਾ? ਕਰਤਾ ਹੋਵੇ ਅਤੇ ਨਾਲ ਨਾਲ ਕਰਮ ਵੀ ਹੋਵੇ, ਦੋਨਾਂ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ। ਮਾਂ ਰੋਟੀ ਖਾ ਰਹੀ ਹੈ, ਆਪਸ਼ਨ ਇਹਦੇ ਉਦਾਹਰਨਾਂ ਨੇ। ਬੱਚੇ ਫੁੱਟਬਾਲ ਖੇਡ ਰਹੇ ਨੇ। ਉਪਰੋਕਤ ਵਾਕਾਂ ਦੇ ਵਿੱਚ ਮਾਂ ਅਤੇ ਬੱਚੇ ਕਰਤਾ ਨੇ ਅਤੇ ਰੋਟੀ ਅਤੇ ਫੁੱਟਬਾਲ ਕੀ ਹੈ? ਕਰਮ ਹੈ। ਇਸ ਲਈ ਇਸ ਕਰ ਰਿਹਾ ਹੈ ਅਤੇ ਰਹੇ ਹਨ ਸਕਰਮਕ ਕਿਰਿਆਵਾਂ। ਅੱਗੇ ਦੇਖਦੇ ਆਪਾਂ ਮੁੱਖ ਕਿਰਿਆ ਕਿਹੜੀ ਹੁੰਦੀ ਹੈ? ਜਿਹੜੀ ਸਹਾਇਕ ਕਿਰਿਆ ਤੋਂ ਬਿਨਾਂ ਵੀ ਹੋ ਸਕਦੀ ਹੈ, ਸਹਾਇਕ ਕਿਰਿਆ ਦੇ ਨਾਲ ਵੀ ਹੋ ਸਕਦੀ ਹੈ। ਉਦਾਹਰਨ ਦੇਖਦੇ ਆਪਾਂ, ਤੁਹਾਨੂੰ ਸਮਝ ਜਲਦੀ ਆਏਗਾ। ਮੈਂ ਸਭ ਕਿਤਾਬਾਂ ਰੱਖਦਾ ਹਾਂ, ਮੁੱਖ ਕਿਰਿਆ ਹੈ। ਮੈਂ ਸਭ ਕਿਤਾਬਾਂ ਰੱਖਦਾ ਹਾਂ, ਮੁੱਖ ਕਿਰਿਆ ਹੈ। ਗੱਲ ਕਰਦੇ ਆਪਾਂ ਵਿਸ਼ੇਸ਼ਣ ਦੀ। ਵਿਸ਼ੇਸ਼ਣ, ਜਦੋਂ ਅਸੀਂ ਕਿਸੇ ਜੀਵ, ਜਗ੍ਹਾ ਜਾਂ ਵਸਤੂ ਦਾ ਗੁਣ, ਔਗੁਣ, ਰੰਗ ਜਾਂ ਆਦਿ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਵਸਤੂ ਅਜਿਹੀਆਂ ਦੂਜੀਆਂ ਵਸਤੂਆਂ ਦਾ ਵਿਸ਼ੇਸ਼ ਬਣ ਜਾਂਦੀਆਂ ਹਨ। ਜਿਹੜੇ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਸ਼ਬਦ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਹਨਾਂ ਨੂੰ ਆਮ ਤੋਂ ਖਾਸ ਬਣਾਉਣ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਸਿਆਣਾ ਆਦਮੀ, ਬੁੱਧੀਮਾਨ ਕੁੜੀ, ਜਿਹੜਾ ਇੱਕ ਆਮ ਸ਼ਬਦ ਤੋਂ ਖਾਸ ਬਣਾ ਦੇਣ ਜਿਹਨੂੰ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਆਦਮੀ ਤਾਂ ਆਮ ਹੋ ਗਿਆ ਨਾ ਸ਼ਬਦ, ਸਿਆਣਾ ਕੀ ਹੋ ਗਿਆ, ਇਹਦੀ ਵਿਸ਼ੇਸ਼ਤਾ ਦੱਸਦਾ ਪਿਆ। ਕੁੜੀ ਇੱਕ ਆਮ ਸ਼ਬਦ ਹੋ ਗਿਆ ਨਾ, ਇਹਦੀ ਬੁੱਧੀਮਾਨ ਕੀ ਹੈ, ਇਹਦੀ ਵਿਸ਼ੇਸ਼ਤਾ ਦੱਸਦਾ ਪਿਆ। ਇਹ ਸ਼ਬਦ ਇਹਨਾਂ ਦੀ ਵਿਸ਼ੇਸ਼ਤਾ ਦਰਸਾਉਂਦਾ ਪਿਆ। ਇਹਨਾਂ ਵਾਕਾਂ ਵਿੱਚ ਬੁੱਧੀਮਾਨ ਅਤੇ ਸਿਆਣਾ ਵਿਸ਼ੇਸ਼ਣ ਸ਼ਬਦ ਨੇ।
ਵਿਸ਼ੇਸ਼ਣ ਕਿੰਨੇ ਪ੍ਰਕਾਰ ਦਿੰਦੇ ਨੇ? 5 ਪ੍ਰਕਾਰ ਦੇ। ਨਾਂਵ ਕਿੰਨੇ ਪ੍ਰਕਾਰ ਦਿੰਦੇ ਨੇ? ਉਹ ਵੀ 5 ਪ੍ਰਕਾਰ ਦੇ। ਕਾਰਕ ਕਿੰਨੇ ਪ੍ਰਕਾਰ ਦਿੰਦੇ ਨੇ? 8 ਪ੍ਰਕਾਰ ਦੇ। ਪੜਨਾਵ ਕਿੰਨੇ ਪ੍ਰਕਾਰ ਦਿੰਦੇ ਨੇ? 6 ਪ੍ਰਕਾਰ ਦੇ। ਇਹ ਸਾਰੇ ਤੁਸੀਂ ਯਾਦ ਰੱਖ ਸਕਦੇ ਹੋ। ਹਾਂਜੀ, ਆਪਣਾ ਅੱਗੇ ਰਹਿ ਗਿਆ ਹੁਣ 5 ਪ੍ਰਕਾਰ ਦੇ ਜਿਹੜੇ ਹੈਗੇ ਸੀ ਨਾ ਵਿਸ਼ੇਸ਼ਣ, ਉਹਨਾਂ ਨੂੰ ਆਪਾਂ ਐਕਸਪਲੇਨ ਕਰਦੇ ਹਾਂ। ਗੁਣਵਾਚਕ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ? ਜਿਹਦੇ ਵਿੱਚ ਸ਼ਬਦ ਕਿਸੇ ਨਾਂਵ ਜਾਂ ਪੜਨਾਵ ਸ਼ਬਦ ਦੇ ਨਾਲ ਆ ਕੇ ਉਸ ਦੇ ਗੁਣ ਜਾਂ ਔਗੁਣ ਪ੍ਰਗਟ ਕਰੇ। ਕਿਹਦੇ ਨਾਲ ਆ ਕੇ? ਨਾਂਵ ਜਾਂ ਪੜਨਾਵ ਦੇ ਨਾਲ ਆ ਕੇ। ਨਾਂਵ ਜਾਂ ਪੜਨਾਵ ਸ਼ਬਦ ਹੈ ਨਾ, ਉਹਦੇ ਨਾਲ ਆ ਕੇ ਉਸ ਦਾ ਗੁਣ ਜਾਂ ਔਗੁਣ ਪ੍ਰਗਟ ਕਰੇ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਪਤਲੀ ਕੁੜੀ। ਕੁੜੀ, ਕੁੜੀ ਇੱਕ ਆਮ ਸ਼ਬਦ ਹੈ ਨਾ, ਇਹਦਾ ਗੁਣ ਕੀ ਹੈ? ਇਹਦੇ ਵਿੱਚ ਗੁਣ ਇਹ ਹੈ ਕਿ ਪਤਲੀ ਹੈ ਉਹ ਕੁੜੀ। ਕੁੜੀ ਪਤਲੀ ਹੈ। ਪਤਲੀ ਚਾਹੇ ਔਗੁਣ ਹੈ ਚਾਹੇ ਗੁਣ ਹੈ, ਪਰ ਫਿਰ ਵੀ ਇਹ ਗੁਣ ਤਾਂ ਦਰਸਾ ਰਿਹਾ ਨਾ, ਗੁਣਵਾਚਕ ਹੋ ਗਿਆ। ਕੁੜੀ, ਸੁੰਦਰ ਕੁੜੀ, ਇਹਦੇ ਵਿੱਚ ਸੁੰਦਰ ਸ਼ਬਦ ਹੈ ਨਾ ਜਿਹੜਾ, ਇਹ ਗੁਣਵਾਚਕ ਹੈ। ਗੁਣ ਦਰਸਾ ਰਿਹਾ ਉਹਦਾ, ਸੁੰਦਰ ਹੈ ਨਾ। ਪਦਵੀ, ਉੱਚੀ ਪਦਵੀ, ਇਹਦੇ ਵਿੱਚ ਉੱਚੀ ਜਿਹੜੇ ਸ਼ਬਦ ਹੈ ਨਾ, ਉੱਚੀ, ਇਹ ਗੁਣ ਇੱਕ ਤਰ੍ਹਾਂ ਦਰਸਾ ਰਿਹਾ ਹੈ। ਦੇਖੋ ਫਿਰ ਇਹਦੇ ਨੀਚੇ ਉਪਰੋਕਤ ਵਾਕਾਂ ਦੇ ਵਿੱਚੋਂ ਪਤਲੀ, ਸੁੰਦਰ, ਉੱਚੀ, ਇਹ ਗੁਣਵਾਚਕ ਵਿਸ਼ੇਸ਼ਣ ਨੇ। ਹੁਣ ਸੰਖਿਆਵਾਚਕ ਵਿਸ਼ੇਸ਼ਣ ਦੀ ਗੱਲ ਕਰਦੇ ਹਾਂ। ਜਿਹੜੇ ਸ਼ਬਦ ਤੋਂ ਨਾਂਵ ਜਾਂ ਪੜਨਾਵ ਦੀ ਸੰਖਿਆ, ਭਾਰ, ਗਿਣਤੀ, ਗਿਆਨ ਹੋਵੇ ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਮੇਰੇ ਕੋਲ 50 ਰੁਪਈਏ ਹਨ। ਹਾਂ, 50 ਰੁਪਈਏ ਇੱਕ ਸੰਖਿਆ ਨਾ, 50 ਇਸ ਤਰ੍ਹਾਂ ਬਣ ਗਿਆ, ਨੰਬਰ ਬਣ ਗਿਆ, ਹੈ ਨਾ। ਮੇਰੇ ਕੋਲ 7 ਕਿਤਾਬਾਂ ਨੇ। ਦੇਖੋ 7 ਕਿਤਾਬਾਂ ਨੇ, ਜਿਹਦਾ ਨੰਬਰ ਬਣਦਾ ਨਾ ਉਸ ਨੂੰ ਸੰਖਿਆਵਾਚਕ ਕਿਹਾ ਜਾਂਦਾ ਹੈ। ਉਪਰੋਕਤ ਵਾਕਾਂ ਦੇ ਵਿੱਚ 7, 50 ਸੰਖਿਆਵਾਚਕ ਵਿਸ਼ੇਸ਼ਣ ਹਨ। ਪਰਿਮਾਣਵਾਚਕ, ਇੱਥੇ ਸਪੈਲਿੰਗ ਗਲਤ ਨੇ ਪਰ ਤੁਸੀਂ ਸਮਝਣਾ ਹੈ ਬਸ। ਪਰਿਮਾਣਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ? ਜਿਹਦੇ ਵਿੱਚ ਮਿਣਤੀ, ਮਾਪ ਤੋਲ ਦਾ ਗਿਆਨ ਹੋਵੇ ਉਸ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਸ ਦੇ ਕੋਲ ਬਹੁਤ ਧਨ ਹੈ, ਬਹੁਤ ਧਨ ਹੈ, ਥੋੜ੍ਹਾ ਕੰਮ ਬਾਕੀ ਹੈ। ਇੱਥੇ ਕਾਫੀ ਗਲਤ ਲਿਖਿਆ ਹੋਇਆ, ਬਾਕੀ ਹੈ, ਥੋੜ੍ਹਾ ਕੰਮ ਬਾਕੀ ਹੈ, ਇਹ ਵੀ ਪਰਿਮਾਣਵਾਚਕ ਵਿਸ਼ੇਸ਼ਣ ਹੈ। ਉਪਰੋਕਤ ਦੇ ਵਿੱਚ ਬਹੁਤ ਅਤੇ ਥੋੜ੍ਹਾ ਪਰਿਮਾਣਵਾਚਕ ਵਿਸ਼ੇਸ਼ਣ ਹੈ। ਨਿਸ਼ਚੈਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਨੇ? ਜਿਹੜੇ ਨਾਂਵ ਜਾਂ ਪੜਨਾਂਵ ਵੱਲ ਨਿਸ਼ਚੈ ਪੂਰਵਕ ਸੰਕੇਤ ਕਰੇ ਅਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾਏ ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਕੀ ਹੁੰਦਾ, ਨਾਂਵ ਜਾਂ ਪੜਨਾਂਵ ਵੱਲ ਨਿਸ਼ਚੈ ਪੂਰਵਕ ਸੰਕੇਤ ਕਰੇ ਅਤੇ ਉਸ ਨੂੰ ਆਮ ਤੋਂ ਖਾਸ ਵਿਸ਼ੇਸ਼ ਵੱਲ ਵਿਸ਼ੇਸ਼ ਬਣਾਏ ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਲੀਅਰ ਇੱਥੇ ਤੱਕ? ਅੱਗੇ ਚੱਲਦੇ ਹਾਂ, ਦੇਖਦੇ ਹਾਂ। ਜਿਵੇਂ ਉਦਾਹਰਨਾਂ ਇਹਨਾਂ ਦਿੱਤੀਆਂ ਨੇ, ਆਹ ਕੁੜੀ ਕਿੰਨੀ ਸਮਝਦਾਰ ਹੈ। ਦੇਖੋ ਆਹ ਕੁੜੀ ਕਿੰਨੀ, ਆਹ ਮਤਲਬ ਨੇੜੇ ਹੋ ਗਏ, ਨੇੜੇ ਦੀ ਇੱਕ ਚੀਜ਼ ਹੋ ਗਈ। ਵੇਖੋ ਆਹ ਕੁੜੀ, ਆਹ ਫੁੱਲ, ਆਹ ਫੁੱਲ ਕਿੰਨਾ ਸੋਹਣਾ ਹੈ। ਆਹ ਕੁੜੀ, ਜੇਕਰ ਉਹ ਜਾਂ ਦੂਰ ਪਈ ਚੀਜ਼ ਹੁੰਦੀ ਤਾਂ ਉਹ ਅਨਿਸ਼ਚੈ ਹੋ ਜਾਣਾ ਸੀ, ਅਨਿਸ਼ਚੈ, ਨਿਸ਼ਚਿਤ ਨਹੀਂ ਕੀਤਾ ਜਾ ਸਕਦਾ ਸੀ। ਆਹ ਕੁੜੀ ਕਿੰਨੀ ਸਮਝਦਾਰ ਹੈ, ਜਿਹੜੀ ਪੜ੍ਹ ਰਹੀ ਹੈ ਹੁਣ, ਕਲਾਸ ਦੇਖ ਰਹੀ ਹੈ, ਆਹ ਕੁੜੀ ਕਿੰਨੀ ਸਮਝਦਾਰ ਹੈ, ਆਹ ਫੁੱਲ ਕਿੰਨਾ ਸੋਹਣਾ ਹੈ। ਉਪਰੋਕਤ ਵਾਕਾਂ ਦੇ ਵਿੱਚ ਆਹ ਅਤੇ ਅਹੋ ਨਿਸ਼ਚੈਵਾਚਕ ਵਿਸ਼ੇਸ਼ਣ ਹਨ। ਹੁਣ ਪੜਨਾਵੀ ਵਿਸ਼ੇਸ਼ਣ ਕਿਹੜੇ ਨੇ? ਜਿਹੜਾ ਸ਼ਬਦ ਪੜਨਾਵ ਹੋਵੇ ਪਰ ਨਾਂਵ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ ਉਸ ਨੂੰ ਪੜਨਾਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਕੀ ਕਰੇ, ਪੜਨਾਵ ਹੋਵੇ ਪਰ ਨਾਂਵ ਸ਼ਬਦ ਦੇ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ ਉਸ ਨੂੰ ਪੜਨਾਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਮੇਰੀ ਕਿਤਾਬ ਕਿਸ ਕੋਲ ਹੈ, ਮੇਰੀ ਕਿਤਾਬ ਕਿਸ ਕੋਲ ਹੈ। ਦੇਖੋ ਪੜਨਾਵ ਇਹਦੇ ਵਿੱਚ ਕੀ ਹੈ,
ਮੇਰੀ ਜਿਹੜਾ ਹੋ ਗਿਆ ਨਾ ਮੇਰੀ ਕਿਤਾਬ, ਇਹ ਪੜਨਾਵ ਹੀ ਇੱਕ ਤਰ੍ਹਾਂ ਕਿਸ ਕੋਲੋਂ ਪ੍ਰਸ਼ਨਵਾਚਕ ਬਣ ਗਿਆ। ਕਿਤਾਬ ਹੈ ਜਿਹੜੀ, ਇਹ ਇੱਕ ਸਿੰਪਲ ਨਾਵ ਹੋ ਗਿਆ, ਸਿੰਪਲ ਇੱਕ ਸਧਾਰਨ ਸ਼ਬਦ ਹੋ ਗਿਆ। ਪੜਨਾਵੀ ਵਿਸ਼ੇਸ਼ਣ, ਜਿਹੜਾ ਪੜਨਾਵ ਹੋਵੇ ਸ਼ਬਦ, ਜਿਹੜਾ ਸ਼ਬਦ ਨਾ ਪੜਨਾਵ ਹੋਵੇ ਇੱਕ ਤਾਂ, ਪਰ ਨਾਲ ਨਾਵ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸ ਨੂੰ ਪੜਨਾਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਪਰੋਕਤ ਵਾਕਾਂ ਦੇ ਵਿੱਚ ਮੇਰੀ ਪੜਨਾਵੀ ਵਿਸ਼ੇਸ਼ਣ, ਮੇਰੀ ਜਿਹੜਾ ਸ਼ਬਦ ਵਰਤਿਆ ਨਾ, ਇਹ ਪੜਨਾਵੀ ਵਿਸ਼ੇਸ਼ਣ ਹੈ। ਕਿਰਿਆ ਵਿਸ਼ੇਸ਼ਣ ਦੀ ਗੱਲ ਕਰਦੇ ਹਾਂ। ਕਿਰਿਆ, ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਢੰਗ, ਤਰੀਕਾ ਆਦਿ ਦਾ ਬੋਧ ਕਰਾਇਆ, ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਰਾਮ ਗਾਉਂਦਾ ਹੈ, ਰਾਮ ਸੁਰੀਲਾ ਹੈ, ਇਹ ਕੰਮ ਕਰਦਾ ਹੈ, ਪਰ ਕਿਹੋ ਜਿਹਾ ਢੰਗ, ਕਿਹੋ ਜਿਹਾ ਉਹਦਾ ਉਹਦਾ ਤਰੀਕਾ, ਕਿਹੋ ਜਿਹਾ ਸਮਾਂ, ਸਮਾਂ ਵੀ ਆ ਸਕਦਾ ਇਹਦੇ ਵਿੱਚ। ਇਹਦੇ ਵੇਖੋ, ਰਾਮ ਗਾਉਂਦਾ ਹੈ, ਗਾਉਂਦਾ ਹੈ ਤਾਂ ਇਹ ਇੱਕ ਤਰ੍ਹਾਂ ਦਾ ਉਹਦਾ ਢੰਗ ਤਰੀਕਾ ਹੋ ਗਿਆ, ਜਾਂ ਕੋਈ ਉਹਦੀ ਕਲਾ ਹੋ ਗਈ। ਰਾਮ ਸੁਰੀਲਾ, ਸੁਰੀਲਾ ਕੀ ਹੈ? ਉਹਦਾ ਇੱਕ ਖੂਬੀ ਹੋ ਗਈ, ਹੈ ਨਾ, ਖਾਸੀਅਤ ਹੋ ਗਈ, ਸੁਰੀਲਾ ਹੈ, ਖਾਸੀਅਤ ਹੋ ਗਈ। ਇਸ ਤਰ੍ਹਾਂ ਉਹਦਾ ਕੋਈ ਵੀ ਕਿਰਿਆ ਦੀ ਵਿਸ਼ੇਸ਼, ਕਿਰਿਆ ਦੀ ਜਿਹੜੀ ਵਿਸ਼ੇਸ਼ਤਾ ਦੱਸੇ, ਉਸਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਪਰੋਕਤ ਦੋਹਰਾ ਜਿਹੜੀਆਂ ਦੋਨਾਂ ਕਿਸਮਾਂ ਦੇ ਵਾਕਾਂ ਦੇ ਵਿੱਚ ਕਾਫੀ ਭਿੰਨਤਾ ਹੈ, ਇਹਨਾਂ ਦੋਨਾਂ ਵਾਕਾਂ ਦੇ ਵਿੱਚ ਕਾਫੀ ਭਿੰਨਤਾ ਹੈ। ਪਹਿਲੀ ਕਿਸਮ ਦੇ ਵਾਕ ਦੇ ਵਿੱਚ ਸਧਾਰਨ ਕਿਰਿਆ ਵਾਪਰਦੀ ਹੈ, ਦੂਜੀ ਕਿਸਮ ਦੇ ਵਾਕ ਦੇ ਵਿੱਚ ਸੁਰੀਲਾ ਸ਼ਬਦ। ਦੇਖੋ, ਪਹਿਲਾਂ ਤਾਂ ਰਾਮ ਗਾਉਂਦਾ ਹੈ, ਦੂਜੇ ਵਿੱਚ ਸੁਰੀਲਾ ਸ਼ਬਦ ਆ ਗਿਆ ਨਾ, ਸ਼ਬਦ ਦੇ ਲੱਗ ਜਾਣ ਨਾਲ ਕਿਰਿਆ ਸਧਾਰਨ ਤੋਂ ਵਿਸ਼ੇਸ਼ ਬਣ ਜਾਂਦੀ। ਪਹਿਲਾਂ ਤਾਂ ਸਧਾਰਨ ਸ਼ਬਦ ਹੈ ਨਾ, ਫਿਰ ਸਧਾਰਨ ਤੋਂ ਵਿਸ਼ੇਸ਼ ਬਣ ਗਿਆ ਸ਼ਬਦ। ਹੁਣ ਆਪਾਂ ਕਿਰਿਆ ਵਿਸ਼ੇਸ਼ਣ ਦੇ ਪ੍ਰਕਾਰ ਦੇਖਦੇ ਹਾਂ, ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਅੱਠ ਪ੍ਰਕਾਰ ਦੇ, ਅੱਠ ਪ੍ਰਕਾਰ ਦੇ। ਆਪਾਂ ਇੱਕ ਹੋਰ ਚੀਜ਼ ਤੁਹਾਨੂੰ ਦੱਸੀ ਸੀ, ਕਾਰਕ ਦੱਸੇ ਸੀ, ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਅੱਠ ਪ੍ਰਕਾਰ ਦੇ। ਪੜਨਾਵ ਕਿੰਨੇ ਪ੍ਰਕਾਰ ਦੇ? ਛੇ ਪ੍ਰਕਾਰ ਦੇ। ਨਾਵ ਕਿੰਨੇ ਪ੍ਰਕਾਰ ਦੇ? ਪੰਜ ਪ੍ਰਕਾਰ ਦੇ। ਅੱਗੇ ਦੇਖਦੇ ਆਪਾਂ, ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹਨ। ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਉਹ ਹੁੰਦਾ ਜਿਹੜਾ ਸਮਾਂ ਪ੍ਰਗਟ ਕਰੇ, ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ। ਜਿਵੇਂ ਹੁਣੇ, ਤੜਕੇ, ਪਲਕੇ, ਰਾਤੋ ਰਾਤੀ, ਹਰ ਰੋਜ਼, ਕਦੇ ਕਦਾਈ, ਇਹ ਸਾਰੇ ਕਾਲਵਾਚਕ, ਕਾਲ ਦਾ ਬੋਧ ਕਰਾਉਂਦੇ ਨੇ, ਸਮੇਂ ਦਾ ਬੋਧ ਕਰਾਉਂਦੇ ਨੇ, ਉਸਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ। ਕਿਰਿਆ ਦੇ ਵਿੱਚ ਕਾਲ ਦਾ ਪਤਾ ਹੋਣਾ, ਪਤਾ ਕਰਨਾ, ਉਹਦੇ ਵਿੱਚ ਕਾਲਵਾਚਕ ਕਿਰਿਆ ਵਿਸ਼ੇਸ਼ਣ ਵਿੱਚ ਆਏਗਾ। ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੁੰਦਾ ਹੈ? ਇਹ ਅਜਿਹਾ ਹੁੰਦਾ ਹੈ ਜਿਹੜਾ, ਜਿਹਦੇ ਵਿੱਚ ਸ਼ਬਦਾਂ ਤੋਂ ਕਿਰਿਆ ਦੇ ਹੋਣ ਅਤੇ ਸਥਾਨ ਦਾ ਗਿਆਨ ਹੋਵੇ, ਜਿਹਦੇ ਵਿੱਚ ਜਗ੍ਹਾ ਦਾ ਗਿਆਨ ਹੋਵੇ, ਉਹਨਾਂ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਘਰ, ਬਾਜ਼ਾਰ, ਇੱਧਰ, ਪਿੱਛੇ, ਸਾਹਮਣੇ, ਸੱਜਿਓਂ, ਖੱਬਿਓਂ, ਇਹ ਸਾਰੇ ਸਥਾਨ ਦਰਸਾ ਰਹੇ ਨੇ, ਤਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੋ ਗਿਆ। ਅੱਗੇ ਦੇਖਦੇ ਆਪਾਂ ਨੈਕਸਟ ਸਲਾਈਡ 'ਤੇ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਜਿਹਦੇ ਵਿੱਚ ਪ੍ਰਕਾਰ, ਜਿਹੜੀ ਕਿਰਿਆ ਦੇ ਹੋਣ ਦਾ ਢੰਗ ਦੱਸਿਆ ਗਿਆ ਹੋਵੇ, ਉਸ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿਰਿਆ ਦੇ ਹੋਣ ਦਾ ਢੰਗ ਦੱਸਿਆ ਗਿਆ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਜਿਵੇਂ ਕਿ ਹੌਲੀ, ਛੇਤੀ, ਇੱਕ ਤਰ੍ਹਾਂ ਪ੍ਰਕਾਰ ਹੈ ਨਾ, ਹੌਲੀ ਕੰਮ ਕਰਨਾ, ਛੇਤੀ ਛੇਤੀ ਕੰਮ ਕਰਨਾ, ਇਸ ਉਸ ਤਰ੍ਹਾਂ, ਇਹ ਸਾਰੇ ਪ੍ਰਕਾਰਵਾਚਕ ਦੇ ਕਿਰਿਆ ਵਿਸ਼ੇਸ਼ਣ ਹੈ। ਕਿਰਿਆ ਦਾ ਜਿਹੜਾ ਪ੍ਰਕਾਰ ਹੈ ਨਾ, ਕੰਮ ਕਰਨ ਦਾ ਪ੍ਰਕਾਰ, ਇਹ ਸਾਰੇ ਇਹਦੇ ਵਿੱਚ ਆ ਜਾਣਗੇ ਪ੍ਰਕਾਰਵਾਚਕ। ਕਾਰਨਵਾਚਕ, ਕਾਰਨਵਾਚਕ ਹੁਣ ਕਾਰਨ ਕੀ ਹੁੰਦਾ ਹੈ? ਪ੍ਰਸ਼ਨ ਦੇ ਨਾਲ ਦਾ ਹੀ ਹੁੰਦਾ ਕਾਰਨਵਾਚਕ, ਪਰ ਇਹਦੇ ਕਿਰਿਆ ਵਿਸ਼ੇਸ਼ਣ ਆਪਾਂ ਦੱਸਣਾ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਜਾਂ ਨਾ ਹੋਣ ਦੇ ਕਾਰਨ ਦਾ ਪਤਾ ਲੱਗੇ, ਉਹਨਾਂ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਇਸ ਲਈ, ਇਹ ਕਾਰਨ ਦੱਸਿਆ ਨਾ ਉਹਨਾਂ, ਮੈਂ ਸਕੂਲ ਨਹੀਂ ਜਾ ਰਿਹਾ, ਇਸ ਲਈ ਉਸਨੇ ਮੈਨੂੰ ਫਾਈਨ, ਜੁਰਮਾਨਾ ਕਰਤਾ,
ਤਦੇ, ਤਦੇ ਸ਼ਬਦ ਹੋ ਗਿਆ, ਤਾਂ ਹੋ ਗਿਆ, ਮੈਂ ਬਿਮਾਰ ਸੀ ਤਾਂ ਸਕੂਲ ਨਹੀਂ ਜਾ ਰਿਹਾ, ਤਾਂ ਇਹ ਕਾਰਨ ਦੱਸਦੇ ਨੇ ਇਹਦੇ ਵਿੱਚ। ਅੱਗੇ ਹੈ ਪਰਿਮਾਣ ਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਮਿਣਤੀ, ਕਿਮਦਾਰ ਜਾਂ ਪਰਿਮਾਣ ਦਾ ਬੋਧ ਹੋਵੇ ਉਸ ਨੂੰ ਪਰਿਮਾਣ ਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਜਰਾ, ਬਹੁਤ, ਇੰਨਾ, ਜਿੰਨਾ, ਰਤਾਕੂੰ, ਇਹ ਸਾਰੇ ਪਰਿਮਾਣ ਨੇ। ਸੰਖਿਆ ਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤਾਂ ਕਿਰਿਆ ਦੀ ਮਿਣਤੀ ਜਾਂ ਦੁਹਰਾਓ ਦਾ ਪਤਾ ਲੱਗੇ ਉਹਨਾਂ ਨੂੰ ਸੰਖਿਆ ਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਕੜੀ ਮੁੜੀ, ਦੁਬਾਰਾ, ਕਈ ਵਾਰ, ਇੱਕ ਇੱਕ, ਦੋ ਦੋ, ਇੱਕੋ ਇੱਕ, ਦੋ ਦੋ, ਇਹ ਸੰਖਿਆ ਵਾਚਕ ਕਿਰਿਆ ਵਿਸ਼ੇਸ਼ਣ ਨੇ। ਨਿਰਣਾ ਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਪਤਾ ਲੱਗੇ, ਨਿਰਣਾ ਪੂਰਵਕ ਗਿਆਨ ਹੋਵੇ ਉਹਨਾਂ ਨੂੰ ਨਿਰਣਾ ਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਜੀ ਹਾਂ, ਆਹੋ ਜੀ, ਚੰਗਾ ਜੀ, ਨਹੀਂ ਜੀ, ਇਹ ਸਾਰੇ ਸ਼ਬਦ ਨਿਰਣਾ ਵਾਚਕ ਵਿੱਚ ਆ ਜਾਣਗੇ। ਨਿਸ਼ਚੈ ਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਬਾਰੇ ਨਿਸ਼ਚੈ ਜਾਂ ਵਿਸ਼ਵਾਸ ਦਾ ਭਾਵ ਪ੍ਰਗਟ ਹੋਏ ਉਹਨਾਂ ਨੂੰ ਨਿਸ਼ਚੈ ਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਬੇਸ਼ੱਕ, ਬਿਲਕੁਲ, ਜ਼ਰੂਰ, ਇਹ ਨਿਸ਼ਚੈ ਕਰਾਉਂਦੇ ਨੇ, ਨਿਸ਼ਚੈ ਦਾ ਬੋਧ ਕਰਵਾਉਂਦੇ ਨੇ। ਗੱਲ ਕਰਦੇ ਆਪਾਂ ਸੰਬੰਧਕ ਦੀ। ਸੰਬੰਧਕ ਜਿਹੜੇ ਸ਼ਬਦ ਵਾਕ ਦੇ ਵਿੱਚ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ। ਇਹ ਪੈੱਨ ਰਾਮ ਦਾ ਹੈ, ਧੋਨੀ ਦੀ ਮੱਝ ਕਾਲੇ ਰੰਗ ਦੀ ਹੈ, ਗਾਇਤਰੀ ਕੋਲ ਇੱਕ ਕੈਮਰਾ ਹੈ, ਇਹ ਸੰਬੰਧ ਇਹੋ ਜਿਹੇ ਨੇ ਜਿਹੜੇ ਕਿ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਾਉਣ। ਜਿਵੇਂ ਦਾ ਹੋ ਗਿਆ, ਦੀ ਹੋ ਗਿਆ, ਇਹ ਸੰਬੰਧ ਕਰਾ ਰਹੇ ਨੇ ਦੂਸਰੇ ਸ਼ਬਦਾਂ ਨਾਲ, ਕੋਲ ਹੋ ਗਿਆ, ਇਸ ਤਰ੍ਹਾਂ ਦੇ ਸ਼ਬਦ ਇਹ ਸੰਬੰਧਕ ਵਿੱਚ ਆ ਜਾਂਦੇ ਨੇ। ਗੀਤਾ ਦੇ ਵਾਲ ਬਹੁਤ ਲੰਬੇ ਨੇ, ਗੀਤਾ ਦੇ ਵਾਲ ਬਹੁਤ ਲੰਬੇ ਨੇ। ਵੇਖੋ, ਦਾ ਹੋ ਗਿਆ, ਦੀ ਹੋ ਗਿਆ, ਕੋਲ ਹੋ ਗਿਆ, ਦੇ ਹੋ ਗਿਆ, ਸ਼ਬਦ ਸੰਬੰਧਕ ਨੇ। ਇਸੇ ਤਰ੍ਹਾਂ ਕੁਝ ਸੰਬੰਧਕ ਸ਼ਬਦ ਹਨ, ਨਾਲ, ਤੇ, ਥਾਂ, ਤੱਕ, ਥੋੜ੍ਹੀ, ਤਾਈਂ, ਇਹ ਹੇਠਾਂ, ਨੇੜੇ, ਕੋਲ, ਸਿਹਤ, ਪਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹਾਂ, ਦੁਆਰਾ, ਇਹ ਸਾਰੇ ਸੰਬੰਧਕ ਨੇ। ਜੇ ਸੰਬੰਧਕ ਨਾ ਹੋਣ ਤਾਂ ਵਾਕ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦਾ। ਜਿਵੇਂ ਇਹ ਪੈੱਨ ਰਾਮ ਦਾ ਹੈ ਦੀ ਥਾਂ 'ਤੇ ਇਹ ਪੈੱਨ ਰਾਮ ਹੈ, ਇਹ ਪੈੱਨ ਰਾਮ ਹੈ, ਇਹਦਾ ਅਰਥ ਜਿਹੜਾ ਮੀਨਿੰਗ ਬਦਲ ਜਾਏਗਾ। ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਦੋ ਪ੍ਰਕਾਰ ਦੇ ਹੁੰਦੇ ਨੇ ਸੰਬੰਧਕ, ਦੋ ਪ੍ਰਕਾਰ ਦੇ, ਪੂਰਨ ਸੰਬੰਧਕ ਅਤੇ ਅਪੂਰਨ ਸੰਬੰਧਕ। ਪੂਰਨ ਕਿਹੜੇ ਹੁੰਦੇ ਨੇ? ਜਿਹੜੇ ਆਪਣੇ ਆਪ ਦੇ ਵਿੱਚ ਪੂਰਨ ਸੰਬੰਧ ਰੱਖਦੇ ਨੇ, ਜਿਹੜੇ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ। ਜਿਵੇਂ ਉਸ ਦਾ ਬੈਟ ਵਧੀਆ ਹੈ, ਕੱਲ੍ਹ ਰਾਮ ਦਾ ਮੈਚ ਹੈ, ਉਪਰੋਕਤ ਵਾਕਾਂ ਦੇ ਵਿੱਚ ਦਾ ਅਤੇ ਨਾਲ, ਇਹ ਸੰਬੰਧਕ ਨੇ। ਅਪੂਰਨ ਸੰਬੰਧਕ ਕਿਹੜੇ ਨੇ? ਜਿਹੜੇ ਸੰਬੰਧਕ ਦਾ ਕੰਮ, ਜਿਹੜੇ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ ਅਤੇ ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ, ਉਹਨਾਂ ਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ। ਜਿਵੇਂ ਕਿ ਮੇਰਾ ਘਰ ਰਾਜੂ ਦੇ ਘਰ ਦੇ ਲਾਗੇ ਹੈ, ਤੁਹਾਡੀ ਸੀਟ ਮੇਰੇ ਤੋਂ ਪਰੇ ਹੈ, ਉਪਰੋਕਤ ਵਾਕਾਂ ਦੇ ਵਿੱਚ ਲਾਗੇ, ਪਰੇ ਸ਼ਬਦ ਅਪੂਰਨ ਸੰਬੰਧਕ ਨੇ। ਨੈਕਸਟ ਆਪਾਂ ਕਰਦੇ ਹਾਂ ਉਪਰੋਕਤ ਵਾਕਾਂ ਦੇ ਵਿੱਚ ਫਿਰ ਵੀ, ਕੀ ਆਦਿ ਸ਼ਬਦ, ਇਹ ਯੋਜਕ ਨੇ। ਆਪਾਂ ਕਰਦੇ ਹਾਂ ਗੱਲ ਕਾਰਕ ਦੀ। ਕਾਰਕ ਕਿਸ ਨੂੰ ਕਹਿੰਦੇ ਨੇ? ਆਪਾਂ ਦੇਖਿਆ ਸੀ ਨਾ, ਇਹਨਾਂ ਦੀ ਕਿਸਮਾਂ ਵੀ ਦੇਖੀਆਂ ਸੀ। ਕਿਸੇ ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਦਾ
ਹੋਰਨਾਂ ਸ਼ਬਦਾਂ ਕਿਰਿਆ ਆਦਿ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਰੂਪਾਂ ਨੂੰ ਕਾਰਕ ਕਿਹਾ ਜਾਂਦਾ। ਕਿਸੇ ਵਾਕਾਂ ਦੇ ਵਿੱਚ ਨਾਵ ਜਾਂ ਪੜਨਾਵ ਦੇ ਹੋਰਨਾਂ ਸ਼ਬਦਾਂ ਦੇ ਕਿਰਿਆ ਆਦਿ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਰੂਪਾਂ ਨੂੰ ਕਾਰਕ ਕਿਹਾ ਜਾਂਦਾ। ਕਾਰਕ ਦੀਆਂ ਕਿਸਮਾਂ ਦੇਖਦੇ ਹਾਂ ਆਪਾਂ। ਕਰਤਾ ਕਾਰਕ, ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਵ ਜਾਂ ਪੜਨਾਵ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਜਿਵੇਂ ਸੁਰਿੰਦਰ ਸਕਬ ਪੜ੍ਹਦਾ ਹੈ ਜਾਂ ਰਕਮ ਪੜ੍ਹਦਾ, ਕੁਝ ਵੀ ਹੋ ਸਕਦਾ, ਕਿਤਾਬ ਪੜ੍ਹਦਾ ਹੈ, ਉਸ ਨੇ ਸਕਬ ਪੜ੍ਹਿਆ, ਤਾਂ ਇਹਦੇ ਵਿੱਚ ਸੁਰਿੰਦਰ ਹੈ ਨਾ ਕਰਤਾ ਕਾਰਕ। ਅੱਗੇ ਹੈ ਕਰਮ ਕਾਰਕ, ਜਦ ਕਿਸੇ ਵਾਕ ਦੇ ਵਿੱਚ ਕਿਰਿਆ ਦੇ ਕੰਮ ਦਾ ਪ੍ਰਭਾਵ ਕਰਤਾ ਤੋਂ ਛੁੱਟ ਦੂਜੇ ਨਾਵ ਜਾਂ ਪੜਨਾਵ 'ਤੇ ਪੈਂਦਾ ਹੈ ਤਾਂ ਉਹ ਨਾਵ ਜਾਂ ਪੜਨਾਵ ਕਰਮ ਕਾਰਕ ਹੁੰਦਾ ਹੈ। ਜਿਵੇਂ ਕਿ ਜਗਦੀਸ਼ ਨੇ ਦੁੱਧ ਪੀਤਾ, ਉਸ ਨੇ ਰਾਜੂ ਨੂੰ ਦੁੱਧ ਪਿਆਇਆ। ਇਸ ਤਰ੍ਹਾਂ ਇਹ ਕਰਮ ਕਾਰਕ ਦੀ ਉਦਾਹਰਣਾਂ ਨੇ। ਕਰਨ ਕਾਰਕ ਕੀ ਹੁੰਦਾ ਹੈ? ਕਰਨ ਕਾਰਕ ਵਾਕ ਦੇ ਵਿੱਚ ਨਾਵ ਜਾਂ ਪੜਨਾਵ ਦੁਆਰਾ ਕਿਰਿਆ ਦਾ ਕੰਮ ਕੀਤੇ ਜਾਏ ਉਸ ਨੂੰ ਕਰਨ ਕਾਰਕ ਕਿਹਾ ਜਾਂਦਾ ਹੈ। ਇਹਦੇ ਵਿੱਚ ਕੀ ਹੈ, ਵਾਕ ਦੇ ਵਿੱਚ ਜਿਸ ਨਾਵ ਜਾਂ ਪੜਨਾਵ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਏ, ਅਤੇ ਉਹਦੇ ਨਾਲ ਹੀ ਕਰਨ ਕਾਰਕ ਕਿਹਾ ਜਾਂਦਾ ਹੈ, ਉਸ ਨੂੰ ਕਰਨ ਕਾਰਕ ਕਿਹਾ ਜਾਂਦਾ। ਸੁਰਿੰਦਰ ਨੇ ਸੱਪ ਨੂੰ ਡਾਂਗ ਨਾਲ ਮਾਰਿਆ। ਦੁਬਾਰਾ ਪੜ੍ਹਦੇ ਹਾਂ, ਕਰਨ ਕਾਰਕ ਨਾਵ ਜਾਂ ਪੜਨਾਵ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਏ ਉਸ ਨੂੰ ਕਰਨ ਕਾਰਕ ਕਿਹਾ ਜਾਂਦਾ। ਸੁਰਿੰਦਰ ਨੇ ਸੱਪ ਨੂੰ ਡਾਂਗ ਨਾਲ ਮਾਰਿਆ, ਸਿਵਟੀ ਨੇ ਸਹੇਲੀ ਰਾਹੀਂ ਚਿੱਠੀ ਭੇਜੀ। ਇਸ ਤਰ੍ਹਾਂ ਦੇ ਉਦਾਹਰਣ ਨੇ ਕਰਨ ਕਾਰਕ ਦੇ। ਸੰਪ੍ਰਦਾਨ ਕਾਰਕ, ਇਹ ਉਹ ਕਾਰਕ ਨੇ ਜਿਹੜੇ ਨਾਵ ਜਾਂ ਪੜਨਾਵ ਲਈ ਵਾਕ ਦਾ ਕਰਤਾ ਕੰਮ ਕਰਦਾ ਹੈ, ਉਸ ਨੂੰ ਸੰਪ੍ਰਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿ ਪਿਤਾ ਨੇ ਬੱਚੇ ਲਈ ਮੁਸ਼ੱਕਤ ਕੀਤੀ, ਪ੍ਰਿੰਸੀਪਲ ਰਾਮ ਨੇ ਕਾਲਜ ਵਾਸਤੇ ਦਿਨ ਰਾਤ ਇੱਕ ਕੀਤਾ। ਇਹ ਸਾਰੇ ਸੰਪ੍ਰਦਾਨ ਕਾਰਕ ਨੇ, ਕਿਸੇ ਦੇ ਵਾਸਤੇ ਕੋਈ ਕੰਮ ਕਰਨਾ, ਕੋਈ ਮਿਹਨਤ ਕਰਨੀ, ਇਸ ਤਰ੍ਹਾਂ ਦੇ ਸੰਪ੍ਰਦਾਨ ਕਾਰਕ। ਅਪਾਦਾਨ ਕਾਰਕ ਕਿਹੜਾ ਹੋਵੇਗਾ? ਨਾਵ ਜਾਂ ਪੜਨਾਵ ਅਤੇ ਕਿਰਿਆ ਦਾ ਕੰਮ ਆਰੰਭ ਹੋਏ ਜਾਂ ਵੱਖ ਹੋਣ ਦਾ ਭਾਵ ਪ੍ਰਗਟ ਕਰੇ ਉਸ ਨੂੰ ਅਪਾਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿ ਸੰਤੋਖ ਦਿੱਲੀ ਆਇਆ, ਬਖਸ਼ੀਸ਼ ਪਾਸੋਂ ਪੈਸੇ ਲੈ ਲੈਣਾ, ਕੋਈ ਚੀਜ਼ ਲੈ ਲੈਣੀ, ਕੋਈ ਦੂਰ ਜਾ ਰਿਹਾ ਹੈ, ਕੋਈ ਚੀਜ਼ ਚੁੱਕ ਲੈਣੀ, ਕਿਸ ਚੀਜ਼ ਤੋਂ ਉਠਾ ਲੈਣੀ, ਜਿਵੇਂ ਮੇਜ਼ ਤੋਂ ਗਲਾਸ ਚੁੱਕ ਲਿਆ, ਇਹ ਵੀ ਅਪਾਦਾਨ ਕਾਰਕ ਦੇ ਉਦਾਹਰਣ ਨੇ। ਸੰਬੰਧ ਕਾਰਕ ਕੀ ਹੁੰਦਾ? ਸੰਬੰਧਕ ਜਾਂ ਸੰਬੰਧ ਕਾਰਕ, ਵਾਕ ਦੇ ਵਿੱਚ ਜਦ ਕਿਸੇ ਨਾਵ ਜਾਂ ਪੜਨਾਵ ਦਾ ਕਿਸੇ ਦੂਜੇ ਨਾਵ ਜਾਂ ਪੜਨਾਵ ਉੱਤੇ ਮਾਲਕੀ ਦਾ ਸੰਬੰਧ ਦੱਸਿਆ ਜਾਵੇ ਉਸ ਨੂੰ ਸੰਬੰਧ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿ ਉਦਾਹਰਣ ਦੇਖਦੇ ਆਪਾਂ, ਇਹ ਸੁਰਜੀਤ ਦੀ ਕੋਠੀ ਹੈ, ਇਹ ਸੰਬੰਧ ਕਾਰਕ ਹੈ ਨਾ, ਸੁਰਜੀਤ ਦੀ ਕੋਠੀ, ਸੁਰਜੀਤ ਨਾਮ ਦਾ ਬੰਦਾ ਹੈ, ਉਹਦੀ ਕੋਠੀ ਹੈ, ਉਹ ਤੇਰਾ ਸਕੂਟਰ ਹੈ। ਅਧਿਕਰਨ ਕਾਰਕ ਕਿਹੜਾ ਹੁੰਦਾ ਹੈ? ਵਾਕ ਦੇ ਵਿੱਚ ਕਿਰਿਆ ਦਾ ਕੰਮ ਜਿਸ ਨਾਵ ਜਾਂ ਪੜਨਾਵ ਦੇ ਆਸਰੇ ਜਿਸ ਥਾਂ ਹੋਏ ਉਸ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ। ਜਿਵੇਂ ਕਿ ਛੱਤ ਉੱਤੇ ਪੜ੍ਹੋ, ਕਮਰੇ ਵਿੱਚ ਬੈਠੋ। ਸੰਬੋਧਨ ਕਾਰਕ, ਹੁਣ ਲਾਸਟ ਵਾਲਾ ਕਾਰਕ ਆਪਣਾ, ਜਿਸ ਵਾਕ ਦੇ ਵਿੱਚ ਨਾਵ ਜਾਂ ਪੜਨਾਵ ਨੂੰ ਸੰਬੋਧਨ ਕਰਕੇ ਕਰਨ ਲਈ ਵਰਤਿਆ ਜਾਏ ਉਸ ਨੂੰ ਸੰਬੋਧਨੀ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿ ਓਏ ਉਲੂਆ, ਸੋਚ ਸਮਝ ਕੇ ਗੱਲ ਕਰ, ਨਹੀਂ ਬੰਤੋ ਤੂੰ ਕਰ ਰਿਹਾ ਹੈ, ਨਹੀਂ ਬੰਤੇ ਤੂੰ ਕਰ ਰਿਹਾ ਹੈ,
ਇਹ ਇੱਕ ਤਰ੍ਹਾਂ ਦਾ ਪ੍ਰਸ਼ਨਵਾਚਕ ਵੀ ਬਣ ਗਿਆ ਅਤੇ ਸੰਬੋਧਨ ਵੀ ਕੀਤਾ ਗਿਆ ਕਿਸੇ ਨੂੰ। ਓਏ ਉਲਵਾ, ਸੋਚ ਸਮਝ ਕੇ ਕੰਮ ਕਰ, ਗੱਲ ਕਰ ਜਾਂ ਸਮਝ ਕੰਮ ਕਰ, ਇਸ ਤਰ੍ਹਾਂ ਦੇ ਇਹ ਵਾਕ ਨੇ। ਹੁਣ ਆਪਾਂ ਗੱਲ ਕਰਦੇ ਹਾਂ ਮੁਹਾਵਰਿਆਂ ਦੀ। ਮੁਹਾਵਰੇ ਬੜੇ ਇੰਪੋਰਟੈਂਟ ਹੋ ਜਾਂਦੇ ਨੇ ਐਗਜ਼ਾਮ ਦੇ ਵਿੱਚ ਤੁਹਾਡੇ। ਜਦੋਂ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਦੇ ਹੋ ਤਾਂ ਜਿਹੜੇ ਮੁਹਾਵਰਾ ਨੇ ਇੱਕ ਦੋ ਪੁੱਛੇ ਹੀ ਜਾਂਦੇ ਨੇ, ਤੁਸੀਂ ਧਿਆਨ ਨਾਲ ਹੀ ਪੜ੍ਹਨੇ ਨੇ ਸਾਰੇ। ਮੈਂ ਇੱਕ ਵਾਰ ਪੜ੍ਹਦਾ ਸਾਰੇ। ਉੱਲੂ ਬੋਲਣੇ, ਉੱਲੂ ਬੋਲਣੇ ਮਤਲਬ ਸੁੰਨਸਾਨ ਹੋਣਾ, ਸੁੰਨਸਾਨ ਜਗ੍ਹਾ ਹੋਣੀ, ਸੁੰਨਸਾਨ ਹੋਣਾ। ਉਹੜ ਪੋੜ ਕਰਨੇ, ਘਰੇਲੂ ਇਲਾਜ ਕਰਨੇ। ਅੱਖੀ ਘੱਟਾ ਪਾਉਣਾ, ਧੋਖਾ ਦੇਣਾ। ਅੱਗ ਵਰੋਣੀ, ਬਹੁਤ ਗਰਮੀ ਪੈਣੀ। ਅੱਗ ਲਾਉਣੀ, ਸ਼ਾਂਤੀ ਭੰਗ ਕਰਨੀ। ਫਿਰ ਹੈ ਇਹਦਾ ਅੱਖਾਂ ਅੱਗੇ ਹਨੇਰਾ ਆਉਣਾ, ਘਬਰਾ ਜਾਣਾ। ਆਪਣੇ ਪੈਰੀ ਆਪ ਕੁਹਾੜਾ ਮਾਰਨਾ, ਆਪਣਾ ਨੁਕਸਾਨ ਆਪ ਕਰਨਾ। ਕਾਹਲ ਗਿੱਟਿਆਂ ਵਿੱਚ ਹੋਣੀ, ਮੂਰਖ ਹੋਣਾ। ਆਟੇ ਵਿੱਚ ਲੂਣ ਆਉਣਾ, ਬਹੁਤ ਘੱਟ ਗਿਣਤੀ ਆਉਣਾ। ਕਪਲਾਹੀ ਹੱਥ ਮਾਰਨੇ, ਆਸਰਾ ਪਾਲਣਾ। ਅਸਮਾਨ ਦੇ ਤਾਰੇ ਤੋੜਨਾ, ਫੜਾ ਮਾਰਨੀਆਂ। ਇੱਟ ਖੜਕਾਉਣਾ, ਝਗੜਾ ਕਰਨਾ। ਇੱਟਾਂ ਖੜਕਾਉਣਾ, ਝਗੜਾ ਕਰਨਾ। ਅੱਗੇ ਹੈ ਈਦ ਦਾ ਚੰਦ ਆਉਣਾ। ਇਹ ਤਾਂ ਬਹੁਤ ਇੰਪੋਰਟੈਂਟ, ਆਪਾਂ ਯੂਜ ਕਰਦੇ ਹਾਂ ਨਾ। ਦੇਰ ਪਿੱਛੋਂ ਮਿਲਣਾ, ਤੂੰ ਤਾਂ ਈਦ ਦਾ ਚੰਦ ਹੋ ਗਿਆ ਕਹਿ ਦਿੰਦੇ ਨਾ। ਇਸ਼ਾਰੇ 'ਤੇ ਨੱਚਣਾ, ਲਾਈ ਲੱਗ ਹੋਣਾ। ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦੇਣਾ, ਲਾਪਰਵਾਹ ਹੋਣਾ। ਸਾਹ ਸੁੱਕਣਾ, ਡਰਨਾ। ਸੱਤੀ ਕੱਪੜੇ ਅੱਗ ਲੱਗਣਾ, ਬਹੁਤ ਗੁੱਸੇ ਵਿੱਚ ਆਉਣਾ। ਸਿਰੇ ਚੜ੍ਹਨਾ, ਕੰਮ ਪੂਰਾ ਹੋਣਾ। ਸਿਰ ਧੜ ਦੀ ਬਾਜ਼ੀ ਲਾਉਣੀ, ਖਤਰਾ ਮੁੱਲ ਲੈਣਾ। ਸਤਰਿਆ ਬਹਤਰਿਆ ਜਾਣਾ, ਕਹਲ ਮਾਰੀ ਜਾਣੀ। ਕਿੱਸਾ ਜਮਾਉਣਾ, ਪ੍ਰਭਾਵ ਪੈਦਾ ਕਰਨਾ। ਹੱਡਾਂ ਵਿੱਚ ਪਾਣੀ ਪੈਣਾ, ਕੋਈ ਕੰਮ ਕਰਨ ਨੂੰ ਜੀ ਨਾ ਕਰਨਾ। ਫਿਰ ਅੱਗੇ ਆਪਣਾ ਹੱਥ ਤੰਗ ਹੋਣਾ, ਪੈਸੇ ਦੀ ਕਮੀ। ਹਵਾ ਦੇ ਘੋੜੇ ਸਵਾਰ ਹੋਣਾ, ਹੈਂਕੜ ਆਉਣੀ। ਹੱਥ ਧੋ ਕੇ ਪਿੱਛੇ ਪੈ ਜਾਣਾ। ਕਿਸੇ ਕੰਮ ਨੂੰ ਨੇਪਰੇ ਚਾੜਨ ਲਈ ਕਪਾ ਇਰਾਦਾ ਕਰਨਾ। ਕੱਖ ਭੰਨ ਕੇ ਦੂਰਾ ਨਾ ਕਰਨਾ, ਕੋਈ ਕੰਮ ਨਾ ਕਰਨਾ। ਕੌੜਾ ਕੁੱਟ ਭਰਨਾ, ਨਾ ਚਾਹੁੰਦਿਆਂ ਹੋਇਆਂ ਵੀ ਗੱਲ ਬਰਦਾਸ਼ਤ ਕਰਨੀ। ਕੀਤੀ ਕਰਾਈ ਖੂਹ ਵਿੱਚ ਪੈਣੀ, ਸਾਰੀ ਮਿਹਨਤ ਬੇਕਾਰ ਜਾਣੀ। ਕਲੇਜਾ ਵਿੰਨਿਆ ਜਾਣਾ, ਕਿਸੇ ਦੀ ਗੱਲ ਦਾ ਬਹੁਤ ਦੁੱਖ ਹੋਣਾ। ਫਿਰ ਅੱਗੇ ਹੈ ਕੱਖਾ ਛਾਨਣੀ, ਵਿਅਰਥ ਕੋਸ਼ਿਸ਼ ਕਰਨਾ। ਖੇਰੂ ਖੇਰੂ ਹੋਣਾ, ਤਬਾਹ ਹੋਣਾ। ਖੂਨ ਸਫੇਦ ਹੋਣਾ, ਅਪਣੱਤ ਖਤਮ ਹੋਣਾ। ਖਾਰ ਪਾਣੀ, ਈਰਖਾ ਕਰਨੀ, ਈਰਖਾ ਰੱਖਣੀ। ਖਿਆਲੀ ਪਲਾਓ ਕੋ ਪਾਉਣੇ, ਫੋਕੀਆਂ ਚਲਾਹਾਂ ਕਰਦੇ ਰਹਿਣਾ। ਫਿਰ ਹੈ ਖੂਨ ਨਚੋੜਨਾ, ਲੁੱਟਣਾ। ਖੂਨ ਨਚੋੜਨਾ, ਲੁੱਟਣਾ। ਲਾਸਟ ਇੱਧਰ ਦੇਖਦੇ ਆਪਾਂ, ਖੂਹ ਖਾਤੇ ਪਾ ਦੇਣਾ। ਇਹਦਾ ਮਤਲਬ ਕੀ ਹੁੰਦਾ? ਦੇਖੋ, ਕੋਈ ਚੀਜ਼ ਅਜਿਹੀ ਥਾਂ ਸੁੱਟਣੀ ਜਿੱਥੋਂ ਲੱਭੇ ਹੀ ਨਾ। ਖਾਨਿਓ ਜਾਣਾ, ਘਬਰਾ ਜਾਣਾ। ਇੱਕ ਹੋਰ ਆਪਾਂ ਪੜ੍ਹਿਆ ਸੀ, ਇਹ ਦੋ ਬੜੇ ਇਹਦੇ ਜ਼ਿਆਦਾ ਬਣਦੇ ਆ ਪੁਆਇੰਟ, ਘਬਰਾ ਜਾਣੇ। ਖਾਨਿਓ ਜਾਣਾ, ਘਬਰਾ ਜਾਣਾ, ਇਹ ਯਾਦ ਰੱਖਣਾ ਤੁਸੀਂ, ਕਿਉਂਕਿ ਇਹੋ ਜਿਹੇ ਪੁੱਛਦੇ ਆ ਐਗਜ਼ਾਮ ਦੇ ਵਿੱਚ। ਗੱਲ ਪੱਲੇ ਬੰਨਣੀ, ਚੰਗੀ ਗੱਲ ਮੰਨ ਲੈਣੀ। ਗੰਜ 'ਚ ਤੁੱਪ ਕਰਨੀ, ਜੋੜ ਮੇਲ ਕਰਨੇ। ਗੰਗਾ ਜਲ ਚੁੱਕਣੀ, ਗੰਗਾ ਦੀ ਸਹੁੰ ਚੁੱਕਣੀ। ਗਿੱਦੜ ਸ਼ੇਰ ਬਣਨਾ, ਕਮਜ਼ੋਰ ਵਿੱਚ ਵੀ ਕਤਾਤ ਆ ਜਾਣੀ।
ਫਿਰ ਹੈ ਗਰਮ ਹੋਣਾ, ਗੁੱਸੇ ਵਿੱਚ ਆ ਜਾਣਾ, ਗਰਮ ਹੋਣਾ ਗੁੱਸੇ ਵਿੱਚ ਆ ਜਾਣਾ। ਇਹ ਤਾਂ ਆਮ ਨੇ, ਘਿਓ ਦੇ ਦੀਵੇ ਬਾਲਣੇ, ਬਹੁਤ ਖੁਸ਼ੀ ਮਨਾਉਣੀ, ਘਰ ਪੂਰਾ ਕਰਨਾ, ਤਸੱਲੀ ਕਰਵਾ ਦੇਣੀ, ਦਿਨਾਂ ਦਾ ਪਰਾਉਣਾ, ਮਰਨ ਕਿਨਾਰੇ ਹੋਣਾ, ਚਾਰ ਚੰਨ ਲੱਗਣੇ, ਸ਼ੋਭਾ ਵਧਣੀ, ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ, ਚੜ੍ਹਦੀ ਕਲਾ ਵਿੱਚ ਰਹਿਣਾ, ਉਤਸ਼ਾਹ ਵਿੱਚ ਰਹਿਣਾ, ਚਿਹਰੇ 'ਤੇ ਹਵਾਈਆਂ ਉੱਡਣੀਆਂ ਹੋਣਾ ਸੀ, ਘਬਰਾ ਜਾਣਾ। ਅੱਗੇ ਦੇਖਦੇ ਹਾਂ, ਛਿੱਲ ਲਾਉਣੀ, ਲੁੱਟ ਲੈਣਾ, ਸ਼ਾਹੀ ਮਾਈ ਹੋ ਜਾਣਾ, ਅਲੋਪ ਹੋ ਜਾਣਾ, ਛਾਤੀ 'ਤੇ ਮੂੰਗ ਦਲਣੀ, ਕਿਸੇ ਦੇ ਸਾਹਮਣੇ ਅਜਿਹਾ ਕੰਮ ਕਰਨਾ ਜਿਸ ਨਾਲ ਅਗਲੇ ਨੂੰ ਦੁੱਖ ਲੱਗੇ, ਪੈੜੇ ਬੋਲ ਬੋਲਣੇ, ਜ਼ਹਿਰ ਉਗਲਣਾ, ਪੈੜੇ ਬੋਲ ਬੋਲਣੇ, ਜ਼ਖਮਾਂ ਦਾ ਵਹਿ ਤਰਨਾ, ਦੁਖੀ ਨੂੰ ਤਰਵਾਸ ਦੇਣੀ। ਫਿਰ ਹੈ ਜਾਨ ਮਾਰਨਾ, ਸਖਤ ਮਿਹਨਤ ਕਰਨੀ, ਚੁੱਗਾ ਚੌੜ ਹੋਣਾ, ਤਬਾਹ ਹੋਣਾ, ਝੜਪ ਲੈਣੀ, ਲੜਾਈ ਲੈਣੀ, ਕਟੇ ਵਰਗਾ ਜਵਾਬ ਦੇਣਾ, ਸਿੱਧੀ ਨਾ ਕਰ ਦੇਣੀ, ਜਾਂ ਖਰਾ ਜਵਾਬ ਦੇਣਾ ਕਹਿ ਦਿੰਦੇ ਨੇ। ਅੱਗੇ ਆਪਣਾ ਪੁਆਇੰਟ, ਕਟਰਾ ਮਾਰਨਾ, ਇਹਦੇ ਵਿੱਚ ਭਟਕਦੇ ਫਿਰਨਾ, ਠੁੱਕ ਵਜਾ ਕੇ ਵੇਖਣਾ, ਚੰਗੀ ਤਰ੍ਹਾਂ ਪਰਖ ਕਰ ਲੈਣੀ, ਡੰਗ ਮਾਰਨਾ, ਗੁਜ਼ਾਰਾ ਕਰਨਾ, ਟੇਢੀ ਪੀੜਾਂ ਪੈਣੀਆਂ, ਬਹੁਤ ਹੱਸਣਾ, ਕੱਢੀ ਹਫ਼ਤੇ ਕੋਈ ਨਾ ਬੁੱਝੇ, ਅੰਦਰ ਖਾਤੇ ਸਹੀ ਜਾਣਾ, ਢਹਿੰਦਿਆਂ ਕਲਾ ਵਿੱਚ ਜਾਣਾ, ਦੁੱਖ ਹੋਣਾ, ਤੱਤੀ ਵਾਹ ਨਾ ਲੱਗਣੀ, ਕੋਈ ਦੁੱਖ ਨਾ ਹੋਣਾ, ਤਰਲੋ ਮੱਛੀ ਹੋਣਾ, ਉਤਾਵਲੇ ਹੋਣਾ, ਤੀਲੀ ਲਾਉਣੀ, ਲੜਾਈ ਝਗੜਾ ਕਰਵਾਉਣਾ। ਫਿਰ ਅੱਗੇ ਹੈ ਤਿੱਤਰ ਹੋਣਾ, ਇੱਕਦਮ ਦੌੜ ਜਾਣਾ, ਕਹਿੰਦੇ ਨਾ ਕਿ ਤਿੱਤਰ ਹੋ ਜਾ ਇੱਥੋਂ, ਤੇੜਾਂ ਪੈ ਜਾਣੀਆਂ, ਆਪਸ ਵਿੱਚ ਫੁੱਟ ਪੈਣੀ, ਤਿਲ ਸੁੱਟਿਆਂ ਧਰਤੀ 'ਤੇ ਨਾ ਪੈਣਾ, ਬਹੁਤ ਪੀੜ ਆਉਣੀ, ਤੇਲ ਚੋਲਾ ਚੋਣਾ, ਸਵਾਗਤ ਕਰਨਾ, ਤੇਲ ਚੋਣਾ, ਸਵਾਗਤ ਕਰਨਾ, ਜਦੋਂ ਕੋਈ ਵਹੀਕਲ ਲਿਆਉਂਦੇ ਆ, ਜਾਂ ਕਈ ਵਾਰ ਦੇਖਦੇ ਹੋ ਤੁਸੀਂ ਵੀਡੀਓ ਵਿੱਚ ਵੀ, ਤੇਲ ਚੋਂਦੇ ਆ, ਹੈ ਨਾ, ਸਵਾਗਤ ਕਰਦੇ ਨੇ। ਇਹ ਇੱਕ ਰਸਮ ਵੀ ਹੁੰਦੀ ਹੈ, ਕੁੱਖੋਂ ਤੋੜਨੇ ਦੁਖੀ ਕਰਨਾ, ਕੁੱਖੋਂ ਤੋੜਨੇ ਦੁਖੀ ਕਰਨਾ, ਦਰ ਦਰ ਕੰਬਣਾ, ਬਹੁਤ ਡਰਨਾ, ਥਾਪੀ ਦੇਣੀ, ਹੱਲਾਸ਼ੇਰੀ ਦੇਣੀ। ਅੱਗੇ ਆਪਣੇ ਚੱਲ ਪਏ ਅਖਾਣ, ਅਖਾਣ ਹੁਣ ਆਪਾਂ ਸਾਰੇ ਪੜ੍ਹੀਏ ਕਿ ਨਾ ਪੜ੍ਹੀਏ, ਦੇਖਦੇ ਹਾਂ, ਪੜ੍ਹਦੇ ਦੇਖਦੇ ਹਾਂ ਸਲਾਈਡ ਕਿੰਨੀਆਂ ਨੇ ਅਖਾਣ ਤੋਂ ਬਾਅਦ। ਸਲਾਈਡਸ ਤਾਂ ਬਹੁਤ ਨੇ, ਅਜੇ ਬੜਾ ਕੰਮ ਪਿਆ ਤੁਹਾਡਾ, ਸਾਰਾ ਮੈਰਾਥਨ ਦੇ ਵਿੱਚ ਕੰਪਲੀਟ ਤੁਹਾਡੀ ਵਿਆਕਰਨ ਹੋ ਜਾਏਗੀ ਜੇ ਕਰਨਾ ਚਾਹੋਗੇ ਤਾਂ। ਬੜਾ ਕੁਝ ਪਿਆ ਇਹਦਾ ਕਰਨ ਵਾਲਾ, ਕੋਈ ਨਾ 2 ਘੰਟੇ ਦੀ ਵੀਡੀਓ ਬਣ ਜਾਏਗੀ, 3 ਦੀ ਬਣ ਜਾਏਗੀ, ਮੈਂ ਬਣਾ ਦਿੰਦਾ, ਪਰ ਤੁਸੀਂ ਦੇਖ ਲੈਣੀ ਇੱਕ ਵਾਰ, ਤੁਹਾਡੀ ਵਿਆਕਰਨ ਪੂਰੀ ਕੰਪਲੀਟ ਹੋ ਜਾਏਗੀ। ਆਪਾਂ ਅਖਾਣ ਤੋਂ ਹੁਣ ਸ਼ੁਰੂ ਕਰਦੇ ਹਾਂ, ਅਖਾਣ ਜਲਦੀ ਜਲਦੀ ਕਰ ਦਿੰਦੇ ਹਾਂ, ਥੋੜ੍ਹਾ ਸਪੀਡ ਤੁਸੀਂ ਸਲੋਅ ਕਰ ਲੈਣਾ ਬਾਅਦ 'ਚ। ਅਖਾਣ ਅਖਾਣ ਅਖਾਣ, ਆਜੋ ਆਜੋ ਆਜੋ, ਹਾਂਜੀ ਅਖਾਣ ਕਿੱਥੇ ਆ, ਅਖਾਣ ਵਾਲੀ ਸਲਾਈਡ ਇਹ ਰਹੀ, ਹਾਂਜੀ। ਸਸਤਾ ਰੋਵੇ ਵਾਰੋ ਵਾਰ, ਮਹਿੰਗਾ ਰੋਵੇ ਇੱਕੋ ਵਾਰ, ਸਸਤਾ ਰੋਵੇ ਵਾਰੋ ਵਾਰ, ਮਹਿੰਗਾ ਰੋਵੇ ਇੱਕੋ ਵਾਰ। ਸਸਤੀ ਸ਼ੈ ਖਰਾਬ ਹੋ ਜਾਂਦੀ ਹੈ, ਅਤੇ ਜਿਹੜੀ ਕੜੀ ਮੋੜੀ ਨਵੀਂ ਖਰੀਦਣੀ ਪੈਂਦੀ, ਅਤੇ ਜਿਹੜੀ ਮਹਿੰਗੀ ਸ਼ੈ ਹੁੰਦੀ ਨਾ, ਉਹ ਕੀ ਹੁੰਦਾ, ਉਹ ਕਈ ਵਾਰੀ ਖਰੀਦੀ ਹੋਈ ਕਈ ਚਿਰ ਲੰਘਾ ਦਿੰਦੀ। ਸੌਂ ਦੇਈਏ ਜੀ ਜੀ ਦੀ, ਨਾ ਪੁੱਤ ਦੀ ਨਾ ਧੀ ਦੀ, ਆਦਮੀ ਆਪਣੇ ਆਪ ਬਾਰੇ ਇੱਕ ਕਿਸੇ ਗੱਲ ਦਾ ਭਰੋਸਾ, ਯਕੀਨ ਦੀ ਵਾਹ ਜਾਂ ਜ਼ਿੰਮੇਵਾਰੀ ਉਠਾ ਸਕਦਾ ਹੈ, ਹੋਰ ਕਿਸੇ ਦੇ ਮਨ ਦੀ ਕੋਈ ਪਤਾ ਨਹੀਂ ਹੁੰਦਾ। ਸਹੇ ਦੀ ਨਹੀਂ,
ਮੈਨੂੰ ਪਹੇ ਦੀ ਪਈ ਹੈ। ਜਦ ਕੋਈ ਬੁੱਲ ਰਹੀ ਕਿਸੇ ਨੂੰ ਨੁਕਸਾਨ ਪਹੁੰਚਾਵੇ ਤਾਂ ਉਸ ਤੋਂ ਦੂਜੇ ਨੂੰ ਚਿੰਤਾ ਹੋ ਜਾਵੇ, ਕੀਮਤਾਂ ਇਹ ਲੀ ਹੀ ਪੈ ਜਾਵੇ, ਤਦ ਵਰਤਦੇ ਹਨ ਸਹੇ ਦੀ ਨਹੀਂ ਮੈਨੂੰ ਪਹੇ ਦੀ ਪਈ ਹੈ। ਸ਼ਕਲ ਮੋਮਨਾ ਕਰਤੂਤ ਕਾਫਰਾਂ ਉੱਤੋਂ ਬੀਬੀਆਂ ਦਾੜੀਆਂ ਵਿੱਚੋਂ ਕਾਲੇ ਕਾਂ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਬਾਹਰੋਂ ਨੇਕ ਅਤੇ ਭਜਕਣੀ ਜਾਪਣਾ, ਜਿਹੜਾ ਮਤਲਬ ਰੱਬ ਦਾ ਨਾਮ ਜਪਣਾ, ਪਰ ਕੰਮ ਕਰਨੇ ਪੈੜੇ ਅਤੇ ਬੇਧਰਮੀਆਂ ਵਾਲੇ, ਬੇਧਰਮ ਵਾਲੇ। ਅੱਗੇ ਦੇਖਦੇ ਹਾਂ, ਸੱਜਣ ਛੱਡੀਏ ਰੰਗ ਸਿਉਂ ਬਹੁੜ ਵੀ ਆਵਣ ਕੰਮ। ਜੇ ਸੱਜਣ ਮਿੱਤਰਾਂ ਤੋਂ ਵਿਛੜਨਾ ਅਤੇ ਅੱਡ ਹੋਣਾ ਹੀ ਪਵੇ ਤਾਂ ਰੁੱਸ ਲੜ ਕੇ ਨਹੀਂ ਸਗੋਂ ਸੁਲਾ ਸਫਾਈ ਨਾਲ ਜਾਣਾ ਚਾਹੀਦਾ ਹੈ, ਤਾਂ ਜੋ ਫਿਰ ਵੀ ਕੰਧੇ ਕਦੇ ਆ ਕੇ ਕਸਕ ਨਾ ਰਹਿ ਜਾਏ, ਮਤਲਬ ਉਹਨਾਂ ਦੀ। ਫਿਰ ਸੱਤ ਡਿੱਗਾ ਜਹਾਨ ਡਿੱਗਾ, ਜਦ ਕਿਸੇ ਦੇ ਆਚਰਣ ਜਾਂ ਧਰਮ ਜਾਂਦਾ ਰਹੇ ਤਾਂ ਸਮਝੋ ਉਹਦਾ ਸਭ ਕੁਝ ਹੀ ਰਹਿ ਗਿਆ, ਧਰਮਹੀਨ ਹੋ ਗਿਆ, ਉਹ ਸਭ ਹੀਣ ਹੋ ਗਿਆ। ਸੱਦੀ ਨਾ ਪੁੱਛੀ ਮੈਂ ਲਾੜੇ ਦੀ ਫੁੱਫੀ, ਜਾਂ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਇਹ ਬਹੁਤ ਇੰਪੋਰਟੈਂਟ ਹੈ। ਜਦ ਕੋਈ ਬੰਦੇ ਦੇ ਬਦੇ ਬਦੀ ਅਗਾਂਹ, ਬਦੋ ਬਦੀ ਗੀਤ ਵੀ ਚੱਲ ਰਿਹਾ ਅੱਜ ਕੱਲ੍ਹ, ਬਦੇ ਬਦੀ ਅਗਾਂਹ ਚੌਧਰੀ ਬਣਦਾ ਫਿਰੇ ਅਤੇ ਕਹਿੰਦੇ ਨੇ ਕਿ ਵਾਧੂ ਦਖਲ ਦੇਵੇ, ਬਦੋ ਬਦੀ ਖੜ ਪੈਚ ਬਣਨ ਦੇ ਯਤਨ ਕਰੇ ਤਾਂ ਉਸ ਨੂੰ, ਇਹ ਵਿਆਹਾਂ ਵਿੱਚ ਇਹੋ ਜਿਹਾ ਕਈ ਵਾਰ ਹੋ ਜਾਂਦਾ ਕਿ ਜਿਹੜਾ ਜ਼ਿਆਦਾ ਆਗੂ ਬਣਦੇ ਨੇ ਜਾਂ ਕਈ ਆਗੂ ਲੀਡਰ ਵੀ ਇਹੋ ਜਿਹੇ ਹੁੰਦੇ ਨੇ, ਫਿਰ ਉਹਨਾਂ ਲਈ ਇਹ ਢੁੱਕਵਾਂ ਅਖਾਣ ਬਣਦਾ ਕਿ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਫਿਰ ਅੱਗੇ ਹੈ, ਸੱਪ ਨੂੰ ਸੱਪ ਲੜੇ ਅਤੇ ਵਿਹੋਕੀ ਕਿਹਨੂੰ ਚੜੇ, ਵਿਹੋਕਣੀ ਕਿਹਨੂੰ ਚੜੇ। ਜਦ ਦੋ ਕੋਈ ਇਹ ਚੱਲ ਛੱਡ, ਆਪਾਂ ਨੂੰ ਇਹਦੇ ਵਿੱਚ ਸਪੈਲਿੰਗ ਮਿਸਟੇਕ ਜ਼ਿਆਦਾ ਨੇ। ਸੱਭੇ ਭੇਡਾਂ ਮੂੰਹ ਕਾਲੀਆਂ, ਇੱਥੇ ਸਾਰੇ ਦੇ ਸਾਰੇ ਬੰਦੇ ਹੀ ਪੈੜੇ ਹਨ। ਸੱਭੇ ਭੇਡਾਂ ਮੂੰਹ ਕਾਲੀਆਂ, ਸਾਂਝੀ ਹਾਂਡੀ ਚੁਰਾਹੇ ਫੁੱਟੇ, ਜਿਹੜ ਕੇ ਕੰਮ ਜਿਹੜੇ ਕੰਮ ਦੇ ਜ਼ਿੰਮੇਵਾਰੀ ਬਹੁਤਿਆਂ ਦੇ ਸਿਰ ਹੋਵੇ ਉਹ ਕਦੇ ਵੀ ਸਿਰੇ ਨਹੀਂ ਚੜਦਾ। ਇਸ ਤਰ੍ਹਾਂ ਹੀ ਹੋਣਾ, ਕਦੇ ਵੀ ਨੇਪਰੇ ਨਹੀਂ ਚੜਦਾ, ਨੇਪਰੇ ਜਾਂ ਸਿਰੇ ਇੱਕੋ ਹੀ ਗੱਲ ਹੈ। ਕੋਈ ਵੀ ਉਹਦੇ ਵੱਲ ਧਿਆਨ ਨਹੀਂ ਕਰਦਾ, ਸਾਂਝੀ ਚੀਜ਼ 'ਤੇ ਕੋਈ ਸੰਭਾਲ ਨਹੀਂ ਕਰਦਾ, ਸਾਂਝਾ ਬਾਬਾ ਕੋਈ ਨਾ ਪੱਟੇ, ਜਿਹੜੇ ਕੰਮ ਦੀ ਜ਼ਿੰਮੇਵਾਰੀ ਬਹੁਤਿਆਂ ਦੇ ਸਿਰ ਹੋਵੇ ਉਹ ਕਦੇ ਵੀ ਨੇਪਰੇ ਨਹੀਂ ਚੜਦਾ। ਇਹ ਸੇਮ ਹੀ ਮੁਹਾਵਰਾ ਹੈ, ਇਹਦਾ ਅਖਾਣ ਹੈ, ਮੁਹਾਵਰੇ ਅਤੇ ਅਖਾਣ ਦੇ ਵਿੱਚ ਫਰਕ ਹੁੰਦਾ ਹੈ, ਠੀਕ ਹੈ। ਸਾਨੂੰ ਸੱਜਣ ਸੌ ਮਿਲੇ ਗਲੀ ਲੱਗੀਆਂ ਬਾਹੀਂ, ਗਲ ਲੱਗੀਆਂ ਬਾਹੀਂ, ਜਦ ਕਿਸੇ ਨੂੰ ਉਹਦੇ ਨਾਲੋਂ ਵੀ ਮਾੜੇ ਜਾਂ ਗਰੀਬ ਕਸਾ ਮਿੱਤਰ ਟੱਕਰ ਪੈਣ ਤਾਂ ਕਹਿੰਦੇ ਹਨ। ਸਾਨੂੰ ਸੱਜਣ ਸੌ ਮਿਲੇ ਗਲੀ ਲੱਗੀਆਂ ਬਾਹੀਂ, ਸਾਡੇ ਉੱਤੇ ਜੁਲੀਆਂ ਉਹਨਾਂ 'ਤੇ ਉਹ ਵੀ ਨਹੀਂ। ਇਹ ਕਦੋਂ ਵਰਤਿਆ ਜਾਂਦਾ ਹੈ? ਇਹ ਅਖਾਣ ਜਦ ਕਿਸੇ ਨੂੰ ਉਹਦੇ ਨਾਲੋਂ ਵੀ ਮਾੜੇ ਜਾਂ ਗਰੀਬ ਕਿਸੇ ਮਿੱਤਰ ਦੇ ਟੱਕਰ ਪੈਣ 'ਤੇ ਕਹਿੰਦੇ ਨੇ। ਸਾਰਾ ਜਾਂਦਾ ਵੇਖੀਏ ਅੱਧਾ ਦੇਈਏ ਵੰਡ, ਜਦੋਂ ਬਹੁਤਾ ਨੁਕਸਾਨ ਹੁੰਦਾ ਦਿਸਦਾ ਹੈ ਤਾਂ ਫਿਰ ਆਪਣੇ ਆਪ ਹੀ ਥੋੜ੍ਹਾ ਜਿਹਾ ਨੁਕਸਾਨ ਚੱਲਿਆ ਰਾਸ ਪੂੰਜੀ ਜਿਹੜੀ ਬਚ ਸਕਦੀ ਹੈ ਹੋਵੇ ਤਾਂ ਉਸ ਥੋੜ੍ਹੇ ਨੁਕਸਾਨ ਦੀ ਖੁਸ਼ੀ ਨਾਲ ਚੱਲ ਲੈਣਾ ਚਾਹੀਦਾ। ਫਿਰ ਅੱਗੇ ਹੈ, ਸਿਰ 'ਤੇ ਨਹੀਂ ਕੁੰਡਾ ਅਤੇ ਹਾਥੀ ਫਿਰੇ ਲੁੰਡਾ, ਜਦ ਕਿਸੇ ਨੂੰ ਰੋਕਣ ਵਰਜਣ ਵਾਲਾ ਕੋਈ ਨਾ ਹੋਵੇ ਅਤੇ ਬੇਲਗਾਮੇ ਘੋੜੇ ਵਾਂਗ ਜਿੱਧਰ ਜੀ ਕਰੇ ਪਿਆ ਫਿਰੇ ਅਤੇ ਜੋ ਜੀ ਕਰੇ ਕਰਦਾ ਫਿਰੇ ਤਾਂ ਇਹ ਕਹਿੰਦੇ ਹਨ, ਠੀਕ ਹੈ। ਅੱਗੇ ਦੇਖਦੇ ਹਾਂ, ਸੌ ਸਿਆਣਿਆਂ ਇੱਕੋ ਮੱਤ, ਮੂਰਖ ਆਪੋ ਆਪਣੀ ਸਪਸ਼ਟ ਹੈ। ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਮਾੜੇ ਆਦਮੀ ਦੇ ਜਿਹੜੇ
ਸੱਟਾਂ ਮਾਰ ਕੇ ਉਹਨਾਂ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਕਤੜਾ ਆਦਮੀ ਕੋਈ ਸੱਟ ਨਾਲ ਕਰ ਸਕਦਾ ਹੈ। ਤਕੜਾ ਜਾਂ ਕਤੜਾ, ਤਕੜਾ ਹੀ ਹੋਣਾ ਇਹਦੇ ਵਿੱਚ ਤਾਂ। ਮੈਂ ਸਪੈਲਿੰਗ ਮਿਸਟੇਕ ਜ਼ਿਆਦਾ ਨੇ ਪਰ ਉਹਨਾਂ ਤੁਸੀਂ ਧਿਆਨ ਨਹੀਂ ਦੇਣਾ। ਸੌ ਦਾਰੂ ਇੱਕ ਗਾਓ, ਸੌ ਚਾਚਾ ਇੱਕ ਪਿਓ, ਸਪਸ਼ਟ ਹੈ। ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ, ਇਹ ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ ਕੀ ਹੈ, ਚੋਰਾਂ ਉਚਕਿਆਂ ਨੂੰ ਸਦਾ ਸਫਲਤਾ ਨਹੀਂ ਮਿਲਦੀ, ਸਦਾ ਹੀ ਉਹ ਸਫਲ ਨਹੀਂ ਹੁੰਦੇ ਚੋਰ, ਕਦੇ ਨਾ ਕਦੇ ਉਹ ਸਾਧੂਆਂ ਦਾ ਮੌਕਾ ਮਿਲਦਾ ਹੈ, ਭਲੇ ਮਾਨਸਾ ਦਾ ਮੌਕਾ ਮਿਲਦਾ ਹੈ। ਸੌਣਾ ਰੋੜੀਆਂ 'ਤੇ ਅਤੇ ਸੁਪਨੇ ਲੈਣੇ ਸ਼ੀਸ਼ ਮਹਿਲਾਂ ਦੇ, ਆਪਣੇ ਵੀ ਤੋਂ ਵੱਧ ਕੇ ਆਸਾਂ ਲਾਉਣੀਆਂ, ਮਤਲਬ ਆਪਦੀ ਜਿਹੜੀ ਆਰਥਿਕ ਸਥਿਤੀ ਘੱਟ ਹੋਏ ਅਤੇ ਉਹਦੇ ਤੋਂ ਵੱਧ ਕੇ ਆਸਾਂ ਲਗਾਉਣੀਆਂ, ਖਵਾਹਿਸ਼ਾਂ ਪ੍ਰਗਟ ਕਰਨੀਆਂ। ਅੱਗੇ ਦੇਖਦੇ ਆਪਾਂ, ਹੱਸਣੇ ਰਹਿ ਵਸਣੇ, ਹੱਸਣੇ ਜਿਹੜੇ ਹੱਸਦੇ ਨੇ ਉਹ ਫਸਦੇ ਰਹਿੰਦੇ ਨੇ, ਹੱਸਦੇ ਖੇਡਦੇ ਅਤੇ ਖਿੜੇ ਮੱਥੇ ਰਹਿਣ ਵਾਲੇ ਸਦਾ ਸੁਖੀ ਹੁੰਦੇ ਹਨ। ਹਸਾਏ ਦਾ ਨਹੀਂ ਨਾਂ ਨਹੀਂ, ਹਸਾਏ ਦਾ ਨਾਂ ਨਹੀਂ ਰਵਾਏ ਦਾ ਨਾਂ, ਜਿਹੜੇ ਸੁੱਖ ਦਿੱਤੇ ਉਹਨਾਂ ਨੂੰ ਤਾਂ ਭੁੱਲ ਗਏ, ਜੇਕਰ ਕੋਈ ਤਕਲੀਫ ਦਿੱਤੀ ਗਈ ਤਾਂ ਉਹ ਚੇਤੇ ਰਹਿ ਗਈ, ਇਸ ਲਈ ਇਹ ਵਰਤਿਆ ਗਿਆ ਅਖਾਣ। ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਕੰਮ ਵਿਗੜ ਗਿਆ ਤਾਂ ਸਹਿਜ ਹੀ ਜਾਂਦਾ ਹੈ, ਪਰ ਵਿਗੜੇ ਕੰਮ ਨੂੰ ਕਠੀ ਕਰਨਾ ਬੜਾ ਔਖਾ ਹੁੰਦਾ ਹੈ। ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੋਏ, ਇਹਦਾ ਮਤਲਬ ਕੀ ਹੈ, ਜੇ ਵਿਰੋਧੀਆਂ ਅੱਗੇ ਚੁੱਕੀਏ ਚੁੱਕਦੇ ਜਾਈਏ ਤਾਂ ਉਹ ਅੱਗੋਂ ਹੋਰ ਬੂਹੇ ਆਈ ਜਾਂਦੇ ਨੇ, ਕਰਡਾਈ ਵਰਤਿਆ ਤਾਂ ਉਹ ਸੂਤ ਆਉਂਦੇ ਹਨ, ਮਤਲਬ ਕਰਡਾਈ ਆਪ ਨੂੰ ਵੀ ਅੱਗੋਂ ਔਖਾ ਹੋਣਾ ਪੈਂਦਾ ਹੈ। ਕਈ ਵਾਰ ਆਪਾਂ ਪੋਲੇ ਪੈਰੀ ਪੈ ਜਾਈਗਾ ਕਿ ਚੱਲ ਕੁਝ ਨਹੀਂ ਹੁੰਦਾ, ਚੱਲ ਕਹਿ ਕੇ ਛੱਡ ਦੇਈਗਾ। ਹੱਥਾਂ ਬਾਜ ਕਰਾ ਰਿਹਾ ਵੈਰੀ ਮਿੱਤ ਨਾ ਹੋਏ, ਇਹਦੇ ਲਈ ਅਖਾਣ ਵਰਤਿਆ ਗਿਆ ਹੈ ਕਿ ਬੱਖੇ ਪੈ ਜਾਣਾ ਚਾਹੀਦਾ, ਕਿ ਕੋਈ ਬੱਖੇ ਪੈਂਦਾ ਵੀ ਆਪਣੇ ਪਹਿਲਾਂ ਜ਼ਿਆਦਾ ਸਿਰੇ ਚੜ੍ਹੀ ਜਾਂਦਾ ਹੈ, ਵਾਰ ਵਾਰ ਆਪਾਂ ਇਗਨੋਰ ਕਰਦੇ ਪਏ ਹਾਂ ਤਾਂ ਫਿਰ ਅਖੀਰ 'ਤੇ ਉਸ ਨੂੰ ਜਵਾਬ ਦੇਣਾ ਵੀ ਚਾਹੀਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਹੈ ਕਿ ਜ਼ੁਲਮ ਸਹਿਣਾ ਵੀ ਇੱਕ ਤਰ੍ਹਾਂ ਦਾ ਪਾਪ ਹੈ। ਹਮ ਨਾ ਵਿਆਹੇ ਤਾਂ ਕਾਹਦੇ ਸਾਹੇ, ਇਹ ਕਿਸੇ ਸ਼ਹਿ ਦਾ ਹੋਰਨਾਂ ਨੂੰ ਪਾਵੇਂ ਕਿੰਨਾ ਸੁੱਖ ਲਾਭ ਪਿਆ ਹੋਵੇ, ਜੇ ਸਾਨੂੰ ਉਹ ਸੁੱਖ ਲਾਭ ਨਹੀਂ ਨਸੀਬ ਤਾਂ ਉਹ ਸ਼ਹਿ ਜਿਹੀ ਹੋਈ ਤੇ ਹੀ ਨਾ ਹੋਈ। ਹਾਂ ਜੀ ਹਾਂ ਕਹਿਣਾ, ਸਦਾ ਸੁਖੀ ਰਹਿਣਾ, ਅਗਲੇ ਦੀ ਆਦਰ ਸਤਿਕਾਰ ਕਰਕੇ ਵਰਤਣਾ ਵਿਚਰਨਾ, ਸੁਖੀ ਰਹਿਣਾ ਦਾ ਸਾਧਨ ਵਸੀਲਾ ਹੈ। ਹਾੜੇ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ, ਮਾੜੇ ਨਿਤਾਣੇ ਬੰਦੇ ਦਾ ਗੁੱਸਾ ਉਹਨੂੰ ਹੀ ਸਾੜਦਾ ਪੁੰਦਾ ਅਤੇ ਦੁਖੀ ਕਰਦਾ ਹੈ, ਅਤੇ ਹੋਰ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਹਾਥੀ ਲੰਘ ਗਿਆ ਪੂਛ ਬਾਕੀ ਰਹਿ ਗਈ, ਅਤੇ ਬਹੁਤੀ ਗਈ ਵਿਆਹ ਅਤੇ ਥੋੜ੍ਹੀ ਗਈ ਆ, ਕੰਮ ਦਾ ਬਹੁਤ ਵਡੇਰਾ ਅਤੇ ਅਖੋਰਾ ਹਿੱਸਾ ਲੰਘ ਗਿਆ, ਐਵੇਂ ਥੋੜ੍ਹਾ ਜਿਹਾ ਮਾਮੂਲੀ ਜਿਹਾ ਰਹਿ ਗਿਆ, ਉਦੋਂ ਵਰਤਿਆ ਜਾਂਦਾ ਇਹ ਖਾਣ। ਹੀਲੇ ਰਿਜਕ ਬਹਾਨੇ ਮੌਤ, ਉੱਦਮ ਅੱਗੇ ਲਛਮੀ ਪੱਖੇ ਅੱਗੇ ਪਾਉਣ, ਹੱਥ ਪੈਰੀ ਹਿਲਾਇਆ ਬਿਨਾਂ ਕੁਝ ਨਾ ਬਣਿਆ, ਮਤਲਬ ਹੱਥ ਪੈਰ ਕਰਮ ਤਾਂ ਕੁਝ ਨਾ ਕੁਝ ਕਰਨਾ ਹੀ ਪੈਂਦਾ। ਹੋਰੀ ਨੂੰ ਹੋਰੀ ਦੀ, ਅੰਨੇ ਨੂੰ ਡਗੋਰੀ ਦੀ, ਜਿਸ ਚੀਜ਼ ਦੀ ਕਿਸੇ ਨੂੰ ਲੋੜ ਹੁੰਦੀ ਤਾਂ ਉਹਨੂੰ ਉਸੇ ਦਾ ਹੀ ਖਿਆਲ ਖਿਫਰ ਰਹਿੰਦਾ ਹੈ, ਉਹਦਾ ਹੀ ਫਿਕਰ ਰਹਿੰਦਾ ਉਹਨੂੰ। ਕੱਖਾਂ ਦੀ ਕੁੱਲੀ ਦੰਦ ਖੰਡ ਦਾ ਪਾੜਛਾ, ਜਦੋਂ ਕਿਸੇ ਘਟੀਆ ਸਸਤੀ ਚੀਜ਼ ਦੀ ਸਜਾਵਟ ਬੜੀ ਵਧੀਆ ਕੀਮਤੀ ਚੀਜ਼ ਨਾਲ ਕੀਤੀ ਹੋਈ ਹੋਵੇ ਤਾਂ ਇਹ ਕਹਿੰਦੇ ਨੇ। ਕੱਖਾਂ ਦੀ ਬੇੜੀ ਅਤੇ ਬਾਂਦਰ ਮਲਾਹ,
ਜਦ ਬਹੁਤ ਔਖਾ ਤੇ ਸਿਆਣਾ ਨੇਕ ਦੇ ਰਨ ਵਾਲਾ ਕੰਮ ਕਿਸੇ ਮੂਰਖ ਅਤੇ ਅਣਜਾਣ ਬੰਦੇ ਦੇ ਸਪੁਰਦ ਕੀਤਾ ਜਾ ਗਿਆ ਹੋਵੇ ਤਾਂ ਉਸ ਨੂੰ ਕਹਿੰਦੇ ਹਨ। ਹੋਰ ਵੀ ਅਖਾਣ ਨੇ ਬੜੇ ਸਾਰੇ ਆਪਣੇ ਕੋਲ। ਕੰਡੇ ਨਾਲ ਹੀ ਕੰਡਾ ਕੱਢੀ ਦਾ, ਕੰਡੇ ਨਾਲ ਹੀ ਕੰਡਾ ਕੱਢੀ ਦਾ, ਜਿਹੋ ਜਿਹਾ ਕੋਈ ਹੋਵੇ ਉਸ ਨਾਲ ਉਹੋ ਜਿਹਾ ਵਰਤਾਰਾ ਕਰਨਾ ਚਾਹੀਦਾ, ਸਾਵਾ ਬੰਦਾ ਹੀ ਲੈ ਸਕਦਾ। ਅੱਗੇ ਦੇਖਦੇ ਆਪਾਂ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ। ਇਹ ਇੰਪੋਰਟੈਂਟ ਹੈ, ਬਹੁਤ ਵਾਰ ਰਿਪੀਟਡ ਵੀ ਹੋਇਆ ਇਹ ਐਗਜ਼ਾਮ ਦੇ ਵਿੱਚ। ਦੇਖ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਅਜੇ ਹੱਥ ਪੱਲੇ ਕੁਛ ਵੀ ਨਹੀਂ ਆਇਆ ਆਇਆ ਹੋਣਾ ਅਤੇ ਕੇਵਲ ਆਸਾਂ ਦੇ ਆਸਰੇ ਖਰਚ ਕਰਨ ਦੇ ਜ਼ਿੰਮੇਵਾਰੀਆਂ ਲੱਗ ਪੈਣਾ। ਕਦੇ ਤੋਲਾ ਕਦੇ ਮਾਸਾ, ਉਹਦੀ ਗੱਲ ਦਾ ਕੀ ਪਰਵਾਸਾ। ਜਿਹੜਾ ਆਦਮੀ ਕਦੇ ਤਾਂ ਕੁਝ ਕਹੇ ਅਤੇ ਕਦੇ ਕੁਝ, ਕਦੇ ਵੱਡੇ ਕਰਾਰ ਕਰੇ ਕਦੇ ਮਨਸੂਬੇ ਅਤੇ ਕਦੇ ਮੁਕਰ ਜਾਵੇ ਢਾਹ ਬੈਠੇ, ਉਹ ਕਰਾਰਾਂ ਦੇ ਉਹਨਾਂ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਕੰਧ ਨੂੰ ਵੀ ਕੰਨ ਹੁੰਦੇ ਨੇ, ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਲੁੱਕ ਕੇ ਕੀਤੀ ਗਈ ਗੱਲ ਦੀ ਵੀ ਪ੍ਰਗਟ ਹੋ ਜਾਣ ਦਾ ਡਰ ਹੁੰਦਾ ਹੈ। ਕੰਨਾਂ ਦਾ ਕੱਚਾ ਕਦੇ ਨਾ ਹੁੰਦਾ ਸੁੱਚਾ, ਲਾਈ ਲੱਗ ਦਾ ਕੋਈ ਐਤਬਾਰ ਨਹੀਂ ਹੋ ਸਕਦਾ। ਉਹ ਤਾਂ ਉਹ ਜਿਸ ਨੇ ਲਾਈ ਗੱਲੀ ਨਾਲ ਉੱਠ ਚੱਲੀ ਵਾਲੀ ਗੱਲ ਕਰਦਾ ਹੈ। ਜਿਹੜਾ ਆਦਮੀ ਹਰ ਕਿਸੇ ਦੀ ਗੱਲ ਉੱਪਰ ਇਤਬਾਰ ਕਰ ਲਵੇ, ਉਹ ਕਿਸੇ ਗੱਲ ਤੱਕ ਕਾਇਮ ਨਹੀਂ ਰਹਿ ਸਕਦਾ। ਕੰਮ 'ਤੇ ਰਹੇ ਤਾਂ ਕਾਜੀ, ਨਹੀਂ ਨਾ ਰਹੇ ਤਾਂ ਪਾਜੀ। ਜਿੰਨਾ ਚਿਰ ਕਿਸੇ ਦੇ ਮਤਲਬ ਲੈਣਾ ਹੁੰਦਾ ਹੈ ਤਾਂ ਉਨਾ ਚਿਰ ਉਸ ਨੂੰ ਸਲਾਉਣਾ ਵਡਿਆਉਣਾ ਅਤੇ ਮਗਰੋਂ ਉਸੇ ਨੂੰ ਪੜ੍ਹਨਾ ਲੱਗ ਪੈਂਦਾ ਹੈ। ਕੰਮ ਦਾ ਨਾ ਕਾਜ ਦਾ ਵੈਰੀ ਅਨਾਜ ਦਾ ਇੰਪੋਰਟੈਂਟ ਹੈ। ਕੰਮ ਦਾ ਨਾ ਕਾਜ ਦਾ ਵੈਰੀ ਅਨਾਜ ਦਾ, ਜਿਹੜਾ ਵਿਹਲਾ ਬਹਿ ਕੇ ਖਾਣ ਪੀਣ ਦੇ ਲੱਕ ਬੰਨਿਆ ਹੋਇਆ ਹੋਵੇ ਤਾਂ ਸ਼ਬਦ ਨਾ ਸ਼ਕਲੋਂ ਬਾਬਾ ਕਟੀਏ ਦੇ ਨੋ ਠੋਕ, ਇਹੋ ਜਿਹਾ ਅਖਾਣ ਵਰਤਿਆ ਜਾਂਦਾ, ਕੰਮ ਦਾ ਨਾ ਕਾਜ ਦਾ ਵੈਰੀ ਅਨਾਜ ਦਾ। ਕਰਨੀ ਕੱਖ ਦੀ ਗੱਲ ਲੱਖ ਲੱਖ ਦੀ, ਫੜਾਂ ਬਹੁਤ ਵੱਡੀਆਂ ਮਾਰਨੀਆਂ, ਬਸ ਇੰਨਾ ਕੋਈ ਇਹਦਾ। ਕਰਮਹੀਣ ਖੇਤੀ ਕਰੋ, ਸੋਕਾ ਪਵੇ ਤਾਂ ਜਾਂ ਡੱਗਾ ਮਰੇ। ਜਿਹੜੇ ਪਾਗਾਂ ਬਿਨਾਂ ਉੱਦਮ ਕੀਤੇ ਵੀ ਸਫਲ ਨਹੀਂ ਹੁੰਦੇ, ਤਦਬੀਰ ਨਾਲੋਂ ਕਤਬੀਰ ਵਧੇਰੇ ਜ਼ੋਰਵਰ ਹੁੰਦੀ ਹੈ। ਕਰ ਮਜ਼ੂਰੀ ਖਾ ਚੂਰੀ, ਸੇਵਾ ਨੂੰ ਮੇਵਾ ਡੋਲ ਰੱਤ ਅਤੇ ਖਾ ਪੱਤ, ਰੱਖ ਦੇ ਅਤੇ ਖਾ ਖੇ। ਮਤਲਬ ਮਿਹਨਤ ਕੀਤਿਆਂ ਹੀ ਸੁੱਖ ਭੋਗ ਕਸੀਦਾ ਅਤੇ ਸੁੱਖ ਭੋਗਣ ਦੇ ਕਹਿਦਾਰ ਮਣੀ ਦਾ। ਕੱਲ੍ਹ ਜੰਮੀ ਗਿਦੜੀ ਅਤੇ ਅੱਜ ਹੋਇਆ ਵਿਆਹ, ਉਮਰ ਦਾ ਕੱਚਾ ਹੈ ਪਰ ਪੈਰ ਵੱਡਿਆਂ ਵਿੱਚ ਵੱਧ ਕੇ ਰੱਖਦਾ ਹੈ। ਨੈਕਸਟ ਹੈ, ਕਲਾ ਕਲੰਦਰ ਵੱਸੇ ਤੇੜ ਤੇਗ ਦਿਓੜ ਪਾਣੀ ਨੱਸੇ, ਜਿੱਥੇ ਫੁੱਟ ਦੇ ਲੜਾਈ ਹੁੰਦੀ ਰਹੇ ਉਹ ਟੱਬਰ ਬਰਾਂਦਰੀ ਕੌਮ ਸਦਾ ਤਬਾਹ ਹੁੰਦੀ। ਕਾਲੀ ਦੀ ਕਹਾਣੀ, ਅੱਧਾ ਤੇਲ ਅੱਧਾ ਪਾਣੀ, ਕਾਲੀ ਵਿੱਚ ਕੀਤਾ ਹੋਇਆ ਕੰਮ ਸੂਤ ਨਹੀਂ ਰਹਿੰਦਾ। ਕਾਲ ਦਾ ਬੱਧੀ ਨਾ ਮੰਗਿਆ ਪਰ ਬਾਲ ਦਾ ਦੀ ਬੱਧੀ ਮੰਗਿਆ। ਇਹਦੇ ਵਿੱਚ ਜਦ ਆਮ ਔਖੇ ਹੋਈਏ ਤਾਂ ਆਪ ਔਖੇ ਹੋਈਏ ਤਾਂ ਔਖਿਆਈ ਚੱਲ ਲਈ ਦੀ ਹੈ। ਕਿਸੇ ਅੱਗੇ ਹੱਥ ਨਹੀਂ ਅੱਡੀ ਦੀ, ਕਿਸੇ ਨੂੰ ਵੰਗਾਰ ਖੇਚਲ ਨਹੀਂ ਪਾਈ ਦੀ,
ਪਰ ਜਦ ਧੀ ਪੁੱਤ ਨੂੰ ਲੋੜ ਅਖਿਆਈ ਬਣ ਜਾਵੇ ਤਾਂ ਮਾਪੇ ਢੀਠ ਹੋ ਕੇ ਮੰਗਣ ਨੂੰ ਵੀ ਅਗਲੇ ਦੀ ਖੇਚਲ ਪਾਉਣ ਦੀ ਮਜਬੂਰ ਹੋ ਜਾਂਦੇ। ਕਾਲੇ ਕਦੇ ਨਾ ਹੋਵਣ ਬੱਗੇ ਭਾਵੇਂ 100 ਮਣ ਸਾਬਣ ਲੱਗੇ। ਪੱਕਿਆ ਹੋਇਆ ਜਾਂ ਜਮਾਂਦਰੂ ਸੁਭਾਅ ਬਦਲ ਨਹੀਂ ਸਕਦਾ। ਕਹਿੰਦੇ ਨੇ ਕਿ ਵੱਜਦੜੀਆਂ ਸੱਜਦੜੀਆਂ ਨਿਭਣ ਸਿਰਾਂ ਦੇ ਨਾਲ, ਉਹੀ ਮੁਹਾਵਰਾ ਅਖਾਣ ਇਹਦੇ ਨਾਲ ਰਿਲੇਟਿਡ ਹੈ। ਕਿੱਥੇ ਰਾਜਾ ਬੋਝ ਕਿੱਥੇ ਗੰਗਾ ਤੇਲੀ, ਇਹ ਇੱਕ ਫਿਲਮ ਦੇ ਵਿੱਚ ਵੀ ਯੂਜ ਕਰਦਾ ਉਹ ਕੌਣ ਇਹਦੇ ਮਿਥੁਨ ਦਾਸ ਚੱਕਰਵਰਤੀ ਜਿਹੜਾ, ਕਿੱਥੇ ਰਾਜਾ ਬੋਝ ਕਿੱਥੇ ਗੰਗਾ ਤੇਲੀ, ਤਾਂ ਉਹ ਫਿਲਮ ਮੇਰੇ ਖਿਆਲ 'ਚ ਕਿਹੜੀ ਹੈ ਮੈਨੂੰ ਯਾਦ ਨਹੀਂ ਆ ਰਹੀ। ਅਤੇ ਇੱਥੇ ਕੀ ਇਹਦਾ ਮਤਲਬ, ਮਾੜੇ ਗਰੀਬ ਬੰਦੇ ਕਤੜਿਆਂ ਤਨਾਡਾਂ ਦੀ ਰੀਸ ਨਾ ਕਰ ਸਕਦੇ। ਕੁੱਕੜ ਖੋ ਖੇ ਉਡਾਈ ਆਪਣੇ ਹੀ ਸਿਰ ਪਾਈ, ਖੱਪ ਪਾ ਕੇ ਆਪਣੀ ਬੇਇੱਜ਼ਤੀ ਆਪੇ ਕਰਾ ਲਈ, ਆਪੇ ਹੀ ਕਰਾ ਲਈ। ਕੁੱਤਾ ਰਾਜ ਬਹਾਲੀਏ ਊਠ ਚੱਕੀ ਚੱਟੇ, ਜੇ ਮਾਮੂਲੀ ਸੱਤੇ ਅਤੇ ਘਟੀਆ ਹੈਸੀਅਤ ਵਾਲੇ ਬੰਦੇ ਨੂੰ ਬਹੁਤ ਉੱਚੀ ਪਦਵੀ ਦਿੱਤੀ ਜਾਵੇ ਤਾਂ ਉਹ ਆਪਣੀ ਖਸਲਤ ਮੁਤਾਬਕ ਹੀ ਵਰਤੋਂ ਵਰਤਾਰਾ ਕਰਦਾ ਹੈ। ਕੁੱਤੇ ਭੌਂਕਣ ਤਾਂ ਚੰਦ ਨੂੰ ਕੀ, ਬੰਦੇ ਦਾ ਥੁੱਕਿਆਂ ਚੰਦ ਕਦੀ ਨਹੀਂ ਅਪੜਦਾ। ਸੱਚੇ ਸੁੱਚੇ ਆਦਮੀ ਕਲੀ ਭਾਵ ਨਿੰਦਿਆ ਪੈ ਕਾਰਨ ਉਹਦਾ ਕੁਝ ਨਹੀਂ ਵਿਗਾੜ ਸਕਦੇ। ਕੋ ਨਾ ਤੁਰੀ ਬਾਬਾ ਤਿਹਾਈ, ਜਿਹੜਾ ਆਦਮੀ ਕੋਈ ਕੰਮ ਕਰਦਿਆਂ ਹੀ ਕਹਿਣ ਲੱਗ ਪਵੇ ਕਿ ਮੈਂ ਥੱਕ ਗਿਆ ਹਾਂ, ਸਾਹ ਲੈਣ ਦਿਓ, ਉਸ ਦੇ ਟਕਾਉਂਦੇ ਹਨ। ਕੋ ਨਾ ਤੁਰੀ ਬਾਬਾ ਤਿਹਾਈ, ਕੋਠਾ ਉਸਰਿਆ ਤਰਖਾਣ ਵਿਸਰਿਆ, ਜਦ ਕਿਸੇ ਗੋਚਰਾ ਕੰਮ ਨੂੰ ਪੂਰਾ ਹੋ ਜਾਏ ਤਾਂ ਉਹਦੀ ਲੋੜ ਨਾ ਰਹਿ ਜਾਵੇ, ਉਹਦੀ ਕੋਈ ਪਰਵਾਹ ਨਹੀਂ ਕਰਦਾ। ਅੱਗੇ, ਕੌਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ, ਇਸ ਮਾਮਲੇ ਦੇ ਵਿੱਚ ਦਖਲ ਦੇਣ ਦਾ ਲਾਭ ਕੁਝ ਨਹੀਂ ਹੋਣਾ, ਵਾਧੂ ਤਕਲੀਫ ਅਤੇ ਬਦਨਾਮੀ ਹੀ ਮਿਲੇਗੀ। ਕੌਣ ਕਹੇ ਰਾਣੀਏ ਅੱਗਾ ਡੱਕ, ਵੱਡੇ ਡਾਢੇ ਕੌਲਾਂ ਦੇ ਔਗੁਣ ਫੁੱਲਾਂ ਉਹਨਾਂ ਸਾਹਮਣੇ ਹੀ ਨਹੀਂ ਚਿਤਾਰ ਕਸਦਾ। ਖੰਡ ਖੰਡ ਆਖਿਆ ਮੂੰਹ ਮਿੱਠਾ ਨਹੀਂ ਹੋ ਜਾਂਦਾ। ਨਿਰੀਆਂ ਪੂਰੀਆਂ ਗੱਲਾਂ ਦੇ ਵਿੱਚ ਮੂੰਹ ਜ਼ਬਾਨੀ ਦੇ ਲਾਰਿਆਂ ਦੇ ਨਾਲ ਕੁਝ ਨਿਸ਼ਾ ਨਹੀਂ ਹੋ ਜਾਂਦਾ। ਰੋਟੀ ਰੋਟੀ ਆਖਿਆ ਢਿੱਡ ਨਹੀਂ ਭਰਦਾ, ਭੁੱਖ ਨਹੀਂ ਲੈਂਦੀ। ਖਾਈ ਭਲੀ ਕੀ ਖਾਈ ਮਾਈ, ਖਾਈ ਭਲੀ ਕੀ ਜਾਈ, ਜਿਹੜਾ ਖਾਣ ਪੀਣ ਨੂੰ ਦੇਵੇ ਉਹਨੂੰ ਮਾਂ ਧੀ ਪੋਤਾਂ ਆਦਿ ਨਾਲੋਂ ਚੰਗੇਰਾ ਗਿਣਿਆ ਜਾਂਦਾ। ਖਾਈਏ ਮਨ ਪਾਉਂਦਾ, ਹੰਡਾਈਏ ਜੱਗ ਪਾਉਂਦਾ। ਖੁਕਰਾ, ਆਪਣੀ ਮਰਜ਼ੀ ਲੋੜ ਮੁਤਾਬਕ ਖਾਓ, ਪਰ ਪੁਕਸ਼ਾ ਅਜਿਹੀ ਪਹਿਨੋ, ਪੁਸ਼ਾਕ ਅਜਿਹੀ ਪਹਿਨੋ ਜਿਸ ਨੂੰ ਲੋਕ ਘਟੀ ਸਮਝਣ। ਖਾਣ ਪੀਣ ਨੂੰ ਗੱਲਾਂ ਅਤੇ ਮਾਰ ਖਾਣ ਨੂੰ ਇਕੱਲਾ। ਜਦ ਖਾਣ ਪੀਣ ਅਤੇ ਮੌਜਾਂ ਬਹਾਰਾਂ ਕਰਨ ਦਾ ਵੇਲਾ ਸੀ ਤਾਂ ਬਹੁਤੇ ਜਣੇ ਭਾਈਵਾਲ ਸਨ। ਜਦ ਇਹ ਖਾਣ ਪੀਣ ਬਦਲੇ ਦੁੱਖ ਜਾਂ ਜ਼ਿੰਮੇਵਾਰੀ ਸਿਰ ਆ ਗਈ ਤਾਂ ਸਭ ਕੁਝ ਇਕੱਲੇ ਨੂੰ ਹੀ ਚੱਲਣਾ ਪਿਆ। ਖਾਣ ਪੀਣ ਨੂੰ ਢਾਈ ਮੰਨੀਆਂ, ਕੰਮ ਕਰਨ ਨੂੰ ਬਾਹੀਂ ਬੰਨੀਆਂ। ਜਿਹੜਾ ਆਦਮੀ ਖਾਣ ਪੀਣ ਨੂੰ ਨਾ
ਚੋਖਾ ਢਿੱਡ ਭਰਵਾਂ ਮੰਗੇ, ਪਰ ਕੰਮ ਦੇ ਵੇਲੇ ਅੱਜ ਭੱਜ ਲਾਵੇ ਅਤੇ ਕੁਝ ਵੀ ਨਾ ਕਰੇ ਉਸ ਬਾਰੇ ਕਹਿੰਦੇ ਹਨ। ਖਾਣ ਪੀਣ ਨੂੰ ਬਾਂਦਰੀ ਅਤੇ ਫਾਹੇ ਚੜ੍ਹਨ ਨੂੰ ਰਿੱਛ, ਕਮਾਵੇ ਕੋਈ ਹੋਰ ਅਤੇ ਖਾਵੇ ਕੋਈ ਹੋਰ, ਮਿਹਨਤ ਮਜ਼ੂਰੀ ਅਤੇ ਕੋਈ ਕਰੇ ਹੋਰ ਅਤੇ ਫਲ ਕੋਈ ਹੋਰ ਖਾਵੇ, ਉਦੋਂ ਵਰਤਿਆ ਜਾਂਦਾ ਇਹ ਅਖਾਣ। ਖਾਲੀ ਸੰਖ ਵਜਾਵੇ ਦੀਪਾ, ਜਦ ਕੋਈ ਬੰਦਾ ਫੋਕੀਆਂ ਫੜਾ ਮਾਰੇ ਤਾਂ ਉਸ ਨੂੰ ਕਟਾਉਂਦੇ ਹਨ। ਖੂਹ ਦਾ ਮਿੱਟੀ ਖੂਹ ਨੂੰ ਹੀ ਲੱਗ ਜਾਂਦੀ ਹੈ, ਇੱਥੋਂ ਜਿੰਨੀ ਖੱਟੀ ਹੁੰਦੀ ਹੈ ਉਨਾ ਇੱਥੇ ਹੀ ਖਰਚ ਹੋ ਜਾਂਦਾ ਹੈ। ਖੂਹ ਪੁੱਟਦੇ ਨੂੰ ਖਾਤਾ ਤਿਆਰ, ਕਿਸੇ ਦਾ ਬੁਰਾ ਕਰਨ ਵਾਲੇ ਦਾ ਵੀ ਬੁਰਾ ਹੀ ਹੁੰਦਾ ਹੈ। ਅੱਗੇ ਦੇਖਦੇ ਆਪਾਂ, ਖੇਤੀ ਖਸਮਾਂ ਸੇਤੀ, ਵਾਹੀ ਜਾਂ ਹੋਰ ਕਾਰ ਵਿਹਾਰ ਵਿੱਚ ਤਾਂ ਹੀ ਸਫਲਤਾ ਹੁੰਦੀ ਹੈ ਜੇ ਮਾਲਕ ਸਿਰ ਹੋ ਕੇ ਕੰਮ ਕਰਕੇ ਜਾ ਰਵੇ। ਖੈਰ ਕਲੰਦਰਾਂ ਹੁੰਜਾ ਬਾਂਦਰਾਂ, ਕਮਾਵੇ ਕੋਈ ਹੋਰ ਅਤੇ ਖਾਵੇ ਕੋਈ ਹੋਰ, ਖੇਚਲ ਕੋਈ ਹੋਰ ਕਰੇ ਅਤੇ ਫਾਇਦਾ ਕੋਈ ਹੋਰ ਉਠਾਵੇ। ਖੈਰ ਕਲੰਦਰਾਂ ਹੁੰਜਾ ਬਾਂਦਰਾਂ, ਗਰੀਬ ਦੀ ਜੋਰੂ ਜਣੇ ਖਾਣੇ ਦੀ ਪਾਬੀ। ਮਾੜੇ ਮਨੁੱਖ ਦੀ ਚੀਜ਼ ਨੂੰ ਹਰ ਕੋਈ ਕਦੇ ਨਾਲ ਵਰਤਣ ਦੀ ਕੋਸ਼ਿਸ਼ ਕਰਦਾ ਹੈ। ਗਰੀਬ ਰੱਖੇ ਰੋਜੇ ਅਤੇ ਦਿਨ ਵੱਡੇ ਆਏ, ਇਹ ਵੀ ਅਖਾਣ ਹੈ ਇੱਕ। ਜਦ ਕੋਈ ਬੰਦਾ ਅਜਿਹਾ ਕੰਮ ਆਰੰਭ ਕਰੇ ਜਿਹੜਾ ਹੋਰ ਬੇ ਤਰੇਕ ਰਦੇ ਹੋਣ ਔਰ ਬਥੇਰੇ ਕਰਦੇ ਹੋਣ, ਪਰ ਉਹਨਾਂ ਹੋਰਨਾਂ ਨਾਲ ਵਧੇਰੇ ਅਖਾਈ ਦਾ ਟਾਕਰਾ ਕਰਨਾ ਪਵੇ ਤਾਂ ਕਹਿੰਦੇ ਹਨ ਗਰੀਬ ਰੱਖੇ ਰੋਜੇ ਅਤੇ ਦਿਨ ਵੱਡੇ ਆਏ। ਗੱਲ ਹੋਈ ਪੁਰਾਣੀ, ਬੁੱਕਲ ਮਾਰੀ ਬੈਠੀ ਚੌਧਰਾਣੀ। ਜਦੋਂ ਕੋਈ ਬੰਦਾ ਨਮੋਛੀ ਵਾਲਾ ਕੋਈ ਕੰਮ ਕਰਕੇ ਕੁਝ ਚਿਰ ਦਾ ਸ਼ਰਮ ਮਹਿਸੂਸ ਅਤੇ ਕੇ ਪਿਛਾਂ ਪਿਛਾਂ ਰਹੇ, ਪਰ ਸਮਾਂ ਲੰਘ ਜਾਣ 'ਤੇ ਬੜਾ ਸਾਊ ਅਤੇ ਚੌਧਰੀ ਬਣ ਬਣ ਕੇ ਬਹੇ ਤਾਂ ਕਹਿੰਦੇ ਹਨ ਗੱਲ ਕਹਿੰਦੀ ਹੈ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਘਰੋਂ ਕਢਾਵਾਂ। ਇਹ ਬਹੁਤ ਇੰਪੋਰਟੈਂਟ ਹੈ, ਇਹ ਅਖਾਣ ਬਹੁਤ ਇੰਪੋਰਟੈਂਟ ਹੈ। ਮੂੰਹੋਂ ਕੱਢੀ ਗੱਲ ਝੱਟ ਖਿਲਰ ਜਾਂਦੀ ਹੈ ਅਤੇ ਅਜਿਹੀ ਹੋਵੇ ਜਿਸ ਤੋਂ ਕਲੋ ਉਹ ਗੱਲ ਕਹਿਣ ਵਾਲੇ ਦੇ ਮਗਰ ਪੈ ਜਾਣ ਤਾਂ ਉਸ ਨੂੰ ਔਖਾ ਹੋਣਾ ਪੈਂਦਾ ਹੈ। ਗੱਲ ਕਰਾਂ ਗੱਲ ਨਾਲ ਅਤੇ ਨੱਕ ਵੱਢਾਂ ਵੱਲ ਨਾਲ, ਗੱਲ ਲਈ ਗਿੱਟੇ ਕੋਈ ਰੋਵੇ ਕੋਈ ਪਿੱਟੇ, ਕਿਸੇ ਦੇ ਸਿਰ ਫਾਹਾ ਸੋਟਾ ਮਾਰਨ ਦੀ ਥਾਂ ਗੱਲ ਅਜਿਹੇ ਸਿਆਣੇ ਨਾਲ ਢੰਗ ਨਾਲ ਕਿਸੇ ਨੂੰ ਲਾਉਣੀ, ਉੱਤੋਂ ਉੱਤੋਂ ਉਹ ਬੁਰੀ ਨਾ ਲੱਗੇ ਪਰ ਜਦ ਉਹ ਬਹਿ ਕੇ ਸੋਚੇ ਤਾਂ ਉਹਨੂੰ ਖੂਬ ਮਿਰਚਾਂ ਲੱਗਣ। ਗੱਲ ਪਿਆ ਢੋਲ ਵਜਾਉਣਾ ਪੈਂਦਾ ਇੰਪੋਰਟੈਂਟ ਹੈ। ਜਦ ਕਿਸੇ ਨੂੰ ਕੋਈ ਅਜਿਹਾ ਕੰਮ ਕਰਨਾ ਪੈ ਜਾਏ ਜੋ ਉਸ ਨੂੰ ਕਰਨਾ ਨਹੀਂ ਚਾਹੁੰਦਾ ਪਰ ਉਸ ਨੂੰ ਕਰਨਾ ਪੈ ਜਾਂਦਾ। ਗੱਲੀ ਬਾਤੀ ਤਾਂ ਵੱਡੀ ਕਰਤੂਤੀ ਵੱਡੀ ਜਠਾਣੀ। ਜਿਹੜਾ ਬੰਦਾ ਫੋਕੀਆਂ ਫੜਾ ਮਾਰਦਾ ਹੈ ਅਤੇ ਫਿਰ ਪਰ ਹੱਥੀ ਕੁਝ ਨਾ ਆਵੇ, ਕੰਮ ਜਾਂ ਖਰਚ ਦੇ ਵੇਲੇ ਆਪ ਪਿਛਾਂ ਹਟ ਜਾਵੇ ਅਤੇ ਹੋਰ ਕਿਸੇ ਨੂੰ ਅੱਗੇ ਡਾਵੇ, ਇਹ ਬੈਰੋਕ ਹੁੰਦੇ ਨੇ, ਇਹਦੇ ਵਾਸਤੇ ਵਰਤਿਆ ਜਾਂਦਾ। ਅੱਗੇ ਦੇਖਦੇ ਆਪਾਂ, ਗਿੱਦੜ ਦੇ ਗੂੰਹ ਦੀ ਲੋੜ ਪਈ ਤਾਂ ਆਖੇ ਯਾਰ ਪਹਾੜੀ ਹਗਦੇ ਨੇ।
ਜਦ ਕਿਸੇ ਮਾਮੂਲੀ ਜਿਹੇ ਆਦਮੀ ਦੀ ਮਾਮੂਲੀ ਜਿਹੀ ਸਹਾਇਤਾ ਦੀ ਲੋੜ ਪਵੇ ਤਾਂ ਅੱਗੋਂ ਕਹਾੜ ਦਾ ਨਾਂ ਕਰ ਦੇਵੇ ਤਾਂ ਕਹਿੰਦੇ ਨੇ ਗੂੰਗੇ ਦੀਆਂ ਸਹਿਣਤਾ ਗੂੰਗੇ ਦੀ ਮਾਂ ਜਾਣੇ ਇੰਪੋਰਟੈਂਟ ਹੈ। ਸਾਰੇ ਸਟਾਰ ਮਾਰਕਸ ਲਾ ਲਓ ਇਹਦੇ 'ਤੇ। ਜਦ ਕੋਈ ਜਣਾ ਕੋਈ ਗੋਲ ਮੋਲ ਜਿਹੀ ਗੱਲ ਕਰੇ ਅਤੇ ਜਿਸ ਦੀ ਆਮ ਜਿਹੜੀ ਸਮਝ ਨਾ ਆਵੇ ਅਤੇ ਅਖਾਣ ਵਰਤਦੇ ਹਨ ਗੁੜ ਘਿਓ ਮੈਦਾ ਤੇਰਾ ਜਲ ਫੂਕ ਬਸੰਤਰ ਮੇਰਾ। ਜਦ ਕੋਈ ਆਦਮੀ ਹਿੱਸਾ ਤਾਂ ਪੂਰਾ ਲੈਣਾ ਚਾਹੇ ਪਰ ਖਰਚ ਦੀ ਵਾਰੀ ਪਿਛਾਂ ਹਟੇ। ਗੁੜ ਦਿੱਤਿਆ ਮਰੇ ਤਾਂ ਮੋਹਰਾ ਕਿਉਂ ਦੇਈਏ। ਕਹਿੰਦੇ ਨੇ ਜਦੋਂ ਕਿਸੇ ਨੂੰ ਗੁੜ ਦਿੱਤਿਆ ਹੀ ਮਰੇ ਤਾਂ ਮੋਹਰਾ ਕਿਉਂ ਦੇਈਏ। ਜਦ ਕੋਈ ਕੰਮ ਮਿੱਠੇ ਢੰਗ ਨਾਲ ਕੀਤਾ ਜਾ ਸਕਦਾ ਹੈ ਤਾਂ ਅਗਲੇ ਨੂੰ ਔਖਾ ਕਿਉਂ ਕੀਤਾ ਜਾਵੇ। ਕੰਮ ਲੈਣ ਦਾ ਕੀ ਲੋੜ ਹੈ। ਗੋਲੀ ਕਿਹਦੀ ਅਤੇ ਗਹਿਣੇ ਕਿਹਦੇ। ਅਸੀਂ ਤੁਹਾਡੇ ਹਾਂ ਸਾਡਾ ਸਭ ਕੁਝ ਤੁਹਾਡਾ ਹੀ ਹੈ। ਜਿਵੇਂ ਚਾਹੇ ਤਿਵੇਂ ਵਰਤੋ। ਗੋਲੇ ਹੋ ਕੇ ਕਮਾਈਏ ਅਤੇ ਵਿਹਲੇ ਹੋ ਕੇ ਖਾਈਏ। ਮਤਲਬ ਕੰਮ ਦਿਲ ਲਾ ਕੇ ਕਰੀਏ ਤਾਂ ਫਲ ਸਵਾਦੀ ਲੱਗਦਾ ਹੈ। ਜੋ ਸੁੱਖ ਛੱਜੂ ਦੇ ਚਬਾਰੇ ਨਾ ਬਲਕ ਨਾ ਬੁਖਾਰੇ। ਜੋ ਸੁੱਖ ਆਨੰਦ ਘਰ ਵਿੱਚ ਮਿਲ ਸਕਦਾ ਉਹ ਬਾਹਰ ਨਹੀਂ ਮਿਲ ਸਕਦਾ। ਘਰ ਖਾਣ ਨੂੰ ਨਹੀਂ ਮਾਂ ਪੀਣ ਗਈ। ਘਰ ਦੇ ਵਿੱਚ ਤਾਂ ਆਪਣੇ ਖਾਣ ਜੋਗਾ ਵੀ ਨਹੀਂ ਅਤੇ ਮੇਰੀ ਮਾਂ ਪਿੰਡ ਵਿੱਚ ਸਿਰਾ ਵੰਡਣ ਗਈ ਹੈ। ਅਸਲੀਅਤ ਤਾਂ ਵਿਰੁੱਧ ਫੜਾ ਮਾਰਨ ਵਾਲੀ ਗੱਲ 'ਤੇ ਹੈ। ਘਰ ਦਾ ਜੋਗੀ ਜੋਗੜਾ ਬਾਹਰ ਦਾ ਜੋਗੀ ਸਿੱਧ। ਜਦ ਕੋਈ ਆਪਣੇ ਘਰ ਦੇ ਸਿਆਣੇ ਬੰਦਿਆਂ ਨੂੰ ਛੱਡ ਕੇ ਹੋਰਨਾਂ ਕੋਲੋਂ ਸਲਾਹ ਲੈਣ ਜਾਵੇ ਤਾਂ ਇਹ ਅਖਾਣ ਕਹਿੰਦੇ ਨੇ। ਘਰ ਦੀ ਕੁੱਕੜੀ ਦਾਲ ਬਰਾਬਰ। ਕਹਿੰਦੇ ਨੇ ਕਿ ਘਰ ਦੀ ਮੁਰਗੀ ਦਾਲ ਬਰਾਬਰ। ਘਰ ਦੀ ਪਲੀ ਹੋਈ ਕੁੱਕੜੀ ਬਾਜ਼ਾਰੋਂ ਲਿਆਂਦੀ ਦਾਲ ਨਾਲੋਂ ਸਸਤੀ ਪੈਂਦੀ ਹੈ। ਘਰ ਬਣਾਈ ਚੰਗੀ ਸੋਹਣੀ ਚੀਜ਼ ਮਾਮੂਲੀ ਚੀਜ਼ ਨਾਲੋਂ ਸਸਤੀ ਹੁੰਦੀ। ਘਰ ਦਾ ਪਾਟਾ ਰਿਜਕ ਦਾ ਘਾਟਾ। ਕੱਲਾ ਕਲੰਦਰ ਵਸੇ ਕੜਿਓਂ ਪਾਣੀ ਨਸੇ। ਅੱਗੇ ਆਪਣਾ ਅਖਾਣ। ਘਰ ਵਾਲੇ ਨਹੀਂ ਹੋਰ ਕਿਸੇ ਦਾ ਡਰ ਨਹੀਂ। ਸਿਰ ਤੇ ਨਹੀਂ ਕੁੰਡਾ ਹਾਥੀ ਫਿਰੇ ਲੁੰਡਾ। ਘਰ ਜਾਈਏ ਖਾ ਕੇ ਤਾਂ ਬਾਹਰੋਂ ਮਿਲਣ ਪਕਾ ਕੇ ਜਾਈਏ ਭੁੱਖੇ ਅਤੇ ਅੱਗੋਂ ਕੋਈ ਨਾ ਪੁੱਛੇ। ਰੱਬ ਰੱਜਿਆਂ ਨੂੰ ਹੀ ਰਜਾਉਂਦਾ ਹੈ। ਜਿਹੜਾ ਹੋਰਨਾਂ ਦੀ ਆਸ ਉੱਤੇ ਘਰੋਂ ਤੁਰ ਪੈਂਦੇ ਨੇ ਅਤੇ ਆਪਣੀ ਸਹਾਇਤਾ ਲੋੜ ਪੂਰਤੀ ਲਈ ਆਪ ਉੱਦਮ ਨਹੀਂ ਕਰਦਾ ਉਸਨੂੰ ਨਿਰਾਸ਼ ਹੀ ਹੋਣਾ ਪੈਂਦਾ ਹੈ। ਮਤਲਬ ਆਪ ਨੂੰ ਮਿਹਨਤ ਕਰਨੀ ਪੈਂਦੀ। ਘਰ ਦੇਖ ਥਿਆਂ ਸੋ ਕਹਾਂ ਅਤੇ ਜਾ ਪਈ ਦਾ ਵੇਲੇ ਦੇਖੋ ਜਾਣ 'ਤੇ ਬਹੁਤ ਔਖੇ ਹੋਣਾ ਅਤੇ ਨੁਕਸਾਨ ਚੱਲਣਾ ਪੈਂਦਾ ਹੈ। ਘੜੇ ਨੂੰ ਹੱਥ ਲਾਇਆ ਅਤੇ ਸਾਰਾ ਟੱਬਰ 'ਤੇ ਆਇਆ। ਜਦ ਕਿਸੇ ਕਈ ਜਣੇ ਦੇ ਕੋਈ ਵੀ ਚੀਜ਼ ਨੂੰ ਦੇਣ ਲੱਗਿਆਂ ਪਾਸੋਂ ਹੋਰ ਬਹੁਤ ਸਾਰੇ ਸ਼ੈ ਮੰਗਣ ਲੱਗ ਪੈਣ ਤਾਂ ਇਹ ਅਖਾਣ ਵਰਤਿਆ ਜਾਂਦਾ। ਚਮੜੀ ਜਾਵੇ ਦੰਬੜੀ ਨਾ ਜਾਵੇ। ਜੋ ਪੈਸਾ ਹੱਥੋਂ ਨਹੀਂ ਛੱਡਦਾ ਭਾਵੇਂ ਮੁੱਠ ਹੀ ਵੱਢ ਦਿਓ। ਜਿਹੜਾ ਕੰਜੂਸ ਬੰਦਾ ਵੱਧ ਤੋਂ ਵੱਧ ਅਖਿਆਈ ਚੱਲ ਕੇ ਵੀ ਪੈਸਾ ਬਚਾਉਣ ਦਾ ਯਤਨ ਕਰੇ ਉਸ ਨੂੰ ਘਟਾਉਂਦੇ ਹਨ। ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਅਖਾਣ ਇੰਪੋਰਟੈਂਟ ਹੈ। ਆਪਣੀ ਵਿੱਤੋਂ ਵੱਧ ਖਰਚ ਨਹੀਂ ਕਰਨਾ ਚਾਹੀਦਾ। ਚਾਰ ਦਿਨ ਦਾ ਚਾਨਣੀ ਫਿਰ ਉਹ ਹਨੇਰੀ ਰਾਤ। ਦੁਨੀਆਂ ਵਿੱਚ ਸੁੱਖ ਦੁੱਖ ਜਿਹੜਾ ਸੁੱਖ ਥੋੜ੍ਹਾ ਹੈ ਅਤੇ ਦੁੱਖ ਬਹੁਤਾ ਹੈ। ਥੋੜ੍ਹੇ ਦਿਨ
ਸੁੱਖ ਦੇ ਲੰਘੇ ਫਿਰ ਦੁੱਖ ਦੇ ਡੇਰੇ ਲਾ ਲੈ। ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਮਾੜੇ ਬੰਦੇ ਦੇ ਸਿਰ ਦੁੱਖ ਆ ਜਾਵੇ ਤਾਂ ਮੂਰਖ ਕੋਲੋਂ ਦੁੱਖ ਘਟਾਉਣ ਦੀ ਥਾਂ 'ਤੇ ਹੱਸਦੇ ਅਤੇ ਖੁਸ਼ ਹੁੰਦੇ ਹਨ, ਤਮਾਸ਼ਾ ਵੇਖਦੇ ਹਨ। ਚੋਰੂ ਚੱਕਾ ਚੌਧਰੀ ਗੁੰਡੀ ਰਨ ਪ੍ਰਧਾਨ। ਜਦ ਲੁੱਚੇ ਲੁੰਡੇ ਆਦਮੀ ਕਿਸੇ ਥਾਂ 'ਤੇ ਚੌਧਰੀ ਬਣ ਕੇ ਜਾਣ 'ਤੇ ਭਲੇ ਮਾਨਸਾਂ ਦੀ ਪੁੱਛ ਪ੍ਰਤੀਤ ਨਾ ਰਹੇ ਤਾਂ ਕਹਿੰਦੇ ਹਨ। ਚੋਰੀ ਦੇ ਕੱਪੜੇ, ਡਾਂਗਾਂ ਦੇ ਗੱਜ, ਹਰਾਮ ਦੀ ਕਮਾਈ ਭੰਗ ਦੇ ਪਾੜੇ ਜਾਂਦੇ ਹਨ। ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ, ਛਾਨਣੀ ਕਿਉਂ ਬੋਲੇ। ਜਦ ਕੋਈ ਐਬਾਂ ਮਤਲਬ ਨੁਕਸਾਂ ਵਾਲਾ ਬੰਦਾ ਆਪਣੇ ਨਾਲੋਂ ਚੰਗੇਰਿਆਂ ਦੇ ਨੁਕਸ ਕੱਢੇ ਅਤੇ ਐਬ ਫੋਲੇ ਤਾਂ ਕਹਿੰਦੇ ਹਨ। ਅੱਗੇ ਹੈ ਛਿੱਕਾ ਟੁੱਟਾ ਬਿੱਲੀ ਦੀ ਪਾਗੀ। ਜਦ ਕਿਸੇ ਧਿਰ ਦਾ ਅਚਨਚੇਤ ਨੁਕਸਾਨ ਹੋ ਜਾਵੇ ਤਾਂ ਉਸ ਸਮੇਂ ਕੋਈ ਹੋਰ ਜਣਾ ਲਾਭ ਉਠਾ ਲਵੇ ਤਾਂ ਇਹ ਕਹਿੰਦੇ ਨੇ। ਜਸ ਜਿਉਣਾ ਅਪ ਜਸ ਮਰਨਾ, ਬਦਨਾਮੀ ਭਰੀ ਜ਼ਿੰਦਗੀ ਨਾਲੋਂ ਮੌਤ ਚੰਗੀ। ਜਾਗਦਿਆਂ ਦੀਆਂ ਕਟੀਆਂ ਅਤੇ ਸੁੱਤਿਆਂ ਦੇ ਕੱਟੇ, ਚਿਹਰੇ ਜਿਹੜੇ ਆਦਮੀ ਹੁਸ਼ਿਆਰ ਅਤੇ ਸੋਗੇ ਰਹਿੰਦੇ ਹਨ, ਆਪਣੇ ਕਾਰ ਵਿਹਾਰ ਦਾ ਆਪ ਧਿਆਨ ਰੱਖਦੇ ਹਨ, ਉਹ ਨਫੇ ਦੇ ਵਿੱਚ ਰਹਿੰਦੇ ਹਨ। ਜਿਹੜੇ ਅਣਗਹਿਲੀ ਕਰਦੇ ਹਨ ਉਹ ਨੁਕਸਾਨ ਉਠਾਉਂਦੇ ਹਨ। ਜਿਸ ਨੂੰ ਚਾਹ ਉਸ ਨੂੰ ਲੱਭੇ ਰਾਹ, ਜਿੱਥੇ ਚਾਹ ਉੱਥੇ ਰਾਹ। ਜਦ ਕੋਈ ਆਦਮੀ ਕੋਈ ਕੰਮ ਕਰਨ ਦਾ ਦਿਲੋਂ ਚਾਹਵਾਨ ਹੋਵੇ ਤਾਂ ਉਹਨੂੰ ਕਰਨ ਦਾ ਢੰਗ ਵੀ ਲੱਭ ਲੈਂਦਾ ਹੈ। ਜਿਹੜੇ ਜਾਣੇ ਆਪ ਨੂੰ ਉਹਦੇ ਜਾਣੀਏ ਮਾਂ ਬਾਪ ਨੂੰ। ਜਦ ਕੋਈ ਤੁਹਾਡੇ ਨਾਲ ਨੇਕੀ ਕਰੇ ਤਾਂ ਉਹਦੇ ਮਾਂ ਪਿਤਾ ਆਦਿ ਨਾਲ ਨੇਕੀ ਕਰੋ ਅਤੇ ਉਹਦੀ ਨੇਕੀ ਸਦਾ ਯਾਦ ਰੱਖੋ। ਖਤਮ ਨਹੀਂ ਹੋ ਰਹੇ ਯਾਰ, ਕਿੰਨੇ ਗੁੰਮ ਆਪਣੇ ਅਖਾਣ ਆ ਗਏ ਇਹਦੇ ਵਿੱਚ। ਦੇਖਦੇ ਹਾਂ ਅੱਗੇ। ਜਿਹੜੇ ਗਜਦੇ ਹਨ ਉਹ ਵਰਜਦੇ ਨਹੀਂ, ਜਿਹੜੇ ਭੌਂਕਦੇ ਹਨ ਉਹ ਵੱਢਦੇ ਨਹੀਂ। ਬਹੁਤੀਆਂ ਫੜਾਂ ਸੇਖੀਆਂ ਮਾਰਨ ਵਾਲੇ ਹੱਥੀ ਕੁਝ ਨਹੀਂ ਵਿਖਾਉਂਦੇ, ਬਹੁਤੇ ਡਰਾਵੇ ਧਮਕੀਆਂ ਦੇਣ ਵਾਲੇ ਬੰਦੇ ਜੋਗੇ ਕੁਝ ਨਹੀਂ, ਉਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ। ਜਿਹਾ ਤੇਰਾ ਅੰਨ ਪਾਣੀ, ਤਿਹਾ ਮੇਰਾ ਕੰਮ ਜਾਣੀ। ਜਿੰਨੀ ਖਾਤਰ ਤੁਸੀਂ ਸਾਡੀ ਕਰੋਗੇ, ਉਨਾਂ ਹੀ ਅਸੀਂ ਤੁਹਾਡਾ ਕੰਮ ਸਵਾਰਾਂਗੇ। ਫਿਰ ਅੱਗੇ ਹੈ, ਜਿੰਨਾ ਗੁੜ ਪਾਓਗੇ ਉਨਾਂ ਮਿੱਠਾ ਹੋਏਗਾ, ਜਿੰਨੀ ਖਾਤਰ ਤੁਸੀਂ ਸਾਡੀ ਕਰੋਗੇ, ਉਨਾਂ ਹੀ ਅਸੀਂ ਤੁਹਾਡਾ ਕੰਮ ਸਵਾਰਾਂਗੇ। ਇਹ ਵੀ ਸੇਮ ਹੀ ਹੈ। ਫਿਰ ਜਿਹਾ ਬੁੱਧ ਦੁੱਧ ਤੇ ਹੀ ਬੁੱਧ। ਮਾਂ ਦੇ ਸੁਭਾਅ ਦੇ ਗੁਣਾਂ ਦਾ ਅਸਰ ਧੀ ਪੁੱਤੇ ਸੁਭਾਅ ਦੇ ਗੁਣਾਂ ਦੇ ਉੱਪਰ ਜ਼ਰੂਰ ਪੈਂਦਾ ਹੈ। ਜੇ ਹੀ ਚੋਰਾਂ ਖੱਡੀ ਤੇ ਹੀ ਕਿੱਲੇ ਬੱਧੀ। ਜਦ ਕਿਸੇ ਦੇ ਕੋਲ ਹੋਏ ਸੁੱਖ ਲਾਭ ਨਾ ਹੋਵੇ ਤਾਂ ਕਹਿੰਦੇ ਹਨ। ਜੇ ਹੈ ਲਾਲ ਕਰ ਜਹੇ ਤੇ ਹੈ ਗਏ ਪਰਦੇਸ। ਜਦ ਕੋਈ ਕਿਸੇ ਦੇ ਕੋਲ ਹੋਏ ਦਾ ਸੁੱਖ ਲਾਭ ਨਾ ਹੋਏ ਤਾਂ ਕਹਿੰਦੇ ਹਨ। ਜਿੱਥੇ ਜਾਵੇ ਤਤ ਲੱਤੀ ਤਾਂਦਲਾ ਵਿਕੇ ਉਸੇ ਹੱਟੀ। ਚੰਦਰਾ ਬੰਦਾ ਜਿੱਥੇ ਵੀ ਜਾਵੇਗਾ ਉੱਥੇ ਹੀ ਚੰਦਰੇ ਕੰਮ ਕਰੇਗਾ। ਜਿੱਥੇ ਰੁੱਖ ਨਹੀਂ ਉੱਥੇ ਅਰਿੰਡ ਵਰਦਾਨ। ਜਿੱਥੇ
ਚੰਗੇ ਗੁਣੀ ਬੰਦਿਆਂ ਦੀ ਘਾਟ ਹੋਵੇ ਉੱਥੇ ਮਾਮੂਲੀ ਯੋਗਤਾ ਵਾਲੇ ਬੰਦੇ ਵੱਡੇ ਬਣ ਜਾਂਦੇ ਨੇ। ਜਿੱਥੇ ਵੇਖਾ ਤਵਾ ਅਤੇ ਪਰਾਤ ਉੱਥੇ ਗਵਾ ਦਿਨ ਰਾਤ। ਜਦੋਂ ਕੋਈ ਜਣਾ ਨਿੱਤ ਉਸ ਆਦਮੀ ਦੇ ਅੱਗੇ ਪਿੱਛੇ ਫਿਰੇ ਅਤੇ ਹਾਜ਼ਰੀ ਭਰੇ ਜਿਸ ਪਾਸੇ ਉਸਨੂੰ ਖਾਣ ਪੀਣ ਨੂੰ ਮਿਲੇ। ਇਹ ਮੁਹਾਵਰਾ ਟੁਕਵਾਂ ਅਖਾਣ ਟੁਕਵਾਂ ਉਹਦੇ ਲਈ ਹੈ। ਜਿੰਨਾ ਖਾਧਾ ਲੱਪ ਗੜੱਪੀ ਉਹਨਾਂ ਕੀ ਬਣੇ ਉਂਗਲ ਚੱਟੀ। ਬਹੁਤ ਖਾਣ ਹੰਡਾਉਣ ਵਾਲੇ ਨੂੰ ਸੰਗ ਸਰਫੇ ਨਾਲ ਮਿਲੀ ਚੀਜ਼ ਖੁਸ਼ ਨਹੀਂ ਕਰ ਸਕਦੀ। ਜਿਹਦੀ ਕੋਠੀ ਦਾਣੇ ਉਹਦੇ ਕੰਬਲੇ ਵੀ ਸਮਾਂ ਸਿਆਣੇ। ਇਹਦੇ ਵਿੱਚ ਬਖਤਾਵਰ ਘਰਾਂ ਦੇ ਸਧਾਰਨ ਜੇ ਬੰਦੇ ਵੀ ਗਰੀਬ ਘਰਾਂ ਦੇ ਚੰਗੀ ਲਿਆਕਤ ਸਿਆਣਪ ਵਾਲਿਆਂ ਨਾਲੋਂ ਚੰਗੇਰੇ ਗਿਣੇ ਜਾਂਦੇ ਹਨ। ਉਹਨਾਂ ਦੀਆਂ ਚਲੀਆਂ ਗੱਲਾਂ ਵੀ ਸਿਆਣਪ ਭਰੀਆਂ ਮੰਨੀਆਂ ਜਾਂਦੀਆਂ। ਜਿਹਦੇ ਹੱਥ ਡੋਈ ਉਹਦਾ ਸਭ ਕੋਈ। ਜਿਸ ਕੋਲ ਖਾਣ ਪੀਣ ਨੂੰ ਮਿਲੇ ਉਹਦੇ ਹਰ ਕੋਈ ਮਗਰ ਲੱਗ ਤੁਰੇ। ਜੂਠਾ ਖਾਈਦਾ ਹੈ ਮਿੱਠੇ ਅਤੇ ਤਾਣ। ਕਿਸੇ ਲਾਲਚ ਕਰਕੇ ਹੀ ਆਦਮੀ ਕਿਸੇ ਦੀ ਖਾਤਰ ਔਖਾ ਹੁੰਦਾ ਹੈ। ਮਨ ਨੂੰ ਨਾ ਪਕਾਉਂਦੇ ਕੰਮ ਕਰਦਾ ਹੈ ਮਨ ਨਾ ਪਾਉਂਦੇ ਹੋਏ ਤਾਂ ਕੰਮ ਕਰਦਾ ਹੈ। ਜੇ ਸੁਖੀ ਚਾਹੇ ਜੀ ਤਾਂ ਪਾਣੀ ਮੰਗ ਨਾ ਪੀ। ਆਪਣੀ ਕਮਾਈ ਖਾਣ ਵਰਤਨ ਵਿੱਚ ਹੀ ਸੁੱਖ ਹੈ। ਬੇਗਾਨੇ ਆਸਰੇ ਲੱਭਿਆ ਸੁੱਖ ਨਹੀਂ ਮਿਲਦਾ। ਜੁਰਾਵਰ ਨਾਲ ਪਿਆਲੀ ਉਹ ਮੰਗੇ ਹਿੱਸਾ ਉਹ ਦੇਵੇ ਗਾਲੀ। ਗਾਲੀ ਦੇਵੇ ਮਤਲਬ ਜਦ ਕੋਈ ਆਪਣਾ ਕਹੇ ਮੰਗੇ ਅਤੇ ਅਗਲਾ ਅੱਗੋਂ ਗਾਲਾਂ ਦੇਵੇ ਤਾਂ ਕਹਿੰਦੇ ਹਨ ਟਕੇ ਸਹਿਆ ਮਹਿੰਗਾ ਅਤੇ ਰੁਪਈਆ ਸਹਿਆ ਸਸਤਾ। ਜਦੋਂ ਕੋਲ ਪੈਸੇ ਹੋਣ ਤਾਂ ਕਿਸੇ ਚੀਜ਼ ਦੀ ਬਹੁਤਾ ਮੁੱਲ ਦੇਣਾ ਵੀ ਸੌਖਾ ਹੈ ਪਰ ਜਦ ਪੱਲੇ ਪੈਸੇ ਨਾ ਹੋਣ ਤਾਂ ਸਸਤੀ ਚੀਜ਼ ਦਾ ਵੀ ਮੁੱਲ ਲੈਣਾ ਔਖੀ ਹੋ ਜਾਂਦੀ। ਟਟੂਆ ਖਾ ਗਿਆ ਬਟੂਆ ਫਿਰ ਵੀ ਟਟੂਏ ਦਾ ਟਟੂਆ। ਭੈੜੇ ਬੰਦੇ ਉੱਪਰ ਭਾਵੇਂ ਕਿੰਨਾ ਖਰਚ ਕਰ ਲਈਏ ਉਹ ਇਹ ਬਦਲਦਾ ਨਹੀਂ। ਟੱਟੂ ਭਾੜੇ ਕਰਨਾ ਹੈ ਤਾਂ ਕੁੜਮਾਂ ਦਾ ਹੀ ਕਰਨਾ ਹੈ। ਜਦ ਕੁਛ ਹੈ ਪੈਸੇ ਦੇ ਕੇ ਹੀ ਲੈਣੀ ਹੈ ਤਾਂ ਸਾਖ ਸੰਨ ਸੰਬੰਧੀ ਦਾ ਜਾਂ ਮਿੱਤਰਾਂ ਪਾਸੋਂ ਲੈ ਕੇ ਵਾਧੂ ਅਹਿਸਾਨ ਕਿਉਂ ਚਲੀਏ। ਟਾਢਾ ਮਾਰੇ ਅਤੇ ਰੋਣ ਵੀ ਨਾ ਦੇਵੇ। ਜਦ ਕੋਈ ਸਖਤ ਅਤੇ ਜ਼ੋਰਦਾਰ ਬੰਦਾ ਕਿਸੇ ਨੂੰ ਦੁੱਖ ਦੇਵੇ ਅਤੇ ਫਰਿਆਦ ਵੀ ਨਾ ਕਰਨ ਦੇਵੇ ਤਾਂ ਕਹਿੰਦੇ ਹਨ ਡਿੱਗੀ ਖੋਤੇ 'ਤੇ ਤੂੰ ਗੁੱਸਾ ਘੁਮਿਆਰ 'ਤੇ। ਤਕਲੀਫ ਮਿਲਣੀ ਕਿਸੇ ਹੋਰ ਪਾਸੋਂ ਅਤੇ ਗੁੱਸਾ ਕੱਢਣਾ ਕਿਸੇ ਹੋਰ 'ਤੇ। ਡੁੱਬੀ ਤਦ ਜੇ ਸਾਹ ਨਾ ਆਇਆ। ਜਦ ਆਪਣੇ ਯਤਨਾਂ ਕੋਸ਼ਿਸ਼ਾਂ ਦੇ ਹੁੰਦਿਆਂ ਵੀ ਨੁਕਸਾਨ ਹੋ ਜਾਵੇ ਤਾਂ ਅੱਗੋਂ ਕੋਈ ਸਲਾਹ ਦੇਵੇ ਕਿ ਆਹ ਕਰਨਾ ਸੀ ਉਹ ਕਰਨਾ ਸੀ ਤਾਂ ਕਹਿੰਦੇ ਹਨ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹਦੇ ਵਿੱਚ ਕੀ ਹੈ ਜਦੋਂ ਕੋਈ ਕੰਮ ਕਸੂਤਾ ਹੋ ਜਾਵੇ ਪਰ ਮਾਮੂਲੀ ਯਤਨਾਂ ਨਾਲ ਸੂਤ ਹੋ ਸਕਦਾ ਹੋਵੇ ਤਾਂ ਕਹਿੰਦੇ ਹਨ ਟੱਕੀ ਰਿੱਝੇ ਕੋਈ ਨਾ ਬੁੱਝੇ। ਜਦ ਕੋਈ ਗੱਲ ਗੁਪਤ ਰੱਖਣੀ ਹੋਵੇ ਤਾਂ ਇਹ ਦੱਸਣਾ ਹੋਵੇ ਕਿ ਫਲਾਣੇ ਫਲਾਣੇ ਉੱਪਰੋਂ ਉੱਪਰੋਂ ਰਲੇ ਮਿਲੇ ਜਾਪਦੇ ਹਨ ਪਰ ਅਸਲ ਵਿੱਚ ਉਹ ਪੜਦੇ ਅੰਦਰ ਲੜਦੇ ਝਗੜਦੇ ਰਹਿੰਦੇ ਹਨ ਤਾਂ ਕਹਿੰਦੇ ਹਨ ਟੱਗੀ ਨਾ ਵੱਛੀ ਅਤੇ ਨੀਂਦ ਆਵੇ ਅੱਛੀ। ਜਦ ਕਿਸੇ ਪਾਸ ਕੁਝ ਵੀ ਨਾ ਹੋਵੇ
ਔਕੇ ਭਰਨ ਦੀ ਥਾਂ ਅਜਿਹੀ ਹਾਲਾਤ ਅਤੇ ਸੁੱਖ ਦੱਸਣ ਲਈ ਇਉਂ ਕਹਿੰਦਾ ਹੈ ਕਿ ਭਾਈ ਧਨ ਮਾਲ ਨਹੀਂ ਤਾਂ ਮੌਜਾਂ ਹਨ, ਰਾਖੀ ਕਰਨ ਤੋਂ ਬਚੇ ਹੋਏ ਹਾਂ। ਢਿੱਡ ਭਰਿਆ ਅਤੇ ਕੰਮ ਸਰਿਆ। ਜਿਹੜੇ ਆਦਮੀ ਮਤਲਬ ਕੱਢ ਕੇ ਪੱਤਰਾਂ ਵਿੱਚੇ ਉਸ ਬਾਰੇ ਕਹਿੰਦੇ ਹਨ, ਕੋਠਾ ਉਸਰਿਆ ਤਰਖਾਣ ਵਿਸਰਿਆ। ਢਿੱਡੋ ਭੁੱਖੀ ਨੂੰ ਮੇਲੇ ਦੱਖ ਨਾ ਦੇਵੇ, ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਭੁੱਖ ਦੇ ਸਤਾਏ ਹੋਏ ਬੰਦੇ ਨੂੰ ਕੋਈ ਸ਼ੈ ਚੰਗੀ ਨਹੀਂ ਲੱਗਦੀ। ਢੋਲ ਵੱਜੇ ਢਮੱਕੇ ਵੱਜੇ, ਮੁੜਦੀ ਵਹੁਟੀ ਦੇ ਪੈਰ ਨਾ ਕੱਜੇ। ਜਦ ਕਿਸੇ ਨੂੰ ਕਿਸੇ ਬੁਰੀ ਆਦਤ ਤੋਂ ਹਟਾਉਣ ਲਈ ਸਮਝਾਉਣ ਦਾ ਬਜਾਉਣ ਦਾ ਸਾਰਾ ਢਿੱਲ ਲਾ ਲਈਏ ਤਾਂ ਪਰ ਉਹਦੇ ਉੱਤੇ ਕੋਈ ਅਸਰ ਨਾ ਹੋਵੇ ਤਾਂ ਕਹਿੰਦੇ ਹਨ, ਤਕਦੀਰ ਅੱਗੇ ਕੀ ਤਦਬੀਰ। ਜਦ ਕਿਸਮਤ ਵੱਲ ਨਾ ਹੋਵੇ ਤਾਂ ਸਿਆਣਪ ਕੁਝ ਨਹੀਂ ਸਵਾਰ ਸਕਦੀ। ਤੁਰਤ ਦਾਨ ਮਹਾਂਕਲਿਆਣ। ਜਿਹੜਾ ਕਿਸ ਇਹ ਗੱਲ ਸਮਝਾਉਣ ਲਈ ਕਿ ਦਾਨ ਦੇਣ ਲੱਗਿਆਂ ਢਿੱਲ ਨਹੀਂ ਕਰਨੀ ਚਾਹੀਦੀ, ਇਹ ਅਖਾਣ ਵਰਤਦੇ ਹਨ। ਤਹਿ ਲੱਗਣ ਦੇ ਖੂਹ ਨਹੀਂ ਪੁੱਟੀਦਾ। ਹਰ ਸ਼ੈ ਲਈ ਪਹਿਲਾਂ ਵੇਲੇ ਸਿਰ ਪ੍ਰਬੰਧ ਕਰਨ ਦੀ ਲੋੜ ਹੁੰਦੀ ਹੈ। ਤੇਲ ਵੇਖੋ, ਤੇਲ ਦੀ ਧਾਰ ਵੇਖੋ, ਇੰਪੋਰਟੈਂਟ ਹੈ ਇਹ ਵੀ। ਕਾਹਲੇ ਨਾ ਪਾਓ, ਹੌਂਸਲਾ ਨਾ ਹਾਰੋ। ਵੇਖੋ ਤਾਂ ਸਹੀ ਹਾਲਾਤ ਕੀ ਹੈ। ਪਲਟਾ ਖਾਂਦੇ ਹਨ ਹਾਲਾਤ, ਜਿਹੜੇ ਨੇ ਪਲਟਾ ਖਾਂਦੇ ਨੇ। ਤੇਲੀ ਵੀ ਕੀਤਾ ਅਤੇ ਰੁੱਖ ਵੀ ਖਾਧਾ। ਜਦ ਕੋਈ ਜਣਾ ਕਿਸੇ ਘਟੀਆ ਪਾਏ ਦੇ ਬੰਦੇ ਨਾਲ ਕਿਸੇ ਓਹੋ ਕਿੱਥੇ ਪਹੁੰਚ ਗਿਆ ਸਕਿਡ, ਆਪਾਂ ਨਾ ਸਰਚ ਕਰ ਲਈਏ ਕਿੱਥੇ ਸੀਗੇ, ਮੈਨੂੰ ਵੀ ਨਾ ਯਾਦ ਨਹੀਂ ਹੈਗਾ। ਹਾਂ ਇੱਥੇ ਸੀ ਸ਼ਾਇਦ। ਦੇਖੋ, ਤੇਲੀ ਵੀ ਕੀਤਾ ਅਤੇ ਰੁੱਖ ਵੀ ਖਾਧਾ। ਇਹਦੇ ਮਤਲਬ ਜਦ ਕੋਈ ਜਣਾ ਕਿਸੇ ਘਟੀਆ ਪਾਏ ਬੰਦੇ ਨਾਲ ਕਸੇ, ਅੱਗੇ ਦੇਖਦੇ ਆਪਾਂ। ਤੂੰ ਪਾਈ ਅਤੇ ਮੈਂ ਬੱਝੀ, ਕਾਣੀ ਅੱਖ ਨਾ ਰਹਿੰਦੀ ਗੁੱਜੀ। ਜਦ ਕੋਈ ਚਲਾਕੀ ਭਰੀਆਂ ਗੱਲਾਂ ਕਰਦਾ ਹੋਵੇ ਅਤੇ ਉਹਨੂੰ ਦੱਸਣਾ ਹੋਵੇ ਕਿ ਤੇਰੀ ਚਲਾਕੀ ਸਮਝ ਗਏ ਹਾਂ, ਥੁੱਕੀ ਵੱਡੇ ਨਹੀਂ ਪੱਕਦੇ। ਇਹਦਾ ਕੀ ਹੋਏਗਾ, ਖਰਚ ਖੇਚਲ ਬਿਨਾਂ ਕੋਈ ਕੰਮ ਨਹੀਂ। ਥੋੜ੍ਹਾ ਜੁੱਸਾ ਕ੍ਰੋਧ ਵਧੀਕ, ਮਾੜੇ ਆਦਮੀ ਨੂੰ ਗੁੱਸਾ ਬਹੁਤ ਆਉਂਦਾ ਹੈ। ਦਾਨ ਵਿੱਤ ਸਮਾਨ ਪੁੰਨ ਦਾਨ ਆਪਣਿਆਂ ਉਪਾਇਆਂ ਪਸਲੀ ਮੁਤਾਬਕ ਕਰਨਾ ਚਾਹੀਦਾ ਹੈ। ਦਾਲ ਦਲੂਣੀ ਕੱਪੜੇ ਸਬੂਣੀ। ਜਿਹੜਾ ਬੰਦਾ ਵਿੱਤੋਂ ਵੱਧ ਡਾਟ ਕਫਾਟ ਲਵੇ ਤਾਂ ਉਸ ਬੈਰੋਕ ਹਿੰਦੇ ਹੁੰਦੇ ਹਨ। ਦੂਰ ਦੇ ਢੋਲ ਸੁਹਾਣੇ। ਜਦ ਕੋਈ ਚੀਜ਼ ਦੂਰੋਂ ਚੰਗੀ ਲੱਗੇ ਪਰ ਨੇੜੇ ਆਉਣ 'ਤੇ ਉਸਨੂੰ ਚੰਗੀ ਨਾ ਲੱਗੇ। ਫਿਰ ਦੇਖਾ ਦੇਖੀ ਸਾਧਿਆ ਜੋਗੀ ਯੋਗ, ਛਿੱਜੀ ਕਾਇਆ ਵਧਿਆ ਰੋਗ। ਜਦ ਕੋਈ ਜਣਾ
ਹੋਰਨਾਂ ਦੀ ਰੀਸੇ ਔਖਾ ਕੰਮ ਕਰਨ ਆਰੰਭ ਕਰ ਲਵੇ ਮਗਰੋਂ ਉਹਨੂੰ ਨਿਬਾਹ ਨਾ ਕਰ ਸਕੇ ਅਤੇ ਨੁਕਸਾਨ ਉਠਾਵੇ, ਇਸ ਨੂੰ ਕਹਿੰਦੇ ਹਨ ਦੇਣਾ ਭਲਾ ਨਾ ਬਾਪ ਦਾ ਬੇਟਾ ਹੀ ਭਲਾ ਨਾ ਇੱਕ ਘਰ ਰਜਾ ਪਿਓ ਪਾਸੋ ਲਿਆ ਮਾੜਾ ਹੁੰਦਾ ਹੈ। ਧਾਗਾ ਲੰਮਾ ਕਾਹਦਾ ਗੰਮਾ, ਜਿਸ ਪਾਸੇ ਧਨ ਦੌਲਤ ਕਾਫੀ ਤਾਂ ਹੋਵੇ ਨਾ ਅਤੇ ਉਸ ਨੂੰ ਕਹਿੰਦੇ ਨੇ ਧੀਏ ਨਹੀਂ ਤੂੰ ਕੰਮ ਕੰਮ ਕਰ ਨੇ ਹੋ ਨਹੀਂ ਤੂੰ ਕੰਨ ਕਰ। ਜਦ ਕੋਈ ਗੱਲ ਕਿਸੇ ਹੋਰ ਨੂੰ ਕਹੀਏ ਤਾਂ ਪਰ ਉਸ ਦੀ ਸਮਝਾਉਣੀ ਕਿਸੇ ਹੋਰ ਨੂੰ ਹੋਵੇ ਤਾਂ ਇਹ ਮੁਹਾਵਰਾ ਵਰਤਿਆ ਜਾਂਦਾ ਤੌਲਾ ਨਾ ਦੇਵੇ ਤੌਲੀ ਦੇਵੇ। ਜਦ ਕੋਈ ਮੰਗਿਆ ਥੋੜ੍ਹੀ ਜਿਹੀ ਵਸਤੂ ਵੀ ਨਾ ਦੇਵੇ ਪਰ ਮਗਰੋਂ ਅੜਿੱਕੇ ਵਿੱਚ ਫਸ ਕੇ ਬਹੁਤ ਸਾਰੀ ਦੇਣ ਲਈ ਮਜਬੂਰ ਹੋ ਜਾਵੇ ਤਾਂ ਵਰਤਦੇ ਹਨ। ਧੋਬੀ ਦਾ ਕੁੱਤਾ ਨਾ ਕਰਦਾ ਨਾ ਕਾਟਦਾ, ਜਦ ਕੋਈ ਜਣਾ ਕਦੇ ਇੱਕ ਇਸ ਪਾਸੇ ਹੋਵੇ ਅਤੇ ਉਸ ਪਾਸੇ ਕਦੇ ਕੋਈ ਥਾਂ ਜਾ ਜਾਵੇ ਤਾਂ ਕਦੇ ਤਾਂ ਦੂਜੇ ਪਾਸੇ ਪਰ ਕਿਤੇ ਕਿਤੇ ਵੀ ਨਾ ਉਹ ਪਾਸੇ ਤਾਂ ਬਹੁਤ ਰਹਿ ਜਾਂਦਾ, ਇੱਧਰ ਜੋਗਾ ਰਹਿੰਦਾ ਨਾ ਉੱਧਰ ਜੋਗਾ ਰਹਿੰਦਾ। ਦੋਸਤੋ ਵੀਡੀਓ ਆਪਣੀ ਲੰਬੀ ਹੋ ਰਹੀ ਹੈ ਅਤੇ ਆਪਾਂ 151 ਤੋਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਨੈਕਸਟ ਵੀਡੀਓ ਬਣਾ ਦਾਂਗੇ। 151 'ਤੇ ਆਪਾਂ ਰੋਕ ਲੈਂਦੇ ਹਾਂ ਕਿਉਂਕਿ ਵੀਡੀਓ ਇਹ ਵਿਆਕਰਨ ਆਪਾਂ ਕੰਪਲੀਟ ਕਰਨੀ ਹੈ, ਸਾਰਾ ਇਹਦੇ ਵਿੱਚ ਕੰਪਲੀਟ ਹੀ ਹੈਗਾ ਹੈ ਜਿੰਨਾ ਸਿਲੇਬਸ ਤੁਹਾਡਾ ਵਿਆਕਰਨ ਦਾ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਥੈਂਕਸ ਫੋਰ ਵਾਚਿੰਗ ਦਿਸ ਵੀਡੀਓ। ਥੈਂਕ ਯੂ।